ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਬੱਚਿਆਂ ਦਾ ਬਹੁਤ ਬਹੁਤ ਧੰਨਵਾਦ। ਜਦੋਂ ਇੱਦਾਂ ਦੇ ਬੱਚੇ ਰਾਗਾਂ ਦੇ ਵਿੱਚ ਕੀਰਤਨ ਕਰਦੇ ਹਨ ਤੇ ਇੰਜ ਲੱਗਦਾ ਹੈ ਕਿ ਆਪਣਾ ਸਿੱਖੀ ਭਵਿੱਖ ਦਿਨੋਂ ਦਿਨ ਉਜਲਾ ਹੁੰਦਾ ਰਹੇਗਾ। ਹੁਣ ਮੈਂ ਬੇਨਤੀ ਕਰਾਂਗਾ ਭਾਈ ਰਣਜੀਤ ਸਿੰਘ ਨਾਲ, ਅੱਗੇ ਮੈਂ ਉਹਨਾਂ ਨਾਲ ਪ੍ਰੋਮਿਸ ਕੀਤਾ ਸੀ, ਭਾਵੇਂ ਕਿ ਸਾਡੇ ਕੋਲ ਕਾਫੀ ਐਡ ਆਨ ਹੋ ਗਏ ਤੇ ਉਹ 5 ਮਿੰਟ ਵਾਸਤੇ, ਸਿਰਫ 5 ਮਿੰਟ ਵਾਸਤੇ ਆਪ ਜੀ ਨੂੰ ਕੀਰਤਨ ਦੌਰਾਨ ਨਿਹਾਲ ਕਰਨਗੇ ਤੇ ਉਸ ਤੋਂ ਬਾਅਦ ਸਰਬਜੀਤ ਸਿੰਘ ਸਾਜਨ ਤੇ ਉਹਨਾਂ ਦਾ ਢਾਡੀ ਜੱਥਾ ਆਪ ਜੀ ਨੂੰ ਢਾਡੀ ਪ੍ਰਸੰਗ ਕਵਿਤਾਵਾਂ ਦੁਆਰਾ ਨਿਹਾਲ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, 11 ਵਜੇ ਸਾਡੇ ਕੋਲ ਡਿਗਨਿਟਰੀਜ਼ ਆ ਰਹੇ ਹਨ, ਜਿਨ੍ਹਾਂ ਵਿੱਚ ਮੇਅਰ ਕਿਰਨ ਗੋ ਤੇ ਜਸਪ੍ਰੀਤ ਬੈਂਸ ਤੇ ਮਨਪ੍ਰੀਤ ਜੋ ਵਾਈਸ ਮੇਅਰ ਹੈ ਤੇ ਹੋਰ ਡਿਸਟ੍ਰਿਕਟ ਅਟਰਨੀ ਜੱਜ ਜ਼ੁਲਫਾ ਦੇ ਸਾਰੇ ਇੱਥੇ ਪਹੁੰਚ ਰਹੇ ਹਨ। ਸੋ ਸੰਗਤਾਂ ਚਰਨਾਂ 'ਚ ਬੇਨਤੀ ਹੈ ਕਿ ਸਾਰਿਆਂ ਨੇ ਬੜੇ ਪਿਆਰ ਦੇ ਨਾਲ ਸਾਡਾ ਸਾਥ ਦੇਣਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਨਾਨਕ ਪਾਤਸ਼ਾਹ ਜੀ ਦੇ ਪ੍ਰਕਾਸ਼ ਪੁਰਬ ਦੀਆਂ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ। ਆਓ ਗੁਰੂ ਨਾਨਕ ਦੇਵ ਜੀ ਦਾ ਹੀ ਸ਼ਬਦ ਸਰਵਣ ਕਰਦੇ ਹਾਂ। जो
ਹਉ ਕੁਰਬਾਨ ਜਾਉ ਤਿਨਾ ਕੇ ਲੈਣ ਜੋ ਤੇਰਾ ਨਾਮ ਹਉ ਸਾਡੀ ਕੁਰਬਾਨ ਜਾਉ ਤਿਨਾ ਕੇ ਲੈਣ ਜੋ ਤੇਰਾ ਨਾਮ ਲੈਣ ਜੋ ਤੇਰਾ ਨਾਮ ਕਾਇਆ ਰੰਗਣ ਜੇਨੀਏ ਪਿਆਰੇ ਪਾਈਏ ਨਾਉ ਮਜੀਠ ਰੰਗਣ ਵਾਲਾ ਜੇ ਰੰਗੇ ਸਾਹਿਬ ਐਸਾ ਰੰਗ ਨਾ ਦੀਠ ਨਾ ਦੀਠ ਸਾਡੇ ਕੁਰਬਾਨ ਲੈਣ ਜੋ ਤੇਰਾ ਨਾਮ ਲੈਣ ਜੋ ਤੇਰਾ ਨਾਮ ਜਿਨਕੇ ਚੋਲੇ ਰੰਗਲੇ ਪਿਆਰੇ ਕੰਨ ਦਿਨਾ ਕੇ ਪਾਸ ਤੂੜ ਦਿਨਾ ਕੀ ਜੇ ਮਿਲ ਜੀਵੋ ਨਾਨਕ ਕੀ ਅਰਦਾਸ ਆਸ ਸਤਿ ਕੁਰਬਾਨ ਜਾਉ ਲੈਣ ਜੋ ਤੇਰਾ ਨਾਮ ਲੈਣ ਜੋ ਤੇਰਾ ਆਪੇ ਸਾਜੇ ਆਪੇ ਰੰਗੇ ਆਪੇ ਨਦਰ ਕਰੇ ਨਾਨਕ ਕਾਮਣ ਕੰਦੇ ਪਾਵੇ ਆਵੇ ਹੀ ਰਾਵੇ ਰਾਵੇ ਹਉ ਸਦ ਕੁਰਬਾਨ ਜਾਉ ਲੈਣ ਜੋ ਤੇਰਾ ਨਾਮ ਲੈਣ ਜੋ ਤੇਰਾ ਨਾਮ ਲੈਣ ਜੋ ਤੇਰਾ ਨਾਮ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ ਜੀ ਹੁਣਾਂ ਦਾ ਬਹੁਤ ਬਹੁਤ ਧੰਨਵਾਦ, ਬੀਬੀ ਬਲੀਵੀ ਕੌਰ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਬੜੀ ਗੁਰੂ ਦੀ ਅਪਾਰ ਕਿਰਪਾ ਹੈ। ਹੁਣ ਮੈਂ ਬੇਨਤੀ ਕਰਾਂਗਾ ਸਰਬਜੀਤ ਸਿੰਘ ਸਾਜਨ ਤੋਂ ਜਥਾ, ਉਹ ਆਪ ਜੀ ਨੂੰ ਢਾਡੀ ਪ੍ਰਸੰਗ ਦੁਆਰਾ ਅੱਧੇ ਘੰਟੇ ਵਾਸਤੇ ਸਰਵਣ ਕਰਾਉਣਗੇ। ਤੇ ਸਾਧ ਸੰਗਤ ਜੀ, ਇੱਕ ਬੜੀ ਜ਼ਰੂਰੀ ਸੂਚਨਾ ਹੈ ਕਿ ਗੁਰੂ ਅੰਗਦ ਦਰਬਾਰ 16 ਤਰੀਕ ਨੂੰ ਜੋ ਟਰੱਕ ਡਰਾਈਵਰਾਂ ਵਾਸਤੇ ਇੱਕ ਬੜੀ ਵਧੀਆ ਸੂਚਨਾ ਹੈ ਕਿ ਉਸ ਵਿੱਚ ਅਟਰਨੀਜ਼ ਤੇ ਹੋਰ ਵੀ ਪਤਵੰਤੇ ਸੱਜਣ ਆ ਰਹੇ ਹਨ, ਜਿਨ੍ਹਾਂ ਨੇ ਜੋ ਡਰਾਈਵਰ ਸਨ ਉਹਨਾਂ ਨੂੰ ਦੱਸਣਾ ਹੈ ਕਿ ਜੇ ਤੁਹਾਡਾ ਐਕਸੀਡੈਂਟ ਹੋ ਜਾਵੇ ਜਾਂ ਕੋਈ ਖਰਾਬੀ ਹੋ ਜਾਵੇ
ਤੇ ਉਸ ਨੂੰ ਕਿਸ ਤਰ੍ਹਾਂ ਹੈਂਡਲ ਕਰਨਾ ਹੈ। ਸੋ ਜਿਹੜੇ ਆਪਣੇ ਡਰਾਈਵਰ ਵੀਰ ਹਨ ਉਹਨਾਂ ਅੱਗੇ ਬੇਨਤੀ ਹੈ ਕਿ 16 ਤਰੀਕ ਨੂੰ ਸਟਾਈਨ ਗੁਰਦੁਆਰੇ ਇਹ ਜੋ ਪ੍ਰਬੰਧ ਹੈ ਇਹ ਸਟਾਈਨ ਗੁਰੂ ਘਰ ਸਕੂਲ ਵਾਲਿਆਂ ਨੇ ਕੀਤਾ ਹੈ। ਸੋ ਸੰਗਤਾਂ ਦੇ ਚਰਨਾਂ 'ਚ ਬੇਨਤੀ ਹੈ ਕਿ ਇਹ ਜਿਹੜੀ ਅਨਾਉਂਸਮੈਂਟ ਹੈ ਇਸ ਨੂੰ ਨੋਟ ਕਰ ਲੈਣ। ਫਿਰ ਦੁਬਾਰਾ ਬੇਨਤੀ ਹੈ ਕਿ ਸਾਡੇ ਕੋਲ ਡਿਗਨਿਟਰੀਜ਼ ਆ ਰਹੇ ਹਨ, ਉਹਨਾਂ ਦੇ ਆਉਣ ਦਾ ਮਕਸਦ ਇਹੀ ਹੈ ਕਿ ਅਸੀਂ ਉਹਨਾਂ ਨੂੰ ਦੱਸ ਸਕੀਏ ਕਿ ਅਸੀਂ ਕੌਣ ਹਾਂ। ਅਤੇ ਦੂਸਰੀ ਬੜੇ ਮਾਣ ਦੀ ਗੱਲ ਹੈ ਕਿ ਉਹਨਾਂ ਵਿੱਚ ਆਪਣੇ 2 ਪੰਜਾਬੀ ਹਨ ਜਿਨ੍ਹਾਂ ਨੇ ਐਸੇ ਸਕੂਲ ਤੋਂ ਸ਼ੁਰੂ ਕੀਤਾ, ਬੱਚਿਆਂ ਦੇ ਸਕੂਲ ਤੋਂ, ਅਤੇ ਹੁਣ ਉਹ ਵਾਈਸ ਮੇਅਰ ਅਤੇ ਅਸੈਂਬਲੀ ਮੈਂਬਰ ਬਣੇ ਹਨ। ਸੋ ਬੜੇ ਮਾਣ ਦੀ ਗੱਲ ਹੈ। ਹੁਣ ਬੇਨਤੀ ਕਰਾਂਗੇ ਕਿ ਸਰਬਜੀਤ ਸਿੰਘ ਸਾਜਨ ਜੇ ਵਿੱਚੋਂ ਸਾਨੂੰ ਇੰਟਰਪਟ ਕਰਨਾ ਪਿਆ ਅਸੀਂ ਖਿਮਾ ਦੇ ਜਾ ਚੁਕਾਵਾਂਗੇ। ਅਦਰ ਦੈਨ ਦੈਟ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ
ਚਿਹਰੇ ਨੂਰ ਦਰਗਾਹੀ ਰੁਪਏ ਲਾਹੀ ਚਿਹਰੇ ਨੂਰ ਦਰਗਾਹੀ ਮੌਜਾ ਦਾ ਮਾਹੀ ਨਾਲ ਹਾਂ ਪੀਰਾਂ ਦਾ ਪੀਰ ਦੁਨੀਆ ਕਾਰਨ ਆਇਆ ਨਾਨਕੀ ਦਾ ਵੀਰ ਦੁਨੀਆ ਕਾਰਨ ਆਇਆ ਨਾਨਕੀ ਦਾ ਵੀਰ ਦੁਨੀਆ ਕਾਰਨ ਦੇਵਤੇ ਬਣਾਉਣੇ ਫੁੱਲੇ ਸਿੱਧੇ ਰਾਏ ਪਾਉਣੇ ਦੇਵਤੇ ਬਣਾਉਣੇ ਫੁੱਲੇ ਸਿੱਧੇ ਰਾਹੇ ਪਾਉਣੇ ਦੇਵਤੇ ਬਣਾਉਣੇ ਫੁੱਲੇ ਸਿੱਧੇ ਰਾਏ ਪਾਉਣੇ ਦੇਵਤੇ ਬਣਾਉਣੇ ਫੁੱਲੇ ਸਿੱਧੇ ਰਾਹੇ ਪਾਉਣੇ ਜੀ ਚਰਨੀ ਨਿਵਾਉਣੇ ਉਸ ਬਣ ਕੇ ਫਕੀਰ ਦੁਨੀਆ ਕਾਰਨ ਆਇਆ ਨਾਨਕੀ ਦਾ ਵੀਰ ਦੁਨੀਆ ਕਾਰਨ ਆਇਆ ਨਾਨਕੀ ਦਾ ਵੀਰ ਦੁਨੀਆ ਕਾਰਨ ਕੋ ਚੁੱਕੀ ਅਵਤਾਰੀ ਗੁਰੂ ਨਾਨਕ ਨਿਰੰਕਾਰੀ ਚੁੱਕੀ ਅਵਤਾਰੀ ਗੁਰੂ ਨਾਨਕ ਨਿਰੰਕਾਰੀ ਕੋ ਚੁੱਕੀ ਅਵਤਾਰੀ ਗੁਰੂ ਨਾਨਕ ਨਿਰੰਕਾਰੀ ਚੁੱਕੀ ਅਵਤਾਰੀ ਗੁਰੂ ਨਾਨਕ ਨਿਰੰਕਾਰੀ ਨੋ ਦੁਨੀਆ ਏ ਸਾਰੀ ਮੰਨੋ ਹਾਂ ਦੁਨੀਆ ਏ ਸਾਰੀ ਮੰਨੋ ਦੁਨੀਆ ਏ ਸਾਰੀ ਗੱਲ ਸਾਕਰਾ ਅਖੀਰ ਦੁਨੀਆ ਕਾਰਨ ਆਇਆ ਨਾਨਕੀ ਦਾ ਵੀਰ ਦੁਨੀਆ ਕਾਰਨ ਆਇਆ ਨਾਨਕੀ ਦਾ ਵੀਰ ਦੁਨੀਆ ਕਾਰਨ ਆਇਆ ਨਾਨਕੀ ਦਾ ਵੀਰ ਦੁਨੀਆ ਕਾਰਨ ਬਾਣੀ ਗੁਰੂ ਗੁਰੂ ਹੈ ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ ਗੁਰਬਾਣੀ ਕਹੈ ਸੇਵਕ ਜਨ ਮਾਨੈ ਪ੍ਰਤਾਖ ਗੁਰੂ ਨਿਸਤਾਰੇ ਸਤਿਗੁਰ ਨਾਨਕ ਪ੍ਰਗਟਿਆ ਮਿੱਟੀ ਧੁੰਦ ਜਗ ਚਾਨਣ ਹੋਆ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਪ੍ਰਕਾਸ਼ ਦਿਹਾੜਾ 556ਵਾਂ ਅਵਤਾਰ ਪੁਰਬ ਪੂਰੀ ਦੁਨੀਆ ਦੇ ਵਿੱਚ ਬੜੀ ਸ਼ਰਧਾ ਭਾਵਨਾ ਤੇ ਸਤਿਕਾਰ ਦੇ ਨਾਲ ਮਨਾਇਆ ਜਾ ਰਿਹਾ ਹੈ ਗੁਰਦੁਆਰਾ ਸਿੱਖ ਟੈਂਪਲ ਬੇਕਰਸਫੀਲਡ ਪ੍ਰਬੰਧਕ ਕਮੇਟੀ ਦੇ ਸਹਿਯੋਗ ਨਾਲ ਸਰਬੱਤ ਸੰਗਤਾਂ ਵੱਲੋਂ ਹਰ ਸਾਲ ਦੀ ਤਰ੍ਹਾਂ 25ਵਾਂ ਮਹਾਨ ਨਗਰ ਕੀਰਤਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ ਇਸ ਵਾਰ ਵੀ ਬੜੀ ਸ਼ਰਧਾ ਨਾਲ ਭਾਵਨਾ ਦੇ ਨਾਲ ਸਤਿਕਾਰ ਦੇ ਨਾਲ ਸਰਬੱਤ ਸੰਗਤਾਂ ਵੱਲੋਂ ਮਨਾਇਆ ਜਾ ਰਿਹਾ ਜਿੱਥੇ ਗੁਰਪੁਰਬ ਮਨਾ ਰਹੇ ਉੱਥੇ ਸਰਬੱਤ ਸਾਰੇ ਹੀ ਪਰਿਵਾਰਾਂ ਵੱਲੋਂ ਲੰਗਰਾਂ ਦੀ ਸੇਵਾ ਬੜਾ ਵੱਧ ਚੜ੍ਹ ਕੇ ਕੀਤੀ ਜਾ ਰਹੀ ਹੈ ਸਤਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰਨ ਨੌਜਵਾਨ ਵੀਰਾਂ ਦੇ ਸਿਰ ਤੇ ਮੇਰਾ ਭਰਿਆ ਹੱਥ ਰੱਖਣਾ ਆਓ ਸਮਾਂ ਬੜਾ ਸੀਮਤ ਹੈ ਸਤਿਗੁਰਾਂ ਦੇ ਚਰਨਾਂ ਵਿੱਚ ਹਾਜ਼ਰੀ ਲਵਾਈਏ ਕੋਈ ਵੀ ਰਸਮ ਵਾਂਝੀ ਨਾ ਰਹੇ ਗੱਜ ਵੱਜ ਕੇ ਆਖੀਏ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਸ ਮਹਾਨ ਕੀਰਤਨ ਨੂੰ ਕਵਰ ਅਪ ਕਰ ਰਹੇ ਨੇ ਸਾਡੇ ਬਹੁਤ ਹੀ ਸਤਿਕਾਰਯੋਗ ਵੱਡੇ ਵੀਰ ਜੀ ਸ਼ਿਆਰਾ ਢੀਂਡਸਾ ਭਾਜੀ ਪਿਛਲੀ ਵਾਰ ਵੀ ਤੋਂ ਹਰ ਸਾਲ ਸੇਵਾ ਨਿਭਾਉਂਦੇ ਨੇ ਸਤਿਗੁਰੂ ਸੱਚੇ ਪਾਤਸ਼ਾਹ ਉਹਨਾਂ ਨੂੰ ਵੀ ਦਿਨ ਦੁਗਣੀ ਰਾਤ ਚੌਗਣੀ ਤਰੱਕੀ ਬਖਸ਼ਿਸ਼ ਕਰੇ ਸਰਦਾਰ ਰਾਜਕਰਨਵੀਰ ਸਿੰਘ ਹਰਜੋਤ ਸਿੰਘ ਜੀ ਖਾਲਸਾ ਪੰਜਾਬੀ ਰੇਡੀਓ USA ਅੱਜ ਦਾ ਸਾਰਾ ਸਮਾਗਮ ਲਾਈਵ YouTube ਚੈਨਲ ਉੱਤੇ ਚੱਲ ਰਿਹਾ ਹੈ ਜਿੱਥੇ ਆਪਾਂ ਉਹਨਾਂ ਨੂੰ YouTube ਤੇ ਸੁਣਨਾ ਵੀ ਹੈ ਆਪਣੇ ਸਾਰਾ ਪ੍ਰੋਗਰਾਮ ਦੇਖਣਾ ਵੀ ਹੈ ਉੱਤੇ ਸਬਸਕ੍ਰਾਈਬ ਵੀ ਕਰਨਾ ਹੈ ਇਹ ਇੱਕ ਮਹਾਨ ਚੈਨਲ ਹੈ ਪੰਜਾਬੀ ਰੇਡੀਓ USA ਜਿਹੜੀ ਸੱਚ ਦੀ ਖਬਰ ਸਾਡੇ ਤੱਕ ਪਹੁੰਚਾਉਂਦੇ ਨੇ ਬੇਬਾਕੀ ਦੇ ਨਾਲ ਨਿਰਧੜਕ ਹੋ ਕੇ ਔਰ ਐਸੇ ਚੈਨਲਾਂ ਦੀ ਐਸੇ ਮਨੁੱਖਾਂ ਦੀ ਜਿਹੜੇ ਉਹਨਾਂ ਨੂੰ ਚਲਾ ਰਹੇ ਨੇ ਜਿਹੜੇ ਉਹਨਾਂ ਦਾ ਸੰਚਾਲਨ ਕਰ ਰਹੇ ਨੇ ਉਹਨਾਂ ਦਾ ਸਤਿਕਾਰ ਕਰਨਾ ਸਾਡਾ ਫਰਜ਼ ਬਣਦਾ ਹੈ ਸਤਿਗੁਰੂ ਕਿਰਪਾ ਕਰਨ ਆਪਣੇ ਦਰੋਂ ਘਰੋਂ ਗੁਰਸਿੱਖੀ ਜੀਵਨ ਬਖਸ਼ਿਸ਼ ਕਰਨ ਆਓ ਪ੍ਰਬੰਧਕ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਹੈ ਜਿਨ੍ਹਾਂ ਨੇ ਬੜਾ ਸੋਹਣਾ ਪ੍ਰੋਗਰਾਮ ਉਲੀਕਿਆ ਇਸ ਸਮਾਗਮ ਨੂੰ ਨੇਪਰੇ ਚਾੜਨ ਲਈ ਮੋਢੇ ਨਾਲ ਮੋਢਾ ਲਾ ਕੇ ਖੜੇ ਨੇ ਬੜਾ ਪਿਆਰ ਹੈ ਸਾਰੀ ਪ੍ਰਬੰਧਕ ਕਮੇਟੀ ਦਾ ਮੈਂ ਹਰ ਸਟੇਜ ਤੇ ਹਰ ਦੀਵਾਨ ਦੇ ਵਿੱਚ ਇਹ ਬੇਨਤੀ ਕਰਦਾ ਕਿ ਪ੍ਰਬੰਧਕ ਕਮੇਟੀ ਜੇ ਚੱਲਣੀ ਹੋਵੇ ਨਾ ਤੇ ਇਹਨਾਂ ਤੋਂ ਸਿੱਖ ਲੈਣਾ ਚਾਹੀਦਾ ਹੈ
ਕਿ ਉਹ ਸਟੇਜ ਨੂੰ ਚਲਾਉਣਾ ਉਹ ਵੀ ਸਾਰੇ ਚਲਾਉਂਦੇ ਨੇ। ਜੇ ਇੱਥੇ ਕੋਈ ਪ੍ਰਧਾਨਗੀ ਵਾਲਾ ਹਿਸਾਬ ਕਿਤਾਬ ਨਹੀਂ ਹੈ, ਮੁੱਖ ਸੇਵਾਦਾਰਾਂ ਵਾਲਾ ਨਹੀਂ ਹੈ ਕਿ ਕਿਸੇ ਦਾ ਉਹਦਾ ਵੱਡਾ ਕੋਈ ਛੋਟਾ, ਬੜਾ ਸਤਿਕਾਰ ਹੈ, ਭਰਾਵਾਂ ਵਾਂਗੂ ਸਾਰੇ ਚਲਾਉਂਦੇ ਨੇ। ਆਓ ਇੱਕ ਵਾਰ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਚਰਨਾਂ 'ਚ ਹਾਜ਼ਰੀ ਲਵਾਈ ਆ ਕਿ ਜੀ ਸਤਨਾਮ ਸ੍ਰੀ ਵਾਹਿਗੁਰੂ। ਗੁਰੂ ਨਾਨਕ ਸਾਹਿਬ ਜੀ ਦਾ ਇਸ ਸੰਸਾਰ ਉੱਤੇ ਆਉਣਾ, ਪਹਿਲਾ ਪੈਗੰਬਰ ਬੜੇ ਆਏ ਨੇ, ਹਜ਼ਰਤ ਈਸਾ, ਹਜ਼ਰਤ ਮੁਹੰਮਦ ਸਾਹਿਬ, ਮਹਾਤਮਾ ਬੁੱਧ, ਜੈਨ ਧਰਮ ਵਾਲੇ, ਕ੍ਰਿਸ਼ਨ ਭਗਵਾਨ, ਰਾਮਚੰਦਰ ਭਗਵਾਨ, ਬੜੇ ਹੀ ਆਏ ਨੇ ਅਵਤਾਰ ਧਾਰ ਕੇ, ਪਰ ਸਤਿਗੁਰ ਸੱਚੇ ਪਾਤਸ਼ਾਹ ਜੀ ਆਏ ਨੇ ਤੇ ਪਰ ਗਏ ਨਹੀਂ। ਇਹ ਸਵਾਲ ਪੈਦਾ ਹੁੰਦਾ ਕਿ ਸਤਿਗੁਰ ਗਏ ਨਹੀਂ ਤੇ ਫਿਰ ਸਤਿਗੁਰ ਹੈ ਕਿੱਥੇ ਨੇ? ਤੂੰ ਸੁਲਤਾਨ ਕਹਾ ਹੋ ਮੀਆਂ ਤੇਰੀ ਕਵਨ ਵਡਾਈ, ਜੋ ਤੂੰ ਦੇ ਕਹਿ ਸੋ ਕਹਾ ਸੁਆਮੀ ਮੈਂ ਮੂਰਖ ਕਹਿ ਨਾ ਜਾਈ। ਸਤਿਗੁਰ ਸੱਚੇ ਪਾਤਸ਼ਾਹ ਬਿਰਾਜਮਾਨ ਨੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਜੋਤ ਹੈ। ਸਤਿਗੁਰਾਂ ਦੀ ਜਿਹਨੂੰ ਆਪਾਂ ਨਤਮਸਤਕ ਹੁੰਨੇ ਆ ਤੇ ਭਰੋਸਾ ਵੀ ਸਤਿਗੁਰਾਂ ਤੇ ਰੱਖਣਾ ਹੈ, ਕਿਉਂਕਿ ਇਸ ਦਰਬਾਰ ਦੇ ਵਿੱਚੋਂ ਕਦੇ ਕੋਈ ਖਾਲੀ ਨਹੀਂ ਗਿਆ। ਆਓ ਆਪਾਂ ਹਾਜ਼ਰੀਆਂ ਲਵਾਈਏ। ਸਮਾਂ ਮੈਂ ਇਸ ਸਮੇਂ ਦੇ ਵਿੱਚ ਕੋਸ਼ਿਸ਼ ਕਰਾਂਗਾ ਕਿ ਮੈਂ ਆਪ ਜੀ ਨਾਲ ਵੱਧ ਤੋਂ ਵੱਧ ਜਿਹੜਾ ਪ੍ਰਸੰਗ ਦੀ ਸਾਂਝ ਪਾ ਸਕਾਂ, ਕਿਉਂਕਿ ਸਮਾਂ ਸੀਮਤ ਹੈ। ਫਿਰ ਆਪਾਂ ਨਗਰ ਕੀਰਤਨ ਦੇ ਰੂਪ ਦੇ ਵਿੱਚ ਸਰਬੱਤ ਸੰਗਤਾਂ ਨੇ ਜਾਣਾ ਹੈ, ਸਾਹਿਬਾਂ ਦੇ ਗੁਣਗਾਨ ਕਰਦੇ ਜਾਣਾ, ਸ਼ਬਦ ਪੜ੍ਹਦੇ ਜਾਣਾ ਹੈ। ਸਤਿਗੁਰ ਸਾਡੀ ਹਾਜ਼ਰੀ ਨੂੰ ਵੀ ਪ੍ਰਵਾਨ ਕਰਨ, ਸਾਡੇ ਮਹਾਨ ਸਮਾਗਮ ਮਨਾਏ ਤਾਂ ਹੀ ਕਾਮਯਾਬ ਨੇ, ਤਾਂ ਹੀ ਸਫਲ ਨੇ ਜੇ ਆਪਾਂ ਕੁਝ ਇੱਥੋਂ ਲੈ ਕੇ ਜਾਣਾ। ਕਿਉਂਕਿ ਸੰਗਤਾਂ ਦੀ ਜਿਹੜੀ ਧੂੜੀ ਹੁੰਦੀ ਹੈ, ਗੁਰੂ ਦੀ ਬਾਣੀ, ਗੁਰੂ ਦਾ ਇਤਿਹਾਸ, ਇੱਥੋਂ ਬੜਾ ਕੁਝ ਮਿਲਦਾ ਹੈ। ਸਾਡੀ ਆਉਣ ਵਾਲੀ ਪੀੜ੍ਹੀ, ਆਉਣ ਵਾਲੀ ਜਨਰੇਸ਼ਨ ਨੂੰ ਆਪਾਂ ਕੁਝ ਸਿਖਾਉਣਾ ਹੈ, ਜਿਹਦੇ ਵਿੱਚ ਸਾਡੀਆਂ ਬੱਚੀਆਂ, ਸਾਡੇ ਨੌਜਵਾਨ ਵੀਰ ਉਹ ਕੁਝ ਨਾ ਕੁਝ ਇੱਥੋਂ ਸਿੱਖ ਕੇ ਜਾਣ, ਤਾਂ ਹੀ ਆਪਣੇ ਜਿਹੜੇ ਇਹ ਪ੍ਰੋਗਰਾਮ, ਵੱਡੇ ਸਮਾਗਮ ਮਨਾਏ ਤੇ ਪੈਸੇ ਪ੍ਰਚਾਰਕਾਂ ਨੂੰ ਦਿੱਤੇ ਸਫਲ ਹੋ ਸਕਦੇ ਨੇ। ਆਓ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਪ੍ਰਕਾਸ਼ ਆਪਾਂ ਸਾਰੇ ਜਾਣਦੇ ਹਾਂ, ਤਲਵੰਡੀ ਰਾਏ ਭੋਏ ਦੀ। ਅੱਜ ਕੱਲ ਉਹਨੂੰ ਆਪਾਂ ਨਨਕਾਣਾ ਸਾਹਿਬ ਕਹਿੰਦੇ ਆ, ਉਹ ਅਲੱਗ ਗੱਲ ਹੈ ਕਿ 1947 ਤੋਂ ਸਾਡੇ ਉਹ ਗੁਰਧਾਮ ਵਿਛੜ ਗਏ। ਗੁਰੂ ਨਾਨਕ ਸਾਹਿਬ ਦਾ ਜਿਹੜਾ ਸਥਾਨ ਹੈ ਉਧਰ ਉਹਨਾਂ ਦਾ ਨਨਕਾਣਾ ਸਾਹਿਬ, ਹੋਰ ਪੰਜਾ ਸਾਹਿਬ ਤੇ ਸਤਿਗੁਰਾਂ ਦੇ ਮਹਾਨ ਸਥਾਨ ਨੇ, ਜਿੱਥੇ ਸਤਿਗੁਰਾਂ ਨੇ ਆਖਰੀ ਸਮਾਂ ਜਿਹੜਾ ਸਤਿਗੁਰਾਂ ਦਾ ਸੀ, ਜਿੱਥੇ ਉਹਨਾਂ ਨੇ ਖੇਤੀ ਕੀਤੀ, ਉਹਨਾਂ ਨੇ ਸੌਦੇ ਵੀ ਕੀਤੇ, ਉਹਨਾਂ ਦੁਕਾਨਦਾਰੀ ਵੀ ਕੀਤੀ, ਉਹਨਾਂ ਗ੍ਰਸਤ ਦੇ ਵਿੱਚ ਵੀ ਗ੍ਰਸਤ ਨੂੰ ਵੀ ਅਪਣਾਇਆ। ਆਪਣੇ ਸਿੱਖ ਨੂੰ ਵੀ ਕਹਿ ਕੇ ਗਏ ਨੇ ਕਿ ਗ੍ਰਸਤ ਕਿਵੇਂ ਨਿਭਾਉਣੀ ਹੈ। ਮਨੁੱਖ ਘਰ ਤੋਂ ਤੁਰਦਾ ਹੈ ਆਪਣੀ ਕਾਮਯਾਬੀ ਵਾਸਤੇ, ਆਪਣੇ ਬੱਚਿਆਂ ਦਾ ਸੋਚਣ ਵਾਸਤੇ, ਆਪਣੇ ਬੱਚਿਆਂ ਦਾ ਚੰਗਾ ਫਿਊਚਰ ਬਣਾਉਣ ਵਾਸਤੇ, ਭਵਿੱਖ ਸਾਜਣ ਵਾਸਤੇ, ਪਰ ਸਤਿਗੁਰੂ ਦੁਨੀਆ ਨੂੰ ਤਾਰਨ, ਦੁਖੀਆਂ ਦਾ ਦਰਦ ਵੰਡਾਉਣ ਵਾਸਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਗਏ। ਆਓ ਮਹਿਤਾ ਕਲਿਆਣ ਦਾਸ ਦੇ ਘਰ ਮਾਂ ਤ੍ਰਿਪਤਾ ਜੀ ਦੀ ਕੁੱਖੋਂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦਾ ਆਗਮਨ ਹੋਇਆ। ਮਾਰਿਆ ਸਿੱਕਾ ਜਗਤ ਵਿੱਚ ਨਾਨਕ ਨਿਰਮਲ ਪੰਥ ਚਲਾਇਆ। ਉਸ ਨਿਰਮਲ ਪੰਥ ਦੇ ਬਾਨੀ, ਸਿੱਖ ਕੌਮ ਦੇ ਬਾਨੀ, ਸਿੱਖ ਪੰਥ ਦੇ ਬਾਨੀ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜਦੋਂ ਇਸ ਦੁਨੀਆ ਉੱਤੇ ਆਏ, ਇਸ ਸੰਸਾਰ ਉੱਤੇ ਆਏ, ਕਿਵੇਂ ਖੁਸ਼ੀਆਂ ਮਨਾਈਆਂ ਗਈਆਂ, ਕਿਹਦਾ ਪਰਿਵਾਰ ਦਾ ਉਸ ਵੇਲੇ ਦਾ ਜਿਹੜਾ ਵਾਤਾਵਰਨ ਹੈ ਤੇ ਕਿਵੇਂ ਦੁਨੀਆ ਨੇ ਸੁੱਖ ਮਨਾਇਆ ਤੇ ਜਿਵੇਂ ਵਧਾਈਆਂ ਦਿੱਤੀਆਂ। ਉਹ ਸਾਰੀ ਸੰਗਤ ਆਪਾਂ ਰਲ ਕੇ ਇਹ ਕਵਿਤਾ ਗਾਇਨ ਕਰਨੀ ਹੈ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਚਰਨਾਂ 'ਚ ਸ਼ਰਧਾ ਦੇ ਫੁੱਲ ਢਾਡੀ ਦਾ ਅਰਪਣ ਆਇਓ ਕਰ ਰਹੇ। ਨਾਨਕ ਜੋਤਿ ਅਕਾਲ ਦੀ, ਉਹਦੀ ਸਿਫਤ ਹੈ ਬੜੀ ਕਮਾਲ ਦੀ।
ਮਾਂ ਤੋਂ ਘਰ ਆ ਗਿਆ। ਦੁਨੀਆ ਤੇ ਜ਼ੁਲਮ ਦਾ ਸੀ ਹਨੇਰਾ ਛਾ ਗਿਆ, ਸੱਚ ਦਾ ਸੀ ਚੰਦਰਮਾ ਤੋਂ ਘਰ ਆ ਗਿਆ। ਤਨ ਸੀ ਲੋਕੀ ਆਖਦੇ ਜਿਸ ਦਰਸ਼ਨ ਕੀਤੇ ਆਪ ਦੇ, ਉਹਦੀ ਸਗਲੀ ਚਿੰਤਾ ਮਟਾਈ ਗੁਰੂ ਨਾਨਕ ਜੋਤ ਅਕਾਲੀ। ਅੱਜ ਹੋਵੇ ਲੱਖ ਵਧਾਈ ਗੁਰੂ ਨਾਨਕ ਜੋਤ ਅਕਾਲੀ। ਸੱਚਮੁੱਚ ਹੀ ਸਜਣ ਬਣਾ ਦਿੱਤਾ। ਸੱਚਮੁੱਚ ਹੀ ਇਹ ਦਿਲ ਬਣਾ ਦਿੱਤਾ। ਮੇਰੀ ਜੈ ਚੜ ਕੇ ਆਏ ਸੀ ਤੇ ਵੀ ਮੋਰਚੇ ਲਾਏ ਸੀ, ਸੱਚ ਦੀ ਸ਼ਮਾ ਜਲਾਈ ਗੁਰੂ ਨਾਨਕ ਦੇ ਪ੍ਰਕਾਸ਼ ਦੀ। ਅੱਜ ਹੋਵੇ ਲੱਖ ਵਧਾਈ ਗੁਰੂ ਨਾਨਕ ਜੋਤ ਅਕਾਲੀ। ਸੱਚ ਦਾ ਹੀ ਤੀਰ ਤੋਂ ਮਾਰਿਆ, ਜਤਿੰਦਰ ਵੀ ਦਰ ਤੇਰੇ ਤੇ ਆ ਕੇ ਹਾਰਿਆ। ਉਹ ਤੁਹਾਡੇ ਸੱਚ ਦਾ ਹੀ ਤੀਰ ਤੋਂ ਮਾਰਿਆ, ਜਤਿੰਦਰ ਵੀ ਦਰ ਤੇਰੇ ਤੇ ਆ ਕੇ ਹਾਰਿਆ। ਕੀ ਸਬਕ ਸੁਣਾਵਾਂ ਮੈਂ, ਜਾਂ ਸੰਗਤਾਂ ਦੇ ਵਿੱਚ ਗਾਵਾਂ ਮੈਂ, ਹੋਵੇ ਰਹਿਰ ਸੁਨਾਈ ਗੁਰੂ ਨਾਨਕ ਦੇ ਪ੍ਰਕਾਸ਼ ਦੀ। ਅੱਜ ਹੋਵੇ ਲੱਖ ਵਧਾਈ ਗੁਰੂ ਨਾਨਕ ਜੋਤ ਅਕਾਲੀ। ਉਹਦੀ ਸਬਤਾ ਬੜੇ ਕਮਾਲ ਦੀ, ਜਿਨ ਪੂਜੇ ਕੁਲ ਲਕਾਰੀ ਗੁਰੂ ਨਾਨਕ ਦੇ ਪ੍ਰਕਾਸ਼ ਦੀ। ਅੱਜ ਹੋਵੇ ਲੱਖ ਵਧਾਈ ਗੁਰੂ ਨਾਨਕ ਜੋਤ ਅਕਾਲੀ। ਇਤਿਹਾਸ ਦਾ ਸਤਿਕਾਰ ਕਰਦੇ ਹੋਏ ਸਾਡੇ ਸਤਿਕਾਰਯੋਗ ਗੁਰੂ ਅੰਗਦ ਦਰਬਾਰ ਗੁਰਦੁਆਰਾ ਸਾਹਿਬ ਦੇ ਹੈੱਡ ਗ੍ਰੰਥੀ ਸਾਹਿਬਾਨ ਗਿਆਨੀ ਜਸਮੀਰ ਸਿੰਘ ਜੀ ਆਪਣੇ ਬੱਚਿਆਂ ਦਾ ਮਾਣ ਸਤਿਕਾਰ ਕਰਕੇ ਗਏ ਨੇ। ਸਤਿਗੁਰੂ ਸੱਚੇ ਪਾਤਸ਼ਾਹ ਆਪਣੇ ਦਰੋਂ ਘਰੋਂ ਗੁਰਸਿੱਖੀ ਜੀਵਨ ਬਖਸ਼ਿਸ਼ ਕਰੇ। ਸਾਡੀ ਸ਼੍ਰੇਣੀ ਚੋਂ ਵੀਰ ਗੁਰਵਿੰਦਰ ਸਿੰਘ ਸੰਧੂ ਸਾਡੇ ਸਾਥੀ ਢਾਡੀ ਜਥੇ ਦੇ ਅੱਜ ਕੱਲ੍ਹ ਰਿਟਾਇਰਮੈਂਟ ਤੇ ਨੇ, ਉਹ ਵੀ ਆਪਣੇ ਵੀਰਾਂ ਦਾ ਸਤਿਕਾਰ ਕਰਕੇ ਗਏ ਨੇ। ਉਹਨਾਂ ਦੇ ਸਤਿਕਾਰਯੋਗ ਫਾਦਰ ਸਾਹਿਬ ਸਰਦਾਰ ਜਸਵੀਰ ਸਿੰਘ ਜੀ ਆਪਣੇ ਬੱਚਿਆਂ ਦਾ ਮਾਣ ਸਤਿਕਾਰ ਕਰਕੇ ਗਏ ਨੇ। ਸਤਿਗੁਰੂ ਸੱਚੇ ਪਾਤਸ਼ਾਹ ਸਰਦਾਰ ਲਖਵੀਰ ਸਿੰਘ ਜੀ ਲਾਲੀ, ਸਰਦਾਰ ਬਲਵੀਰ ਸਿੰਘ ਜੀ ਲਾਲੀ, ਹੋਰ ਸਰਬੱਤ ਸੰਗਤਾਂ ਵੱਲੋਂ ਬੇਅੰਤ ਮਾਇਆ ਹਾਜ਼ਰ ਹੋਈ ਹੈ। ਸਤਿਗੁਰੂ ਸੱਚੇ ਪਾਤਸ਼ਾਹ ਆਪਣੇ ਦਰ ਦੇ ਵਿੱਚ ਹਾਜ਼ਰੀ ਪ੍ਰਵਾਨ ਕਰਨ। ਤਿਲ ਫੁੱਲ ਭੇਟਾਵਾਂ ਸਾਡੇ ਸਤਿਕਾਰਯੋਗ ਮਾਮਾ ਜੀ ਆਪਣੇ ਬੱਚਿਆਂ ਦਾ ਸਤਿਕਾਰ ਕਰਕੇ ਗਏ ਨੇ। ਸਤਿਗੁਰੂ ਸੱਚੇ ਪਾਤਸ਼ਾਹ ਦਿਨ ਦੁਗਣੀ ਰਾਤ ਚੌਗਣੀ ਤਰੱਕੀ ਬਖਸ਼ਿਸ਼ ਕਰੇ। ਆਓ
ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਪ੍ਰਕਾਸ਼ ਰਾਏ ਭੋਜ ਦੀ ਤਲਵੰਡੀ ਮਹਿਤਾ ਕਲਿਆਣ ਦਾਸ ਦੇ ਘਰ ਸਤਿਕਾਰਯੋਗ ਮਾਤਾ ਤ੍ਰਿਪਤਾ ਜੀ ਦੀ ਕੁੱਖੋਂ ਹੋਇਆ। ਇੱਕ ਨਵੀਂ ਸੋਚ ਦਾ ਆਗਾਜ਼ ਹੋਇਆ ਤਲਵੰਡੀ ਦੀ ਧਰਤੀ ਦੇ ਉੱਤੋਂ। ਸਤਿਗੁਰਾਂ ਨੇ ਮਨੁੱਖਤਾ ਨੂੰ ਕਿੱਥੇ ਕਿੱਥੇ ਜਾ ਕੇ ਤਾਰਿਆ, ਕਿੱਥੇ ਬਗਦਾਦ ਹੈ, ਕਿੱਥੇ ਸਾਊਦੀਆ ਹੈ, ਅਰਬ ਦੀਆਂ ਕਈਆਂ ਕੰਟਰੀਆਂ ਦੇ ਵਿੱਚ ਸਤਿਗੁਰ ਗਏ। ਆ ਢਾਕਾ, ਬੰਗਲਾਦੇਸ਼, ਅਫਗਾਨਿਸਤਾਨ, ਪਾਕਿਸਤਾਨ ਤੇ ਆਪਣਾ ਹੀ ਸੀ ਉਦੋਂ ਸਾਰੀ ਕੰਟਰੀ। ਚਾਈਨਾ ਦਾ ਕਈ ਹਿੱਸਾ ਜਿੱਥੇ ਸਤਿਗੁਰ ਸੱਚੇ ਪਾਤਸ਼ਾਹ ਜੀ ਗਏ, ਜਿੱਥੇ ਦੁਖੀਆਂ ਨੂੰ ਉਤਾਰਿਆ। ਔਰ ਜੰਗਲਾਂ ਦੇ ਵਿੱਚ, ਪਹਾੜਾਂ ਦੇ ਵਿੱਚ ਸਤਿਗੁਰਾਂ ਦੇ ਨਾਲ ਕਿਹੜੇ ਕੋਈ ਗਨਮੈਨ ਹੋਇਆ ਕਰਦੇ ਸਨ। ਇੱਕੋ ਭਾਈ ਮਰਦਾਨਾ ਜੀ ਰਬਾਬ ਵਜਾਉਂਦੇ, ਸਤਿਗੁਰੂ ਜੰਗਲਾਂ ਵਿੱਚ ਬਾਣੀ ਗਾਉਂਦੇ ਤੇ ਜੰਗਲਾਂ ਦੇ ਜਾਨਵਰ ਵੀ ਜਿਹੜੇ ਸਤਿਗੁਰਾਂ ਦੀ ਬਾਣੀ ਸੁਣ ਕੇ ਤੇ ਮੰਤਰ ਮੁਗਧ ਹੋ ਜਾਂਦੇ। ਇਹ ਸੀ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਕਰਨੀ ਨਾਮੇ, ਉਹਨਾਂ ਦੇ ਕੌਤਕ। ਸਤਿਗੁਰਾਂ ਦਾ ਬਚਪਨ ਬੜੇ ਪਿਆਰ ਦੇ ਨਾਲ ਗੁਜ਼ਰਿਆ। ਸਤਿਗੁਰਾਂ ਦੇ ਇੱਥੇ ਬੜੇ ਕੌਤਕ ਨੇ। ਸਮਾਂ ਨਹੀਂ ਇੰਨਾ ਕਿ ਮੈਂ ਉੱਥੇ ਸਾਂਝ ਪਾਵਾਂ। ਮੈਂ ਜਿਹੜੇ ਨਿਸ਼ਾਨੇ ਤੇ ਜਾਣਾ ਚਾਹੁੰਦਾ, ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਸਤਿਕਾਰਯੋਗ ਭੈਣ ਜੀ, ਜਿਨ੍ਹਾਂ ਨੂੰ ਆਪਾਂ ਸਤਿਕਾਰ ਨਾਲ ਬੇਬੇ ਨਾਨਕੀ ਜੀ ਕਹਿੰਦੇ ਆ, ਉਹ 5 ਸਾਲ ਉਮਰ ਦੇ ਵਿੱਚ ਸਤਿਗੁਰਾਂ ਨਾਲੋਂ ਵਡੇਰੇ ਸਨ। ਸਤਿਗੁਰੂ ਨਾਨਕ ਸਾਹਿਬ ਜੀ ਜਵਾਨੀ ਦੀ ਪੌੜੀ ਚੜ੍ਹਨ ਲੱਗੇ। ਬਾਪ ਨੇ ਕਿਹਾ, ਨਾਨਕ ਤੈਨੂੰ ਮੱਝਾਂ ਚਾਰਨ ਭੇਜਿਆ, ਤੂੰ ਜ਼ਿਮੀਂਦਾਰ ਦੇ ਖੇਤ ਉਜਾੜ ਆਇਆ। ਰਾਏ ਬੁਲਾਰ ਸਾਹਿਬ ਆ ਗਏ, ਪਤਾ ਨਹੀਂ ਕੀ ਬਣਨਾ ਸੀ, ਖਰੇ ਸੱਪ ਲੜ ਜਾਣਾ ਸੀ, ਪਰ ਸਮਝ ਨਹੀਂ ਸਕੇ ਮਹਿਤਾ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਅਜ਼ਮਤ ਨੂੰ। ਭੈਣ ਨਾਨਕੀ ਸਮਝ ਚੁੱਕੀ ਹੈ, ਰਾਏ ਬੁਲਾਰ ਸਾਹਿਬ ਸਮਝ ਚੁੱਕੇ ਨੇ, ਦਾਈ ਦੌਲਤਾਂ ਗਦਗਦ ਹੋ ਚੁੱਕੀ ਹੈ ਸਤਿਗੁਰਾਂ ਦੇ ਚਰਨ ਪਰਸ ਕੇ, ਉਹਨਾਂ ਦਾ ਖਿੜਿਆ ਹੋਇਆ ਮੱਥਾ ਦੇ ਕੇ। ਜਿਹੜੀ ਕਹਿੰਦੀ ਮੈਨੂੰ ਅੱਜ ਕਿਸੇ ਚੀਜ਼ ਦੀ ਘਾਟ ਨਹੀਂ, ਜਿਹੜੀ ਕੁਝ ਦਿਨ ਪਹਿਲਾਂ ਤੱਕ ਮਹਿਤਾ ਸਾਹਿਬ ਨੂੰ ਇਹ ਗੱਲ ਕਹਿੰਦੀ ਸੀ, ਮਹਿਤਾ ਸਾਹਿਬ ਜੇ ਪ੍ਰਮਾਤਮਾ ਨੇ ਕਿਰਪਾ ਕੀਤੀ, ਤੁਹਾਡੇ ਘਰ ਪੁੱਤਰ ਦੀ ਦਾਤ ਹੋਈ, ਪੁੱਤਰ ਪੈਦਾ ਹੋਇਆ, ਪੁੱਤਰ ਨੇ ਜਨਮ ਲਿਆ, ਤੇ ਤੁਸੀਂ ਮੇਰੀਆਂ ਝੋਲੀਆਂ ਭਰਨੀਆਂ ਨੇ। ਹਰ ਇੱਕ ਨੂੰ ਆਸ ਹੁੰਦੀ ਹੈ। ਆਪਾਂ ਪਿੰਡਾਂ ਦੇ ਵਿੱਚੋਂ ਉੱਠ ਕੇ ਆਏ ਆ, ਪਿੰਡਾਂ ਦਾ ਇਹ ਸਾਡਾ ਜਿਹੜਾ ਕਲਚਰ ਹੈ। ਤੇ ਮਹਿਤਾ ਸਾਹਿਬ ਕਹਿਣ ਲੱਗੇ, ਦੌਲਤਾਂ ਤੈਨੂੰ ਰਜਾ ਕੇ ਭੇਜਾਂਗਾ ਮੈਂ, ਤੈਨੂੰ ਖਾਲੀ ਝੋਲੀ ਜਾਣ ਨਹੀਂ ਦੇਵਾਂਗਾ, ਜੋ ਮੰਗੇਗੀ ਮਿਲੇਗਾ। ਅੱਜ ਦਾਈ ਦੌਲਤਾਂ ਜਦੋਂ ਸਤਿਗੁਰਾਂ ਦਾ ਪ੍ਰਕਾਸ਼ ਹੋਇਆ ਤੇ ਬਾਹਰ ਆਈ, ਬੜੀ ਖੁਸ਼ ਹੈ। ਤੇ ਮਹਿਤਾ ਸਾਹਿਬ ਸੋਚਣ ਲੱਗ ਪਿਆ ਕਿ ਦੌਲਤਾਂ ਨੇ ਕੁਝ ਮੰਗਿਆ ਨਹੀਂ। ਕੁਝ ਦੇਰ ਬਾਅਦ ਮਹਿਤਾ ਸਾਹਿਬ ਕਹਿਣ ਲੱਗੇ, ਦੌਲਤਾਂ ਤੂੰ ਕੁਝ ਮੰਗਿਆ ਨਹੀਂ, ਬੜੇ ਤੇਰੇ ਕੁਐਸਚਨ ਸੀ, ਹੁਣ ਅਸੀਂ ਦੇਣ ਨੂੰ ਤਿਆਰ ਹਾਂ। ਕਹਿੰਦੀ, ਮਹਿਤਾ ਸਾਹਿਬ ਦੁਨੀਆ ਦੀ ਕਿਸੇ ਚੀਜ਼ ਦੀ ਹੁਣ ਲੋੜ ਨਹੀਂ ਰਹੀ। ਮਹਿਤਾ ਸਾਹਿਬ ਕਹਿਣ ਲੱਗੇ, ਦੌਲਤਾਂ ਤੈਨੂੰ ਕਿਹੜਾ ਖਜ਼ਾਨਾ ਮਿਲ ਗਿਆ? ਤੇ ਦਾਈ ਦੌਲਤਾਂ ਹੱਥ ਜੋੜ ਕੇ ਕਹਿੰਦੀ, ਮਹਿਤਾ ਸਾਹਿਬ ਜਿਹੜਾ ਖਜ਼ਾਨਾ ਮੈਨੂੰ ਮਿਲਿਆ ਨਾ, ਇਹ ਕਿਸੇ ਨੂੰ ਨਹੀਂ ਮਿਲ ਸਕਦਾ। ਤੇਰੇ ਬੱਚੇ ਦੇ ਚਰਨਾਂ ਨੂੰ ਹੱਥ ਲਾ ਕੇ, ਉਹਦਾ ਦਗ-ਦਗ ਕਰਦਾ ਚਿਹਰਾ ਦੇਖ ਕੇ ਮੈਂ ਐ ਭਰ ਗਈਆਂ। ਅੱਜ ਮੇਰੀ ਝੋਲੀ ਭਰੀ, ਮੈਨੂੰ ਕਿਸੇ ਚੀਜ਼ ਦੀ ਲੋੜ ਨਹੀਂ। ਭੈਣ ਨਾਨਕੀ ਦੇ ਆਨੰਦ ਕਾਰਜ ਸੁਲਤਾਨਪੁਰ ਲੋਧੀ ਦੁਆਬੇ ਦੇ ਵਿੱਚ ਹੋਏ। ਇੱਥੇ ਭੈਣ ਨਾਨਕੀ ਆਪਣੇ ਪੇਕੇ ਗਈ ਹੈ। ਗੁਰੂ ਨਾਨਕ ਸਾਹਿਬ ਦੇ ਨਾਲ ਥੋੜੀ ਜਿਹੀ ਅਣਬਣ ਮਹਿਤਾ ਸਾਹਿਬ ਦੀ ਹੈ, ਕਿਉਂਕਿ ਉਹ ਰੂਹਾਨੀ ਤਾਕਤ ਹੈ। ਮਹਿਤਾ ਸਾਹਿਬ ਦੀ ਜਿਹੜੀ ਸੋਚ ਹੈ, ਉਹ ਗ੍ਰਸਤੀ ਹੈ ਕਿ ਅਸੀਂ ਤੇ ਪਟਵਾਰੀ ਹਾਂ, ਸਾਡਾ ਖਾਨਦਾਨ ਬੜਾ ਉੱਚਾ ਹੈ ਤੇ ਨਾਨਕ ਨੂੰ ਕੁਝ ਕੰਮ ਕਰਨਾ ਚਾਹੀਦਾ। ਪਰ ਗੱਲ ਮੁੱਕਦੀ, ਭੈਣ ਨਾਨਕੀ ਆਪਣੇ ਵੀਰ ਨੂੰ ਲੈ ਕੇ ਸੁਲਤਾਨਪੁਰ ਲੋਧੀ ਦੀ ਧਰਤੀ ਤੇ ਆਈ। ਭਾਈਆ ਜੈ ਰਾਮ ਜੀ ਮੋਦੀ ਖਾਨੇ ਦੇ ਵਿੱਚ ਨੌਕਰੀ ਕਰਦੇ ਨੇ ਤੇ ਗੁਰੂ ਨਾਨਕ ਸਾਹਿਬ ਨੂੰ ਵੀ ਇੱਥੇ ਨੌਕਰ ਲਵਾ ਦਿੱਤਾ ਗਿਆ। ਉਹ ਇਲਾਕੇ ਦੇ ਵਿੱਚ ਨਾ ਇੱਕ ਮੋਤੀ ਜਿਵੇਂ 13 ਤੋਲ ਰਹੇ ਨੇ, ਉਹਨਾਂ ਲਾਈਨਾਂ ਨੂੰ ਢਾਡੀ ਜਤਾ ਆਪਣਾ ਸਾਂਝੀਆਂ ਹੈ ਐਂ ਕਰਦਾ ਹੈ।
ਤੱਕੜੀ ਉਠਾਈ ਜਾਵਦਾ ਨਾਨਕੀ ਦਾ ਵੀਰ ਕਹਿ ਕੇ ਤੱਕੜੀ ਉਠਾਈ ਜਾਵਦਾ ਨਾਨਕੀ ਦਾ ਵੀਰ ਤੇਰਾ ਸੌਦੇ ਨੂੰ ਤਲਾਈ ਜਾਵਦਾ ਨਾਨਕੀ ਦਾ ਵੀਰ ਹਾਂ ਮੰਡੀ ਜਾਂਦਾ ਸੌਦਾ ਤੇਰਾ ਤੇਰਾ ਤੋਲਦਾ ਤੇਰਾ ਤੇਰਾ ਕਹੀ ਜਾਂਦਾ ਮੁੱਖੋਂ ਬੋਲਦਾ ਮੰਡੀ ਜਾਂਦਾ ਸੌਦਾ ਤੇਰਾ ਤੇਰਾ ਤੋਲਦਾ ਤੇਰਾ ਤੇਰਾ ਕਹੀ ਜਾਂਦਾ ਮੁੱਖੋਂ ਬੋਲਦਾ ਤੇਰਾ ਤੇਰਾ ਕਹੀ ਜਾਂਦਾ ਮੁੱਖੋਂ ਬੋਲਦਾ ਤੇਰਾ ਤੇਰਾ ਕਹੀ ਜਾਂਦਾ ਮੁੱਖੋਂ ਬੋਲਦਾ ਤੇਰਾ ਦੀ ਰੱਟ ਲਈ ਜਾਵਦਾ ਨਾਨਕੀ ਦਾ ਵੀਰ ਤੇਰਾ ਦੀ ਰੱਟ ਲਈ ਜਾਵਦਾ ਨਾਨਕੀ ਦਾ ਵੀਰ ਤੇਰਾ ਸੌਦੇ ਨੂੰ ਤਲਾਈ ਜਾਵਦਾ ਨਾਨਕੀ ਦਾ ਵੀਰ ਆ ਗਿਆ ਮੋਦੀ ਕੋਈ ਨਵੇਂ ਢੰਗ ਦਾ ਨਾ ਹੀ ਕਿਸੇ ਕੋਲ ਕੋਈ ਪੈਸਾ ਮੰਗਦਾ ਨਾ ਹੀ ਕਿਸੇ ਕੋਲ ਕੋਈ ਪੈਸਾ ਮੰਗਦਾ ਨਾ ਹੀ ਕਿਸੇ ਕੋਲ ਕੋਈ ਪੈਸਾ ਮੰਗਦਾ ਆ ਗਿਆ ਮੋਦੀ ਕੋਈ ਨਵੇਂ ਢੰਗ ਦਾ ਨਾ ਹੀ ਕਿਸੇ ਕੋਲ ਕੋਈ ਪੈਸਾ ਮੰਗਦਾ ਨਾ ਹੀ ਕਿਸੇ ਕੋਲ ਕੋਈ ਪੈਸਾ ਮੰਗਦਾ ਨਾ ਹੀ ਕਿਸੇ ਕੋਲ ਕੋਈ ਪੈਸਾ ਮੰਗਦਾ ਲੱਗ ਤੇਰੀ ਸੌਦੇ ਨੂੰ ਤਲਾਈ ਜਾਵਦਾ ਨਾਨਕੀ ਦਾ ਵੀਰ ਤੇਰਾ ਸੌਦੇ ਨੂੰ ਤਲਾਈ ਜਾਵਦਾ ਨਾਨਕੀ ਦਾ ਵੀਰ ਚੋਰੀਆਂ ਚ ਕਈ ਜਾਵਦਾ ਨਾਨਕੀ ਦਾ ਵੀਰ ਖਾਣਾ ਪਰੇ ਵੇ ਕੋਈ ਵਾਰ ਸ਼ਰਨਾ ਜੱਟਾ ਪੱਟ ਮਜਬਾਂ ਦੀ ਕੋਈ ਗੱਲ ਨਾ ਜੱਟਾ ਪੱਟ ਮਜਬਾਂ ਦੀ ਕੋਈ ਗੱਲ ਨਾ ਜੱਟਾ ਪੱਟ ਮਜਬਾਂ ਦੀ ਕੋਈ ਗੱਲ ਨਾ ਖਾਣਾ ਪਰੇ ਵੇ ਕੋਈ ਵਾਰ ਸ਼ਰਨਾ ਜੱਟਾ ਪੱਟ ਮਜਬਾਂ ਦੀ ਕੋਈ ਗੱਲ ਨਾ ਜੱਟਾ ਪੱਟ ਮਜਬਾਂ ਦੀ ਕੋਈ ਗੱਲ ਨਾ ਜੱਟਾ ਪੱਟ ਮਜਬਾਂ ਦੀ ਕੋਈ ਗੱਲ ਨਾ ਸਾਰਿਆਂ ਨੂੰ ਇੱਕੋ ਜਿਹਾ ਪਾਈ ਜਾਵਦਾ ਨਾਨਕੀ ਦਾ ਵੀਰ ਸਾਰਿਆਂ ਨੂੰ ਇੱਕੋ ਜਿਹਾ ਪਾਈ ਜਾਵਦਾ ਨਾਨਕੀ ਦਾ ਵੀਰ ਸੌਦੇ ਨੂੰ ਤਲਾਈ ਜਾਵਦਾ ਨਾਨਕੀ ਦਾ ਵੀਰ
ਗੁਰਦਾਸ ਸਿੰਘ ਜੀ ਬਰਾੜ, ਸਰਦਾਰ ਜਗਮੀਤ ਸਿੰਘ ਜੀ ਬਰਾੜ, ਉਹਨਾਂ ਦੇ ਸਤਿਕਾਰਯੋਗ ਮਾਤਾ ਜੀ ਆਪਣੇ ਬੱਚਿਆਂ ਨੂੰ $20 ਦਾ ਇਨਾਮ ਭੇਜਦੇ ਨੇ। ਸਤਿਗੁਰੂ ਸੱਚੇ ਪਾਤਸ਼ਾਹ ਤੰਦਰੁਸਤੀ ਦੀ ਦਾਤ ਬਖਸ਼ਿਸ਼ ਕਰੇ, ਪਰਿਵਾਰ ਨੂੰ ਸੁਖ ਸ਼ਾਂਤੀ ਬਖਸ਼ਿਸ਼ ਕਰੇ। ਗਿਆਨੀ ਅਜਮੇਰ ਸਿੰਘ ਜੀ ਪੰਥ ਦੇ ਮਹਾਨ ਵਿਦਵਾਨ, ਉਹ ਆਪਣੇ ਛੋਟੇ ਵੀਰਾਂ ਦਾ ਸਤਿਕਾਰ ਕਰਕੇ ਗਏ ਨੇ। ਸਤਿਗੁਰੂ ਸੱਚੇ ਪਾਤਸ਼ਾਹ ਉਹਨਾਂ ਦੀ ਹਾਜ਼ਰੀ ਪ੍ਰਵਾਨ ਕਰਨ। ਸਾਡੀ ਕੌਮ ਦੇ ਮਹਾਨ ਵਿਦਵਾਨ, ਬੇਬਾਕੀ ਨਾਲ ਗੱਲ ਰੱਖਣ ਵਾਲੇ ਭਾਈ ਸਾਹਿਬ ਭਾਈ ਅਮਰੀਕ ਸਿੰਘ ਜੀ ਚੰਡੀਗੜ੍ਹ ਵਾਲੇ, ਉਹ ਵੀ ਤਸ਼ਰੀਫ ਫਰਮਾ ਹੋਏ ਨੇ, ਸੇਵਾ ਨਿਭਾ ਰਹੇ ਨੇ ਸਾਡੇ ਜਥੇ ਦੇ ਨਾਲ ਹੀ। ਉਹ ਵੀ ਆਪਣੇ ਬੱਚਿਆਂ ਦਾ ਮਾਣ ਕਰਕੇ ਗਏ ਨੇ। ਸਤਿਗੁਰੂ ਸੱਚੇ ਪਾਤਸ਼ਾਹ ਉਹਨਾਂ ਨੂੰ ਹੋਰ ਤਾਕਤ ਬਖਸ਼ਿਸ਼ ਕਰੇ। ਵਿਦਵਾਨਤਾ ਦੀ ਉਹਨਾਂ ਦੇ ਵਿੱਚ ਕੋਈ ਘਾਟ ਨਹੀਂ, ਸਤਿਗੁਰਾਂ ਦੀ ਕਿਰਪਾ ਬੜੀ ਹੈ। ਆਓ, ਦੁਕਾਨ ਉੱਤੇ ਮੋਦੀ ਖਾਨੇ ਉੱਤੇ ਨੌਕਰੀ ਕਰਦੇ ਨੇ ਤੇ ਇਮਾਨਦਾਰੀ ਨਾਲ ਕਰਦੇ ਨੇ। ਜਿਹੜਾ ਇਨਸਾਨ ਇਮਾਨਦਾਰੀ ਨਾਲ ਨੌਕਰੀ ਕਰਦਾ ਹੈ ਉਹਦੇ ਹੱਥਾਂ ਵਿੱਚ ਬੜੀ ਬਰਕਤ ਹੁੰਦੀ ਹੈ। ਫਿਰ ਰੱਬ ਸੌਦਾ ਵੇਚ ਰਿਹਾ, ਤੇ ਜਦੋਂ ਰੱਬ ਸੌਦਾ ਵੇਚ ਰਿਹਾ ਫਿਰ ਬਰਕਤ ਤੇ ਪੈਣੀ ਹੈ। ਇਲਾਕੇ ਵਿੱਚ ਧੁੰਮਾਂ ਪੈ ਗਈਆਂ ਕਿ ਨਾਨਕ ਮੋਦੀ ਬੜਾ ਪਰਉਪਕਾਰੀ ਹੈ, ਜਦੋਂ ਸੌਦਾ ਉਹਦੇ ਕੋਲ ਲਿਆਉਣੇ ਬੜੀ ਬਰਕਤ ਰਹਿੰਦੀ ਹੈ। ਆਪਾਂ ਪਿੰਡਾਂ ਵਿੱਚ ਦੇਖਿਆ, ਸਾਡੀਆਂ ਸਤਿਕਾਰਯੋਗ ਮਾਤਾਵਾਂ ਕਹਿੰਦੀਆਂ ਸੀ ਬੱਚੇ ਨੂੰ ਲੈ ਪੈਸੇ ਲੈ ਜਾ ਤੇ ਫਲਾਣੇ ਦੁਕਾਨਦਾਰ ਤੇ ਜਾ ਕੇ ਕੋਈ ਚੀਜ਼ ਲੈ ਕੇ ਆ, ਕਿਉਂਕਿ ਉਹ ਦੁਕਾਨਦਾਰ ਬੜਾ ਇਮਾਨਦਾਰ ਹੈ। ਮੈਨੂੰ ਗੱਲ ਯਾਦ ਆ ਗਈ, ਇੱਕ ਮਾਤਾ ਨਾ ਥੋੜੇ ਜਿਹੇ ਦਾਣੇ ਲੈ ਕੇ ਗਈ, ਉਹਨੇ ਜਦੋਂ ਛਾਪੇ ਵਿੱਚ ਪਾਏ ਤੇ ਜਿਹੜਾ ਦੁਕਾਨਦਾਰ ਸੀ ਨਾ ਉਹਨੇ 500 ਬੰਨਿਆ ਸੀ। 500 ਆ ਸਾਡੇ ਬਜ਼ੁਰਗ ਜਾਣਦੇ ਜਿਹੜੇ ਪਿੰਡਾਂ 'ਚੋਂ ਹੈ ਕਿ 500 ਕੀ ਹੁੰਦਾ ਹੈ। ਉਹਨੇ 500 ਬੰਨਿਆ ਸੀ ਤੇ 500 ਜ਼ਿਆਦਾ ਸੀ। ਜਦੋਂ ਦਾਣੇ ਪਾਏ ਛਾਪਾ ਉੱਠਿਆ ਨਾ, ਮਾਤਾ ਖੜੀ ਦੇਖਦੀ ਹੈ, ਦੁਕਾਨਦਾਰ ਮਾਤਾ ਵੱਲ ਦੇਖਦਾ, ਮਾਤਾ ਦੁਕਾਨਦਾਰ ਵੱਲ ਦੇਖਦੀ ਹੈ। ਮਾਤਾ ਨੇ ਪੁੱਛਿਆ ਦੁਕਾਨਦਾਰ ਨੂੰ, ਸ਼ਾਹੂਕਾਰ ਸਾਹਿਬ ਮੇਰਾ ਕੀ ਬਣਿਆ? ਤੇ ਸ਼ਾਹੂਕਾਰ ਕਹਿੰਦਾ ਅਜੇ ਤਾਂ ਮਾਤਾ ਮੇਰਾ ਕੁਝ ਨਹੀਂ ਬਣਿਆ, ਮੈਂ ਤੈਨੂੰ ਕੀ ਕਹਿ ਦਵਾਂ ਤੇਰਾ ਕੀ ਬਣਿਆ? ਤੂੰ ਤਾਂ ਦਾਣੇ ਇੰਨੇ ਕ ਪਾਏ ਛਾਪਾ ਹੀ ਨਹੀਂ ਹਿੱਲਿਆ। ਤੇ ਫਿਰ ਜਦੋਂ ਇਦਾਂ ਦਾ ਸੌਦਾ ਘਰ ਦੇ ਵਿੱਚ ਆਊਗਾ ਤੇ ਫਿਰ ਉਹਦੀ ਬਰਕਤ ਕੀ ਰਹਿਣੀ ਹੈ। ਪਰ ਇਲਾਕੇ ਦੇ ਵਿੱਚ ਸੁਲਤਾਨਪੁਰ ਲੋਧੀ ਦੇ ਇਲਾਕੇ 'ਚ ਰੌਲਾ ਪੈ ਗਿਆ ਕਿ ਨਾਨਕ ਮੋਦੀ ਬੜਾ ਪਰਉਪਕਾਰੀ ਹੈ। ਸਤਿਗੁਰ ਸੌਦਾ ਤੋਲਦੇ ਨੇ, ਬਿਰਤੀ ਅਕਾਲ ਪੁਰਖ ਨਾਲ ਜੁੜ ਜਾਂਦੀ ਹੈ। ਇੱਕ ਕਹਿੰਦੇ ਨੇ ਬਿਰਤੀ ਜੁੜ ਜਾਂਦੀ ਹੈ, ਸਾਹਮਣੇ ਗਾਹਕ ਸਤਿਗੁਰਾਂ ਦੇ ਸਵਾਲ ਕਰਦੇ, ਨਾਨਕ ਜੀ ਧਾਰਨਾ 7 ਪੈ ਗਈਆਂ। ਸਤਿਗੁਰ ਕਹਿੰਦੇ ਹੈ, ਸਤਿਗੁਰ ਕਹਿੰਦੇ 7 ਹੈ, 7 ਹੈ। ਫਿਰ ਬਿਰਤੀ ਅਕਾਲ ਪੁਰਖ ਨਾਲ ਜੁੜ ਗਈ। ਜਦੋਂ ਬੰਦਾ ਕਿਰਤੀ ਹੋਵੇ ਤੇ ਸਤਿਗੁਰਾਂ ਦੇ ਨਾਲ ਜੁੜਿਆ ਹੋਵੇ, ਉਹਦਾ ਸੌਦਾ ਤੇ ਫਿਰ ਆਪਾਂ ਨੂੰ ਪਤਾ ਹੀ ਹੈ ਕਿੰਨਾ ਪਾਵਰਫੁਲ ਹੋਵੇਗਾ ਤੇ ਕਿੰਨਾ ਉਹ ਪਰਿਵਾਰਾਂ ਵਾਸਤੇ ਲਾਹੇਵੰਦ ਹੋਵੇਗਾ। ਸਤਿਗੁਰਾਂ ਦੀ ਬਿਰਤੀ ਜੁੜੀ, ਆਵਾਜ਼ ਆ ਗਈ, ਨਾਨਕ 13 ਹੋ ਗਈਆਂ ਨੇ ਧਾਰਨਾ। ਸਤਿਗੁਰ ਕਹਿੰਦੇ ਤੇਰਾ, ਸਭ ਕੁਝ ਤੇਰਾ, ਮੈਂ ਵੀ ਤੇਰਾ, ਦੁਕਾਨ ਵੀ ਤੇਰੀ ਤੇ ਮੋਦੀ ਖਾਨਾ ਵੀ ਤੇਰਾ। ਤੇ ਜਦੋਂ ਇਨਸਾਨ ਕਹੇ ਸਾਰਾ ਕੁਝ ਤੇਰਾ, ਨਾ ਉਹਨੂੰ ਕਦੇ ਘਾਟ ਆ ਸਕਦੀ ਹੈ, ਉਹ ਤਾਂ ਫਿਰ ਚੜ੍ਹਦੀ ਕਲਾ ਵਿੱਚ ਹੀ ਰਹੇਗਾ। ਸਮਾਂ ਆਇਆ, ਸ਼ਿਕਾਇਤਾਂ ਦੌਲਤ ਖਾਨ ਨਵਾਬ ਦੇ ਕੋਲ ਪਹੁੰਚੀਆਂ ਕਿ ਨਾਨਕ ਨੇ ਲੁਟਾ ਦੇਣਾ ਸਾਰਾ ਕੁਝ। ਗੁਰੂ ਨਾਨਕ ਸਾਹਿਬ ਨੂੰ ਬੁਲਾਇਆ ਗਿਆ, ਦਰਬਾਰ ਦੇ ਵਿੱਚ ਹਿਸਾਬ ਹੋਇਆ 327 ਰੁਪਏ। ਸਤਿਗੁਰਾਂ ਦੇ ਨਵਾਬ ਦੌਲਤ ਖਾਨ ਵੱਲ ਨਿਕਲੇ, ਸਤਿਗੁਰਾਂ ਨੇ ਮੋਦੀ ਖਾਨੇ ਦੀ ਨੌਕਰੀ ਛੱਡ ਦਿੱਤੀ। ਸਤਿਗੁਰ ਕਹੇ ਨੇ ਬੇਰ ਸਾਹਿਬ ਗੁਰਦੁਆਰਾ ਆਪਾਂ ਸੁਲਤਾਨਪੁਰ ਲੋਧੀ ਦਰਸ਼ਨ ਕਰਦੇ ਨੇ, ਇਹ ਬਿਲਕੁਲ ਇਹੀ ਜਗ੍ਹਾ ਜਿੱਥੇ 14 ਸਾਲ 9 ਮਹੀਨੇ ਤੇ 13 ਦਿਨ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਇੱਥੇ ਹੀ ਸਮਾਧੀ ਲਾਉਂਦੇ ਰਹੇ, ਇੱਥੇ ਹੀ ਜਾਪ ਸਤਿਗੁਰਾਂ ਦਾ ਅਕਾਲ ਪੁਰਖ ਦਾ ਕਰਦੇ ਰਹੇ ਸਤਿਗੁਰੂ ਸੱਚੇ ਪਾਤਸ਼ਾਹ। ਉਹਨਾਂ ਦੇ ਅਨੇਕਾਂ ਕੌਤਕ ਨੇ ਸੁਲਤਾਨਪੁਰ ਲੋਧੀ ਦੀ ਧਰਤੀ ਉੱਤੇ। ਅੰਮ੍ਰਿਤ ਵੇਲੇ ਉੱਠਦੇ ਨੇ, ਇਹ ਜਿਹੜੀ ਵੇਈ ਵਗਦੀ ਆਪਣੇ ਕੋਲ ਦੀ, ਇਹਨੂੰ ਕਾਲੀ ਵੇਈ ਕਹਿੰਦੇ ਆ। ਵੇਈਆਂ ਦੋ ਨੇ, ਦੁਆਬੇ ਦੇ ਵਿੱਚ 2 ਦਰਿਆ ਨੇ, ਸਤਲੁਜ ਤੇ ਬਿਆਸ, ਉਹਨਾਂ ਦੇ ਵਿਚਾਲ ਦੀ 2 ਨਦੀਆਂ ਵਗਦੀਆਂ ਨੇ। ਇਹਨਾਂ ਨੂੰ ਇੱਕ ਨੂੰ ਚਿੱਟੀ ਵੇਈ ਤੇ ਇੱਕ ਨੂੰ ਕਾਲੀ ਵੇਈ ਆਖਦੇ ਨੇ। ਇਹ ਜਿਹੜੀ ਕਾਲੀ ਵੇਈ ਹੈ ਇਹਦਾ ਵੀ ਪਾਣੀ ਬੜਾ ਸਾਫ਼ ਹੋਇਆ ਕਰਦਾ ਸੀ। ਅੱਜ ਕੱਲ੍ਹ ਉਹ ਮਹਾਂਪੁਰਸ਼, ਅੱਜ ਤੋਂ ਲੀਡਰ ਬਣ ਗਏ, ਕਦੇ ਮਹਾਂਪੁਰਸ਼ ਹੋਇਆ ਕਰਦੇ ਸੀ ਸਾਡੇ ਇਲਾਕੇ ਦੇ ਸੰਤ ਬਲਵੀਰ ਸਿੰਘ ਜੀ ਸੀਚੇਵਾਲ। ਉਹ ਅੱਜ ਉਹਨਾਂ ਨੂੰ ਵੀ ਰੰਗ ਚੜ੍ਹ ਗਿਆ। ਪਹਿਲਾਂ ਕੁਝ ਗੱਲਾਂ ਹੋਰ ਸੀ, ਪਰ ਜਦੋਂ ਬੰਦੇ ਕੋਲ ਤਾਕਤ ਆ ਜਾਂਦੀ ਹੈ ਰੰਗ ਬਦਲ ਜਾਂਦੇ ਨੇ। ਅੱਜ ਉਹ ਵੀ ਬਦਲ ਗਏ ਰੰਗ। ਮੈਂ ਕੋਈ ਬੇਝਿਜਕ ਹੋ ਕੇ, ਕਿਉਂਕਿ ਮੈਂ ਉਸੇ ਇਲਾਕੇ ਨੂੰ ਬਿਲੋਂਗ ਕਰਦਾ। ਉਹਨਾਂ ਨੇ ਕੁਝ ਸੇਵਾ ਕੀਤੀ ਸੀ, ਪਾਣੀ ਥੋੜਾ ਜਿਹਾ ਸਾਫ਼ ਹੈ। ਇਸੇ ਹੀ ਵੇਈ ਨਦੀ ਵਿੱਚ ਸਤਿਗੁਰ ਸੱਚੇ ਪਾਤਸ਼ਾਹ ਹਰ ਰੋਜ਼ ਇਸ਼ਨਾਨ ਕਰਦੇ ਨੇ। ਇਸ਼ਨਾਨ ਕਰਨ ਤੋਂ ਬਾਅਦ ਦੇ ਵਿੱਚ ਇਸੇ ਜਗ੍ਹਾ ਤੇ ਬੈਠਦੇ ਨੇ। ਪਰ ਸਤਿਗੁਰਾਂ ਨੇ ਅੱਜ ਪਾਣੀ ਵਿੱਚ ਟੁੱਬੀ ਮਾਰੀ, ਪਰ 3 ਦਿਨ ਸਤਿਗੁਰ ਸੱਚੇ ਪਾਤਸ਼ਾਹ ਬਾਹਰ ਨਹੀਂ ਆਏ। ਰੌਲਾ ਪੈ ਗਿਆ, ਦੌਲਤ ਖਾਨ ਨਵਾਬ ਨੇ, ਭਾਈਆ ਜੈ ਰਾਮ ਨੇ ਇਹਨਾਂ ਦੇ ਵਿੱਚ ਸੰਗਲ ਸੁੱਟੇ, ਇਹਨਾਂ ਦੇ ਵਿੱਚ ਜਾਲ ਸੁੱਟੇ, ਟੋਬੇ ਸੱਦੇ ਗਏ। ਉਹਨਾਂ ਨੇ ਆ ਕੇ ਟੁੱਬੀਆਂ ਮਾਰ ਮਾਰ ਕੇ ਗੁਰੂ ਨਾਨਕ ਸਾਹਿਬ ਦੀ ਭਾਲ ਕੀਤੀ, ਪਰ ਕਿਤੇ ਉਹ ਨਾ ਲੱਭੇ। ਚੌਥੇ ਦਿਨ ਸਤਿਗੁਰ ਸੱਚੇ ਪਾਤਸ਼ਾਹ ਅੰਮ੍ਰਿਤ ਵੇਲੇ ਵਿੱਚ ਆਵਾਜ਼ ਆਈ, ਨਾ ਹਿੰਦੂ ਨਾ ਮੁਸਲਮਾਨ, ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਆਜੂਨੀ ਸੈਭੰ ਗੁਰ ਪ੍ਰਸਾਦ ਜਪ ਆਦਿ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ ਦੀ ਆਵਾਜ਼ ਆਈ। ਸਤਿਗੁਰਾਂ ਨੇ ਮੂਲ ਮੰਤਰ ਦਾ ਜਾਪ ਸਾਨੂੰ ਦਿੱਤਾ। ਸੁਲਤਾਨਪੁਰ ਦੀ
ਵੇਈ ਦੇ ਵਿੱਚੋਂ ਨਿਕਲ ਕੇ ਸਤਿਗੁਰੂ ਨੇ ਇਸ਼ਨਾਨ ਪਾਣੀ ਕਰਨ ਤੋਂ ਬਾਅਦ ਦੇ ਵਿੱਚ ਜਾ ਕੇ ਕਬਰਸਤਾਨ ਦੇ ਵਿੱਚ ਬੈਠ ਗਏ। ਰੌਲਾ ਪੈ ਗਿਆ ਕਿ ਨਾਨਕ ਕਹਿੰਦਾ ਨਾ ਮੁਸਲਮਾਨ ਨਾ ਹਿੰਦੂ, ਹਿੰਦੂਆਂ ਦੀ ਸਾਡੀ ਗੱਲ ਕੋਈ ਨਹੀਂ, ਪਰ ਮੁਸਲਮਾਨ ਕਹਿੰਦਾ ਹੈ ਨਾਨਕ ਕਿ ਮੁਸਲਮਾਨ ਨਹੀਂ। ਇਹ ਕਿਵੇਂ ਹੋ ਸਕਦਾ ਜਦੋਂ ਦਿੱਲੀ ਦੇ ਤਖਤ ਦੇ ਉੱਤੇ ਇਸਲਾਮ ਦਾ ਰਾਜ ਹੋਵੇ ਤੇ ਕੋਈ ਐਡੀ ਵੱਡੀ ਗੱਲ ਕਹਿ ਦੇਵੇ। ਸਤਿਗੁਰਾਂ ਨੇ ਤੇ ਬਾਬਰ ਨੂੰ ਵੀ ਜਾਬਰ ਕਹਿ ਦਿੱਤਾ ਸੀ। ਗੁਰੂ ਨਾਨਕ ਸਾਹਿਬ ਵਰਗਾ ਖਾੜਕੂ ਕੋਈ ਹੋ ਸਕਦਾ? ਗੁਰੂ ਨਾਨਕ ਸਾਹਿਬ ਨੇ ਕਿਹਾ ਸੀ ਆਓ ਸਤਿਗੁਰ ਸੱਚੇ ਪਾਤਸ਼ਾਹ ਬੈਠੇ ਨੇ ਕਬਰਸਤਾਨ ਦੇ ਵਿੱਚ, ਸ਼ਿਕਾਇਤ ਲੱਗੀ ਨਵਾਬ ਦੌਲਤ ਖਾਂ ਦੇ ਕੋਲ, ਉਹਨਾਂ ਆਪਣੇ ਅਹਿਲੀਏ ਭੇਜੇ ਨੇ ਤੇ ਗੁਰੂ ਨਾਨਕ ਸਾਹਿਬ ਉਹਦੇ ਅਹਿਲਕਾਰਾਂ ਨੂੰ ਜਿਹੜਾ ਜਵਾਬ ਦੇ ਰਹੇ ਨੇ ਢਾਡੀ ਦਿੱਤਾ। ਐਵੇਂ ਕਹਿ ਰਿਹਾ
ਅਗਲਾ ਪ੍ਰਸੰਗ ਜਿਹੜੀ ਲੜੀ ਹੈ ਆਪਾਂ ਫਿਰ ਫਲੋਟ ਉੱਤੇ ਜਾ ਕੇ ਫਿਰ ਸੰਗਤਾਂ ਨਾਲ ਸਾਂਝੀ ਕਰਾਂਗੇ। ਇੱਥੇ ਸਮਾਪਤੀ ਆ। ਆਓ ਬੁਲਾਓ ਫਤਿਹ, ਕੋਈ ਰਸਨਾ ਵਾਂਝੀ ਨਾ ਰਵੇ। ਅਖੀਰ ਵਿੱਚ ਢਾਡੀ ਜੱਥੇ ਵੱਲੋਂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਪ੍ਰਕਾਸ਼ ਦਿਹਾੜੇ ਦੀ ਸਰਬੱਤ ਸੰਗਤਾਂ ਨੂੰ ਲੱਖ ਲੱਖ ਮੁਬਾਰਕਬਾਦ, ਲੱਖ ਲੱਖ ਵਧਾਈ। ਆਓ ਬੁਲਾਓ ਫਤਿਹ, ਕੋਈ ਰਸਨਾ ਵਾਂਝੀ ਨਾ ਰਵੇ। ਗੱਜ ਵੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਬੜੇ ਪਿਆਰ ਸਤਿਕਾਰ ਦੇ ਨਾਲ ਢਾਡੀ ਵਾਰਾਂ ਸਰਵਣ ਕਰ ਰਹੇ ਸੀ। ਸਾਡੇ ਕੋਲ ਜੋ ਸਾਡੇ ਡਿਗਨਿਟਰੀ ਸਨ ਉਹ ਇੱਥੇ ਪਹੁੰਚ ਚੁੱਕੇ ਹਨ। ਸਾਨੂੰ ਇਸ ਗੱਲ ਤੇ ਬੜਾ ਮਾਣ ਹੈ ਕਿ ਸਾਡੇ ਆਪਣੇ ਹੀ ਪੰਜਾਬੀ ਕਮਿਊਨਿਟੀ ਦੇ ਵਿੱਚ ਲੀਡਰ ਸਾਹਿਬਾਨ ਇੱਥੇ ਪਹੁੰਚੇ ਹਨ। ਇਹ ਇੱਕ ਬੜੀ ਵੱਡੀ ਗੱਲ ਹੈ। ਕੱਲ੍ਹ ਜਦੋਂ ਬੱਚਿਆਂ ਦਾ ਪ੍ਰੋਗਰਾਮ ਹੋ ਰਿਹਾ ਸੀ ਤੇ ਉਹਨਾਂ ਬੱਚਿਆਂ ਨੂੰ ਇਹੋ ਗੱਲ ਕਹੀ ਸੀ ਕਿ ਆਪਣੇ 3 ਪੰਜਾਬੀ ਜਾਂ ਫੇਮਸ ਲੀਡਰ ਪੈਦਾ ਹੋਏ ਹਨ। ਇੱਕ ਤਾਜਵਿੰਦਰ ਸਿੰਘ ਜੋ ਹਜ਼ੂਰੀ ਰਾਗੀ ਸ੍ਰੀ ਅੰਮ੍ਰਿਤਸਰ ਦਰਬਾਰ ਸਾਹਿਬ, ਤੇ ਇੱਕ ਜਸਪ੍ਰੀਤ ਬੈਂਸ ਤੇ ਮਨਪ੍ਰੀਤ ਜੋ ਸਿਟੀ ਕਾਉਂਸਲ ਹਨ। ਇੱਕ ਬੜੀ ਮਾਣ ਦੀ ਗੱਲ ਹੈ। ਸਿਟੀ ਕਾਉਂਸਲ ਮਨਪ੍ਰੀਤ ਅੱਗੇ ਬੇਨਤੀ ਹੈ ਕਿ ਉਹ ਸਟੇਜ ਤੇ ਆਉਣ ਤੇ ਆ ਕੇ 5 ਮਿੰਟ ਸੰਗਤਾਂ ਨੂੰ ਸੰਬੋਧਨ ਕਰਨ। ਦੁਬਾਰਾ ਫਿਰ ਉਹਨਾਂ ਨੇ ਬੋਲਣਾ ਹੈ। ਜਦੋਂ ਮੇਰ ਸਾਹਿਬ ਆਏ ਉਹਨਾਂ ਨੇ ਇੰਟਰੋਡਿਊਸ਼ਨ ਕਰਾਉਣਾ ਹੈ। ਮੈਂ ਬੇਨਤੀ ਕਰਾਂਗਾ ਜਸਪ੍ਰੀਤ ਸਾਡੀ ਬੇਟੀ, ਉਹ ਆਪ ਜੀ ਦੇ ਨਾਲ 5 ਮਿੰਟ ਵਿਚਾਰ ਸਾਂਝੇ ਕਰਨਗੇ। ਮਨਪ੍ਰੀਤ। I will try to. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਅੰਕਲ ਜੀ ਕਹਿੰਦੇ ਨੇ ਕਿ ਵੀ ਡਿਗਨਿਟਰੀ ਪਹੁੰਚੇ ਹੋਏ ਨੇ ਤਾਂ ਮੈਂ ਆਲੇ ਦੁਆਲੇ ਦੇਖਦੀ ਹਾਂ, ਕਿਉਂਕਿ ਅਸੀਂ ਤਾਂ ਇੱਥੇ ਇਸੇ ਗੁਰੂ ਘਰ ਦੇ ਵਿੱਚ, ਮੈਂ ਸਮਝਦੀ ਹਾਂ ਕਿ ਵੀ ਸਾਡੀ ਪਰਵਰਿਸ਼ ਇਸ ਗੁਰੂ ਘਰ ਦੇ ਵਿੱਚ ਹੋਈ ਆ। ਮੈਨੂੰ ਜਦੋਂ ਵੀ ਆਪਾਂ ਨਗਰ ਕੀਰਤਨ ਲਈ ਹਰ ਸਾਲ ਜੁੜਦੇ ਹਾਂ ਤਾਂ ਮੈਂ ਸੋਚਦੀ ਹਾਂ ਕਿ ਵੀ ਇੱਕ ਆਪਣੇ ਲਈ, ਆਪਣੀ ਕਮਿਊਨਿਟੀ ਲਈ ਇੱਕ ਰਿਫਲੈਕਸ਼ਨ ਬਣ ਜਾਂਦਾ। ਹਰੇਕ ਸਾਲ ਇੱਥੋਂ ਹੀ ਨਗਰ ਕੀਰਤਨ ਨਿਕਲਦਾ ਸੀ, ਭਾਵੇਂ ਆਪਾਂ ਇਸ ਬਿਲਡਿੰਗ ਦੇ ਵਿੱਚ ਹਾਂ ਹੁਣ ਜਾਂ ਆਪਾਂ ਆਪਣੇ ਦੂਜੇ ਦਰਬਾਰ ਹਾਲ ਦੇ ਵਿੱਚ ਹੁੰਦੇ ਸੀ। ਜਦੋਂ ਅਸੀਂ ਛੋਟੇ ਹੁੰਦੇ ਸੀ ਉਦੋਂ ਜਿਹੜੀ ਅਸੀਂ ਸੇਵਾ ਨਿਭਾ ਰਹੇ ਸੀ ਉਦੋਂ ਵੱਖਰੀ ਸੇਵਾ ਸੀਗੀ। ਅਸੀਂ ਛੋਟੇ ਨਿਆਣਿਆਂ ਨੇ ਕੀਰਤਨ ਕਰਨਾ ਸਟੇਜ ਤੋਂ, ਅਸੀਂ ਸਪੀਚਾਂ ਦੇਣੀਆਂ, ਅਸੀਂ ਕਵਿਤਾ ਪੜ੍ਹਨੀਆਂ ਜਿਹੜੀਆਂ ਸਾਡੇ ਖਾਲਸਾ ਸਕੂਲ ਪੰਜਾਬੀ ਟੀਚਰਾਂ ਨੇ ਸਾਨੂੰ ਤਿਆਰ ਕਰਨਾ, ਤੇ ਫਿਰ ਅਸੀਂ ਨਗਰ ਕੀਰਤਨ ਫਲੋਟ ਤੇ ਵੀ ਉਹੀ ਕੀਰਤਨ ਕਰਨਾ, ਜਾਂ ਅਸੀਂ ਮੂਹਰੇ ਹੋਰ ਕੋਈ ਸੇਵਾ ਕਰਨੀ, ਭਾਵੇਂ ਝਾੜੂ ਫੇਰਨਾ ਜਾਂ ਕਿਸੇ ਵੀ ਸੇਵਾ ਦੇ ਵਿੱਚ ਸਾਨੂੰ ਹਮੇਸ਼ਾ ਲਾਏ ਰੱਖਦੇ ਸੀ ਜਿਹੜੇ ਸਾਡੇ ਇੱਥੋਂ ਦੇ ਗੁਰਦੁਆਰੇ ਦੇ ਯੂਥ ਸੀਗੇ। ਇੱਥੋਂ ਹੀ ਮੈਨੂੰ ਬਹੁਤ ਮਾਣ ਆ ਕਿ ਵੀ ਇੱਥੋਂ ਹੀ ਮੈਂ ਗੁਰਮੁਖੀ ਪੜ੍ਹਨੀ ਸਿੱਖੀ, ਇੱਥੋਂ ਹੀ ਪੰਜਾਬੀ ਸਪੀਚਾਂ ਦਾ, ਆਪਣੇ ਪੰਜਾਬੀ ਸਿੱਖ ਸੱਭਿਆਚਾਰ ਦਾ, ਆਪਣਾ ਸਿੱਖ ਇਤਿਹਾਸ ਬਾਰੇ ਇੱਥੋਂ ਹੀ ਸਿੱਖਿਆ। ਤੇ ਅੱਜ ਜਦੋਂ ਆਪਣੀ ਸੰਗਤ ਇੰਨੇ ਸਾਲ ਬਾਅਦ ਫਿਰ ਵੀ ਆਪਾਂ ਇੱਥੇ ਆ ਕੇ ਜੁੜਦੇ ਆ, ਮੈਂ ਸਮਝਦੀ ਹਾਂ ਕਿ ਵੀ ਆਪਾਂ ਇਹ ਵੀ ਇੱਕ ਆਪਣੇ ਲਈ, ਆਪਣੀ ਬੇਕਰਸੀਲ ਸਿੱਖ ਕਮਿਊਨਿਟੀ ਲਈ ਇਹ ਗੁਰੂ ਘਰ ਇੱਕ ਸਥਾਨ ਆ, ਕਿਉਂਕਿ ਇਹ ਦਰਬਾਰ ਹਾਲ ਉਹ ਪਹਿਲਾ ਗੁਰੂ ਘਰ ਸੀ ਜਿਹੜਾ ਆਪਾਂ ਗਰਾਊਂਡ ਅਪ ਬਣਾਇਆ ਸੀਗਾ। ਜਿਹੜੇ ਲੇਟ ਮਨਜੀਤ ਸਿੰਘ ਸਿੱਧੂ ਅੰਕਲ ਜੀ ਸੀਗੇ, ਜਿਨ੍ਹਾਂ ਨੂੰ ਆਪਾਂ ਯਾਦ ਕਰਦੇ ਹਾਂ, ਜਿਹੜੇ ਆਪਣੇ ਇਸ ਗੁਰੂ ਘਰ ਦੇ ਆਰਕੀਟੈਕਟ ਸੀਗੇ, ਜਿਨ੍ਹਾਂ ਦੀ ਜਿਹੜਾ ਸਿੱਧੂ ਫੈਮਿਲੀ ਹਜੇ ਵੀ ਉਹਨਾਂ ਦਾ ਕਿੰਨਾ ਦੇਣ ਆ ਆਪਣੀ ਕਮਿਊਨਿਟੀ ਦੇ ਵਿੱਚ। ਜਿਹੜੇ ਆਪਣੇ ਬਜ਼ੁਰਗ ਜਿਹੜੇ ਸਭ ਤੋਂ ਵੀ ਵੱਡੇ ਨੇ, ਜਿਹੜੇ ਕਿੰਨੇ ਸਾਲਾਂ ਤੋਂ, ਕਿੰਨੇ ਡੈਕੇਡਸ ਤੋਂ ਸੇਵਾ ਨਿਭਾ ਰਹੇ ਨੇ, ਤਾਂ ਹੀ ਫਿਰ ਅੱਜ ਮੈਂ ਵੀ ਆਪਣੇ
ਸਿਟੀ ਕਾਉਂਸਲ ਦਾ ਰੋਲ ਜਾਂ ਵਾਈਸ ਮੇਅਰ ਦਾ ਰੋਲ ਨਿਭਾ ਸਕਦੀ ਹਾਂ, ਕਿਉਂਕਿ ਤੁਸੀਂ ਜਿਹੜੇ ਸਾਡੇ ਬਜ਼ੁਰਗ ਸੀ, ਜਿੱਤੋਂ ਸਾਡੇ ਪਹਿਲਾਂ ਸਾਡੇ ਪੇਰੈਂਟਸ ਦੀ ਜਨਰੇਸ਼ਨ ਸੀ, ਤੁਸੀਂ ਸਾਡੇ ਬਾਰੇ ਸੋਚਦੇ ਸੀਗੇ ਕਿ ਵੀ ਅਸੀਂ ਬੱਚਿਆਂ ਨੂੰ ਕਿਵੇਂ ਲਾਈ ਰੱਖਣਾ, ਆਪਣੀ ਸੰਗਤ ਨਾਲ ਕਿਵੇਂ ਜੋੜ ਕੇ ਰੱਖਣਾ ਵਾ। ਸੋ ਮੈਂ ਤੁਹਾਡਾ ਸੰਗਤ ਦਾ ਧੰਨਵਾਦ ਕਰਦੀ ਹਾਂ, ਜਿਹੜੇ ਸਾਡੇ ਬਜ਼ੁਰਗ ਨੇ, ਜਿਹੜੇ ਸਾਨੂੰ ਤੁਹਾਡੀ ਜਥਾ ਜਿਹੜੇ ਆਪਣੇ ਤੁਸੀਂ ਬੁਲਾਉਂਦੇ ਆ, ਸਾਨੂੰ ਆਪਣੇ ਇਤਿਹਾਸ ਦੇ ਨਾਲ ਜੋੜ ਕੇ ਰੱਖਦੇ ਹੋ। ਮੈਂ ਸਮਝਦੀ ਹਾਂ ਕਿ ਵੀ ਇਹ ਬਹੁਤ ਯੂਨੀਕ ਹੈ, ਜਿਵੇਂ ਆਪਾਂ ਆਪਣੀ ਕਮਿਊਨਿਟੀ ਦਾ ਇਤਿਹਾਸ ਸਾਂਝਾ ਕਰਦੇ ਹਾਂ। ਇੱਕ ਜਿਹੜੀ ਤੁਹਾਡੀ ਵਾਰਾਂ ਹੁੰਦੀਆਂ ਨੇ, ਜਿਵੇਂ ਇੱਕ ਸਟੋਰੀ ਤੁਸੀਂ ਦੱਸਦੇ ਹੋ, ਮੈਨੂੰ ਵੀ ਬਹੁਤ ਇੱਕ ਤਰ੍ਹਾਂ ਦਾ ਮਾਣ ਆ ਕਿ ਆਪਣਾ ਜਿਹੜਾ ਆਪਣੀ ਕਮਿਊਨਿਟੀ ਦਾ ਆਪਾਂ ਓਰਲ ਹਿਸਟਰੀ ਜਿਹੜੀ ਦੱਸਦੇ ਹਾਂ, ਆਪਣੀ ਸਟੋਰੀ ਆਪਾਂ ਕਿਵੇਂ ਆਪਣਾ ਇਤਿਹਾਸ ਕਾਇਮ ਰੱਖਦੇ ਹਾਂ, ਉਹ ਵੱਖਰੀ ਸਾਰੀ ਕਮਿਊਨਿਟੀਆਂ ਨਾਲੋਂ ਵੱਖਰਾ ਵਾ। ਜਿਵੇਂ ਵੀਰ ਜੀ ਦੱਸ ਰਹੇ ਸੀ ਕਿ ਮੈਨੂੰ ਬਹੁਤ ਵਧੀਆ ਲੱਗਿਆ, ਉਹਨਾਂ ਨੇ ਕਿਹਾ ਕਿ ਵੀ ਗੁਰੂ ਨਾਨਕ ਖਾੜਕੂ ਸੀਗੇ। ਆਪਾਂ ਬਹੁਤ ਵਾਰੀ ਸਮਝਦੇ ਹਾਂ ਕਿ ਵੀ ਉਹੀ ਗੁਰੂ ਨਾਨਕ ਸਾਹਿਬ ਜੀ ਜਿਹੜੇ ਆਪਾਂ ਸੋਭਾ ਸਿੰਘ ਦੇ ਪੇਂਟਿੰਗਸ ਦੇ ਵਿੱਚ ਦੇਖਦੇ ਹਾਂ, ਉਹੀ ਮਾਸੂਮ ਚਿਹਰਾ, ਪਰ ਇਨ ਐਕਚੁਅਲਿਟੀ ਗੁਰੂ ਨਾਨਕ ਜੀ was a revolutionary. He was what I would call the first feminist. He believed in equality and gender equality. He brought women forward. And in fact, ਜਿਵੇਂ ਆਪਣੇ ਵੀਰ ਜੀ ਬੀਬੀ ਨਾਨਕੀ ਦਾ ਹਾਈਲਾਈਟ ਕਰ ਰਹੇ ਸੀ ਇਤਿਹਾਸ, ਮੈਂ ਵੀ ਸਮਝਦੀ ਹਾਂ ਕਿ ਵੀ ਅਸੀਂ ਉਸੇ ਲਿਨੀਏਜ ਦੇ ਹਿੱਸੇ ਹਾਂ, ਕਿ ਵੀ ਬੀਬੀ ਨਾਨਕੀ ਨੇ ਆਪਣੇ ਭਰਾ ਦੇ ਵਿੱਚ ਕੁਝ ਦੇਖਿਆ, ਇੱਕ ਲਾਈਟ ਜਿਹੜੀ ਆਪਾਂ ਕਹਿੰਦੇ ਇੱਕ ਚਾਨਣ ਦੇਖਿਆ, ਤੇ ਉਹਦੇ ਨਾਲ ਹੀ ਉਹਨਾਂ ਨੂੰ ਉਹ ਸਹਾਰਾ ਮਿਲਿਆ। ਈਵਨ ਅੱਜ ਆਪਾਂ ਕੰਟੈਂਪਰਰੀ ਟਾਈਮਸ ਦੇ ਵਿੱਚ ਜਦੋਂ ਦੇਖਦੇ ਹਾਂ ਕਿ ਵੀ ਆਪਾਂ ਸੋਚਦੇ ਹਾਂ ਕਿ ਵੀ ਇੱਕ ਭਰਾ ਆਪਣੀ already married ਆਪਣੇ ਭੈਣ ਦੇ ਸਹੁਰੇ ਜਾ ਕੇ ਰਹਿ ਕੇ ਆਉਂਦਾ ਵਾ, ਉਹ ਕਿੰਨੀ ਇੱਕ ਰੈਵੋਲੂਸ਼ਨਰੀ ਗੱਲ ਸੀਗੀ ਕਿ ਵੀ ਗੁਰੂ ਨਾਨਕ ਸਾਹਿਬ ਜੀ ਆਪਣੀ ਭੈਣ ਦੇ ਨਾਲ ਜਾ ਕੇ ਉਹਨਾਂ ਨੂੰ ਇਨਕਰੇਜਮੈਂਟ ਦਿੱਤੀ ਉਹਨਾਂ ਨੇ। ਐਂਡ ਮੈਂ ਵੀ ਉਹੀ ਅੱਜ ਇਨਕਰੇਜਮੈਂਟ ਦਊਂਗੀ ਕਿ ਵੀ ਜਿਹੜੀਆਂ ਮੇਰੀਆਂ ਛੋਟੀਆਂ ਭੈਣਾਂ ਨੇ ਉਹਨਾਂ ਨੂੰ ਅੱਗੇ ਲੈ ਕੇ ਆਓ, ਉਹਨਾਂ ਨੂੰ ਉਹੀ ਇਨਕਰੇਜਮੈਂਟ ਦਿਓ ਲੀਡਰਸ਼ਿਪ ਦੇ ਵੱਲ, ਕਿ ਵੀ ਅਸੀਂ ਭਾਵੇਂ ਪਹਿਲੇ ਆ ਇਹ ਸਿਲੈਕਟਡ ਆਫਿਸਿਸ ਦੇ ਵਿੱਚ ਜਾਂ ਲੀਡਰਸ਼ਿਪ ਰੋਲਸ ਦੇ ਵਿੱਚ, ਪਰ ਜਿਹੜੀਆਂ ਅੱਜ ਵੀ ਜਿਹੜੇ ਯੰਗਸਟਰਸ ਅੱਜ ਨੇ ਨਗਰ ਕੀਰਤਨ ਦੇ ਵਿੱਚ ਆਏ ਨੇ, ਉਹਨਾਂ ਨੂੰ ਉਹੀ ਇਨਕਰੇਜਮੈਂਟ ਦੇਣੀ ਚਾਹੀਦੀ ਆ, so that we are never the last. We can be the first, but being the last would be the worst thing. So the young folks that are here, I hope you all are connecting with your history in a special way. You're connecting with your community in a special way. You're here today to connect with your families. You're here for whatever reason it might be, but you have chosen to be here. And I hope that whatever you do, you push the boundaries and you have your community behind you, because I myself have had that same community behind me. So we stand with you. ਐਂਡ ਮੈਂ ਵੀ ਉਹੀ ਇਨਕਰੇਜਮੈਂਟ ਦਊਂਗੀ ਕਿ ਵੀ ਸਪੈਸ਼ਲੀ ਜਿਹੜੀਆਂ ਸਾਡੀਆਂ ਕੌਰਾਂ ਨੇ ਉਹਨਾਂ ਨੂੰ ਆਪਾਂ ਉਹੀ ਸਹਾਰਾ ਸਪੋਰਟ ਦਈਏ ਕਿ ਵੀ ਉਹ ਮੂਹਰੇ ਆਉਣ, ਇਹੀ ਲੀਡਰਸ਼ਿਪ ਰੋਲਸ ਦੇ ਵਿੱਚ ਆਉਣ, ਕਿਉਂਕਿ ਤੁਹਾਡੇ ਸਹਾਰੇ ਦੇ ਨਾਲ ਹੀ ਅਸੀਂ ਇਹੋ ਜਿਹੀਆਂ ਸੀਟਾਂ ਆਪਾਂ ਜਿੱਤ ਸਕਦੇ ਹਾਂ ਅਤੇ ਜਿੱਤਾਂਗੇ ਆਉਣ ਵਾਲੇ ਸਮੇਂ ਦੇ ਵਿੱਚ ਵੀ। ਸੋ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ, ਗੁਰੂ ਨਾਨਕ ਸਾਹਿਬ ਜੀ ਦੇ ਪ੍ਰਕਾਸ਼ ਦਾ ਬਹੁਤ ਬਹੁਤ ਵਧਾਈਆਂ, ਮੁਬਾਰਕਾਂ ਸਾਰਿਆਂ ਨੂੰ। ਅਤੇ ਅਸੀਂ ਵੀ ਉਹੀ ਇੱਕ ਕਹਿ ਸਕਦੇ ਹਾਂ ਗੁਰੂ ਨਾਨਕ ਦੇ ਫੁੱਟ ਸੋਲਜਰਸ ਹਾਂ, ਜਿਹੜੀ ਇੱਕ ਛੋਟੀ ਸੇਵਾ ਅੱਗੇ ਲੈ ਕੇ ਜਾ ਰਹੇ ਹਾਂ। ਅਤੇ ਸਾਰੀ ਸੰਗਤ ਦਾ ਧੰਨਵਾਦ, ਆਪਣੇ ਗੁਰਦੁਆਰੇ ਸਾਹਿਬ ਕਮੇਟੀ ਦਾ ਸਾਰਿਆਂ ਦਾ ਧੰਨਵਾਦ, ਜਿਹੜੇ ਆਪਣੇ ਰਾਗੀ ਸਾਹਿਬਾਨ ਗ੍ਰੰਥੀ ਸਾਹਿਬਾਨ ਇੱਥੇ ਰੋਜ਼ ਸੇਵਾ ਨਿਭਾਉਂਦੇ ਨੇ, ਸੰਗਤ ਨੂੰ ਆਪਣੀ ਗੁਰਬਾਣੀ ਦੇ ਨਾਲ ਜੋੜਦੇ ਨੇ, ਜਿਹੜੇ ਆ ਕੇ ਲੰਗਰ ਸੇਵਾ ਕਰਦੇ ਨੇ ਸਵੇਰੇ, ਜਿਹੜੇ ਇੱਥੇ ਗੁਰੂ ਘਰ ਦਰਬਾਰ ਹਰ ਦੇ ਵਿੱਚ ਵੈਕਿਊਮ ਕਰਦੇ ਨੇ। ਇਹ ਛੋਟੀ ਛੋਟੀਆਂ ਸੇਵਾ ਆਪਣੀ ਸੰਗਤ ਨੂੰ ਜੋੜ ਕੇ ਰੱਖਦੀਆਂ ਨੇ। ਅਤੇ ਮੈਂ ਸਮਝਦੀ ਹਾਂ ਕਿ ਵੀ ਜਦੋਂ ਆਪਾਂ ਨਗਰ ਕੀਰਤਨ ਦੇ ਵਿੱਚ ਜੁੜਦੇ ਹਾਂ ਤਾਂ ਆਪਾਂ ਨੂੰ ਆਪਣੀ ਗਿਣਤੀ ਦਾ ਪਤਾ ਲੱਗਦਾ ਵਾ, ਆਪਾਂ ਗਿਣਤੀ ਦਾ ਦਿਖਾ ਸਕਦੇ ਹਾਂ ਕਿ ਵੀ ਸਾਡੀ ਕਮਿਊਨਿਟੀ ਇੱਥੇ ਵੱਧ ਰਹੀ ਆ, ਅਤੇ ਉਹਦੇ ਨਾਲ ਹੀ ਆਪਾਂ ਹੋਰ ਕਿਹੜੇ ਹੱਕ ਮੰਗ ਸਕਦੇ ਹਾਂ, ਕਿਹੜੇ ਇਨੀਸ਼ੀਏਟਿਵਸ, ਕਿਹੜੇ ਹੋਰ ਆਪਾਂ ਮੂਹਰੇ ਆ ਸਕਦੇ ਹਾਂ ਅਤੇ ਲੀਡਰਸ਼ਿਪ ਰੋਲਸ ਦੇ ਵਿੱਚ ਆ ਸਕਦੇ ਹਾਂ। ਸੋ ਇੰਨੀਆਂ ਬੇਨਤੀਆਂ ਨਾਲ ਮੈਂ ਕੋਈ ਵੀ ਭੁੱਲ ਚੁੱਕ ਹੋਈ ਤਾਂ ਜ਼ਰੂਰ ਮਾਫ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿੰਨਾ ਮਾਣ ਹੁੰਦਾ ਹੈ ਕਿ ਜਦੋਂ ਕੋਈ ਆਪਣੀ ਕਮਿਊਨਿਟੀ ਦਾ ਲੀਡਰ ਬਣਦਾ ਹੈ ਅਤੇ ਖਾਸ ਕਰਕੇ ਉੱਥੋਂ ਜਿੱਥੋਂ ਇਹਨਾਂ ਨੇ ਸਿੱਖਿਆ ਹੈ ਉੱਥੇ ਆ ਕੇ ਲੈਕਚਰ ਕਰਨਾ ਹੈ, ਬੜੀ ਵੱਡੀ ਗੱਲ ਹੈ। ਆਮ ਗੋਇੰਗ ਟੂ ਇੰਟਰੋਡਿਊਸ ਨਾਓ ਡਾਕਟਰ ਮਨਬੀਰ ਸਿੰਘ। ਮਨਬੀਰ ਸਿੰਘ ਦੇ ਬਾਰੇ ਮੈਂ ਇੱਕ ਦੋ ਗੱਲਾਂ ਜ਼ਰੂਰ ਕਹਿੰਦਾ ਹੁੰਦਾ। ਅਤੇ ਇੱਕ ਤਾਂ ਇਹਨਾਂ ਨੇ ਤਾਜਵਿੰਦਰ ਸਿੰਘ ਜੋ ਹਜ਼ੂਰੀ ਰਾਗੀ ਉਹਨਾਂ ਨੂੰ ਤਿਆਰ ਕੀਤਾ, ਅਤੇ ਦੂਸਰਾ ਜਸਮੀਤ ਕੌਰ ਬੈਂਸ,
ਉਹਨਾਂ ਨੂੰ ਇਹਨਾਂ ਨੇ ਬਹੁਤ ਸਪੋਰਟ ਕੀਤੀ। ਉਹਨਾਂ ਦਾ ਸਦਕਾ ਉਹ ਜੇ ਉਸ ਮੁਕਾਮ ਤੇ ਪਹੁੰਚੇ ਹਨ। ਮੈਂ ਕਹਿੰਦਾ ਕਿ ਇਹਨਾਂ ਦਾ ਬਹੁਤ ਵੱਡਾ ਹੱਥ ਹੈ। ਮੈਂ ਉਹਨਾਂ ਅੱਗੇ ਬੇਨਤੀ ਕਰਾਂਗਾ ਕਿ ਉਹ ਆ ਕੇ 2 ਮਿੰਟ ਵਾਸਤੇ ਜਸਮੀਤ ਕੌਰ ਬੈਂਸ ਨੂੰ ਇੰਟਰੋਡਿਊਸ ਕਰਾਉਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਪਿਆਰੀ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਮੈਂ ਆਪ ਜੀ ਨੂੰ ਵਧਾਈ ਦੇਵਾਂਗਾ। ਪ੍ਰਕਾਸ਼ ਪੁਰਬ ਗੁਰੂ ਨਾਨਕ ਸਾਹਿਬ ਦਾ, ਉਹਦੀ ਸਾਰਿਆਂ ਨੂੰ ਵਧਾਈ ਹੋਵੇ। ਬੜੇ ਉਤਸ਼ਾਹ ਦੇ ਨਾਲ ਆਪਾਂ ਇਕੱਠ ਕਰਦੇ ਆ, ਕੀਰਤਨ ਹੁੰਦੇ ਆ, ਵਿਚਾਰਾਂ ਹੁੰਦੀਆਂ, ਨਗਰ ਕੀਰਤਨ ਨਿਕਲਦਾ ਹੈ। ਸੋ ਮੈਂ ਗੁਰੂ ਨਾਨਕ ਸਾਹਿਬ ਦੀ ਫਿਲਾਸਫੀ ਆ ਉਹਦੇ 'ਤੇ ਵਿਚਾਰ ਨਹੀਂ ਕਰਾਂਗਾ, ਕਿਉਂਕਿ ਉਹ ਆਪ ਜੀ ਸਾਰਿਆਂ ਨੂੰ ਪਤਾ ਹੈ। ਅਤੇ ਮੈਂ ਸਿਰਫ ਇਤਨਾ ਦੱਸਣਾ ਚਾਹੁੰਦਾ ਕਿ ਇਹ ਮੁਬਾਰਕ ਸਾਲ ਜਿਹੜਾ ਸਾਡੇ ਵਾਸਤੇ, ਪੰਥ ਵਾਸਤੇ ਬੜਾ ਹੀ ਚੜ੍ਹਦੀ ਕਲਾ ਵਾਲਾ ਰਿਹਾ ਹੈਗਾ। ਸਾਡੇ ਕੋਲ ਸੁਰਨਜੀਤ ਸਿੰਘ ਜਿਹੜੇ ਆ ਉਹ ਮੇਅਰ ਬਣੇ ਆ ਸਿੰਸਨੈਟੀ ਵਿੱਚ। ਇਹ ਗੁਰਸਿੱਖ ਜਿਹੜੇ ਆ ਮੇਅਰ ਬਣੇ ਆ, ਇਹ ਆਪ ਜੀ ਨੂੰ ਪਤਾ ਹੋਣਾ ਹੈ। ਮੈਂ ਇਸ ਗੱਲ 'ਤੇ ਬੜਾ ਖੁਸ਼ ਹੈਗਾ। ਹਰਮਨਪ੍ਰੀਤ ਕੌਰ ਜਿਹੜੀ ਕ੍ਰਿਕੇਟਰ ਹੈਗੀ, ਉਹ ਵਰਲਡ ਲੈਵਲ 'ਤੇ ਕ੍ਰਿਕਟ ਵਿੱਚ ਆਪਣੀ ਚੈਂਪੀਅਨਸ਼ਿਪ ਲੈ ਕੇ ਆਈ ਆ। ਸੋ ਉਸ ਗੱਲ ਦੀ ਵੀ ਸਾਨੂੰ ਸਾਰਿਆਂ ਨੂੰ ਵਧਾਈ ਹੈ, ਕਿਉਂਕਿ ਬੱਚੀਆਂ ਵੀ ਅੱਗੇ ਆ ਰਹੀਆਂ ਔਰ ਪੰਥ ਦਾ ਨਾਂ ਰੋਸ਼ਨ ਕਰ ਰਹੀਆਂ। ਜੁਝਾਰ ਸਿੰਘ ਜਿਹੜੇ ਆ ਐਥਲੀਟ ਹੈਗੇ, ਜਿਹੜੇ ਕਿ ਫਸਟ ਆਏ ਆ। ਗੁਰਿੰਦਰ ਸਿੰਘ ਫਾਸਟ ਰਨਰ ਹੈਗੇ, ਇੰਨੀ ਫਾਸਟ ਰਨ ਕਰਦੇ, ਉਹਨਾਂ ਨੂੰ ਇੰਡੀਆ ਦਾ ਫਾਸਟੈਸਟ ਰਨਰ ਦਾ ਖਿਤਾਬ ਮਿਲਿਆ। ਸੋ ਸਾਰੀ ਗੱਲਾਂ ਜਿਹੜੀਆਂ ਮੈਂ ਨੋਟਿਸ ਕਰ ਰਿਹਾ ਕਿ ਪੰਥ ਵਾਸਤੇ ਇਹ ਸਾਲ ਵੈਸੇ ਮੁਬਾਰਕ ਸਾਲ ਹੈ। ਅਤੇ ਗੁਰੂ ਨਾਨਕ ਦੇਵ ਜੀ ਦੇ ਜਿਹੜਾ ਗੁਰੂ ਨਾਨਕ ਸਾਹਿਬ ਜੀ ਨੇ ਪ੍ਰਕਾਸ਼ ਪੁਰਬ 'ਤੇ ਇਹ ਵਧਾਈਆਂ ਦੇ ਵਾਸਤੇ ਸਾਰੀ ਹੱਕਦਾਰ ਹੈਗੇ। ਇਸ ਦੇ ਨਾਲ ਹੀ ਮੈਂ ਆਪ ਜੀ ਨੂੰ ਦੱਸਣਾ ਚਾਹੁੰਦਾ, ਜਿਹੜਾ ਆਪ ਜੀ ਨੂੰ ਪਤਾ ਹੈ, ਜੋਹਰਾਨ ਮਮਦਾਨੀ, ਇਹ ਇਨਸਾਨ ਜਿਹੜੇ ਆ ਬੜੇ ਯੰਗ ਹੈਗੇ ਔਰ ਨਿਊਯਾਰਕ ਦੇ ਮੇਅਰ ਬਣੇ ਆ। ਸੋ ਮੇਰੇ ਵਾਸਤੇ ਇਹਨਾਂ ਦਾ ਅਗਰ ਤੁਸੀਂ ਸਪੀਚ ਸੁਣੋ ਅਤੇ ਪੜ੍ਹੋ ਔਰ ਦੇਖੋ ਤਾਂ ਇਸ ਤਰ੍ਹਾਂ ਲੱਗਦਾ ਹੈ ਕਿ ਨਿਊਯਾਰਕ ਸਿਟੀ ਜਿਹੜੀ ਆ, ਉਹਨਾਂ ਨੇ ਕਿਹਾ ਹੈ ਕਿ ਇਹ ਮੈਟਰੋਪੋਲੀਟਨ ਸਿਟੀ ਆ, ਉੱਥੇ ਦਾ ਮੇਅਰ ਇੱਕ ਇਸ ਤਰ੍ਹਾਂ ਦਾ ਇਨਸਾਨ ਬਣ ਜਾਵੇ ਜਿਹੜਾ ਕਿ ਸਾਡੇ ਹਾਰੀ ਹੋਵੇ, ਮਾਈਨੋਰਿਟੀ ਗਰੁੱਪ ਤੋਂ ਹੋਵੇ ਔਰ ਜਿਹੜਾ ਹਿੰਦੀ ਪੰਜਾਬੀ ਬੋਲਦਾ ਹੋਵੇ। ਇਹ ਸਾਡੇ ਵਾਸਤੇ ਬੜੀ ਵੱਡੀ ਗੱਲ ਹੈ। ਸੋ ਮੈਨੂੰ ਲੱਗਦਾ ਹੈ ਕਿ ਜਿੱਦਾਂ ਗੁਰੂ ਨਾਨਕ ਸਾਹਿਬ ਦਾ ਇੱਕ ਸੁਣਿਆ ਹੈ ਸੀ, ਜਿਹੜਾ ਕਿ ਜਿਸ 'ਤੇ ਮੈਂ ਫੋਕਸ ਕਰਦਾ, ਉਹ ਹੈ ਕਿ ਉਹਨਾਂ ਨੇ ਬਾਬਰ ਨੂੰ, ਜਿਹੜੇ ਜ਼ਾਲਮ ਸੀ, ਉਹਨੂੰ ਜਾਬਰ ਕਿਹਾ ਸੀ। ਸੋ ਬਾਬਰ ਨੂੰ ਜਾਬਰ ਕਹਿਣ ਵਾਲੇ ਗੁਰੂ ਨਾਨਕ ਸਾਹਿਬ ਜਿਹੜੇ ਉਹ ਸਾਨੂੰ ਹਮੇਸ਼ਾ ਕਹਿ ਕੇ ਆਏ ਕਿ ਵੀ ਤੁਸੀਂ ਇਨਜਸਟਿਸ ਟੋਲਰੇਟ ਨਹੀਂ ਕਰਨੀ। ਸੋ ਜਿਹੜੀ ਆਪਣੀ ਕਮਿਊਨਿਟੀ ਨਾਲ, ਮਾਈਗ੍ਰੇਟਿੰਗ ਕਮਿਊਨਿਟੀ ਨਾਲ ਜਿਹੜੇ ਜ਼ੁਲਮ ਔਰ ਜਾਤੀਆਂ ਹੋ ਰਹੀਆਂ, ਜਿਹੜੀ ਆਪ ਜੀ ਸਾਰੇ ਦੇਖਦੇ ਆ, ਉਹ ਸੁਣਦੇ ਆ, ਅਤੇ ਉਹਦੀ ਖਿਲਾਫਤ ਕਰਨਾ ਸਾਡਾ ਫਰਜ਼ ਬਣਦਾ ਹੈਗਾ। ਇਤਨੀ ਪਰਿਵਾਰ ਜਿਹੜੇ ਵਿਚਾਰੇ ਉਜੜੇ ਜਾ ਰਹੇ ਆ ਔਰ ਬੀਬੀਆਂ, ਲੇਡੀਜ਼, ਬੱਚਿਆਂ ਨੂੰ ਛੱਡ ਕੇ ਕਿਸ ਤਰ੍ਹਾਂ ਉਹਨਾਂ ਨੂੰ ਸੜਕ 'ਤੇ ਧੱਕੇ ਮਾਰ ਕੇ, ਥੱਲੇ ਗਿਰਾ ਕੇ, ਪਿੱਛੇ ਹੱਥਕੜੀਆਂ ਬੰਨ੍ਹ ਕੇ ਉਹਨਾਂ ਨੂੰ ਲਿਆਇਆ ਜਾ ਰਿਹਾ, ਇਹ ਸਾਰਾ ਕੁਝ ਆਪ ਜੀ ਨੇ ਦੇਖਿਆ ਹੋਣਾ। ਸੋ ਮੈਂ ਵੀ ਦੇਖ ਕੇ ਬੜਾ ਅਫਸੋਸ ਪ੍ਰਗਟ ਕਰਦਾ ਕਿ ਇਤਨਾ ਜ਼ੁਲਮ ਜਿਹੜਾ ਹੋ ਰਿਹਾ ਹੈ। ਸੋ ਗੁਰੂ ਨਾਨਕ ਦਾ ਉਪਦੇਸ਼ ਜਿਹੜਾ ਹੈ, ਜਿਹੜਾ ਕਿ ਬਿਲਕੁਲ ਨੀਡਰ ਹੋ ਕੇ ਉਹਨਾਂ ਨੇ ਬਾਬਰ ਨੂੰ ਵੀ ਜਾਬਰ ਕਿਹਾ ਹੈ। ਸੋ ਸਾਨੂੰ ਜਾਬਰ ਕਹਿਣੇ ਦੀ ਹਿੰਮਤ ਹੋਣੀ ਚਾਹੀਦੀ ਹੈ ਕਿ ਜ਼ੁਲਮ ਦੇ ਅਗੇਂਸਟ ਬੋਲਣ ਦੀ ਹਿੰਮਤ ਹੋਣੀ ਚਾਹੀਦੀ ਹੈ। ਇसी विषय पे साढ़े को जब तक पॉलिटिकल पावर ना होवे तब तक ऐसा कुछ नहीं कर सकते। ऐसे एक वोट बन के रह गए हैं। तो मेरे ख्याल है जब तक पॉलिटिकल पावर साढ़े विच ना होएगा, इन्फ्लुएंस नहीं होएगा, तब तक आप कुछ नहीं कर सकते हैं। हम साढ़े को बीबी मनप्रीत कौर जो सिटी कौंसल मैंबर है, ये साढ़े नुमाइंदगी करते हैं शहर तो। डॉक्टर जसमीत कौर जिन्हों के बारे मैं दसना चाहवागा, ये सिटी नहीं बल्कि स्टेट वास्ते, असैंबली वास्ते काम करते रहे हैं। इन्होंने वो काम करके दिखाया जोड़ा कि अज तक कभी होया नहीं, क्योंकि असैंबली में पहले सिख कैंडीडेट है। ये आप अपनी डॉक्टरी की पढ़ाई करके तो इन्होंने समाज सेवा का जोड़ा सोसाइटी को सर्व करने का मुद्दा उठाया है, उससे काम कर रहे हैं। तो इस तो जो भी इन्होंने लड़ाई लड़ी है, आप भी सारा ने इन्हों की बाँह फड़ी है, इन्हों का साथ दिता है। सो आप चाहते हैं कि जिथे जिथे मनप्रीत कौर जोड़े अपने लोकल रिप्रजेंटेटिव है, उस तरह ही अपने जोड़े हायर लेवल पे सैक्रमेंटो तो रिप्रजेंटेटिव है, वो है डॉक्टर जसमीत कौर। आप चाहते हैं कि सारे ही साढ़े कम्यूनिटी के लीडर जोड़े ने आपस में इतफाक रखन, प्यार रखन और अगे बढ़न। तो इन्होंने हुण ये प्रोग्राम बनाया है कि इन्होंने हुण वाशिंगटन जाना है, मतलब कांग्रेस वास्ते खड़े होना है। कांग्रेस मैन साढ़े इतिहास में, अमरीका के इतिहास में बड़ा ही रेयर है। 1940-45 की गल है, जो सोन साहब जोड़े सी वो साढ़े कांग्रेस मैंबर बने सी। उस तो बाद कोई अज तक कांग्रेस मैंबर साड़ी कम्यूनिटी चो नहीं बनया है। सो मैंने लगता है कि यह समा आ गया कि जो डॉक्टर जसमीत कौर जोड़े है ये कांग्रेस वास्ते खड़े होंगे और सैक्रमेंटो तो सीधा वाशिंगटन जाएंगे।
ਤੇ ਇਹਨਾਂ ਨੂੰ ਅਸੀਂ ਬੇਨਤੀ ਕੀਤੀ ਹੈ ਕਿ ਇੱਥੇ ਆਉਣ ਤੇ ਕਮਿਊਨਿਟੀ ਨਾਲ ਆਪਣੇ ਫਿਊਚਰ ਜਿਹੜੇ ਪ੍ਰੋਗਰਾਮ ਨੂੰ ਦੀ ਸਾਂਝ ਪਾਉਣ। ਅਸੀਂ ਚਾਹੁੰਦੇ ਹਾਂ ਕਿ ਕਿਉਂਕਿ ਜਿਹੜੀ ਨੈਸ਼ਨਲ ਇਮੀਗ੍ਰੇਸ਼ਨ ਜਿਹੜੀ ਪਾਲਿਸੀ ਹੁੰਦੀ ਹੈ ਜਾਂ ਪਾਲਿਸੀਆਂ ਬਣਦੀਆਂ ਹੈ, ਜਿਹੜੇ ਨੈਸ਼ਨਲ ਲੈਵਲ ਤੇ ਚੇਂਜਸ ਹੁੰਦੇ ਆ, ਉਹਦੇ 'ਚ ਹਿੱਸਾ ਪਾਉਣ ਵਿੱਚ ਬੜਾ ਅੱਛਾ ਹੋ ਜਾਏਗਾ ਕਿਉਂਕਿ ਇਹ ਉੱਥੇ ਆਪਣੀ ਆਵਾਜ਼ ਲੈ ਕੇ ਜਾ ਸਕਦੇ ਆ। ਇਹਨਾਂ ਨੇ 1984 ਵਿੱਚ ਜਿਹੜੇ ਸਾਡੇ ਨਾਲ ਜ਼ੁਲਮ ਹੋਇਆ ਸੀ ਉਹਦੇ ਖਿਲਾਫ ਸੈਕਰਮੈਂਟੋ ਆਵਾਜ਼ ਉਠਾਈ, ਔਰ ਕੱਲੇ ਨੇ ਉੱਥੇ ਅਸੈਂਬਲੀ ਵਿੱਚ ਅਪਰੂਵ ਕਰਵਾਇਆ ਕਿ 1984 ਜਿਹੜਾ ਸੀ ਉਹ ਕੋਈ ਦੰਗੇ ਨਹੀਂ ਸੀ, ਉਹ ਤਾਂ ਇੱਕ ਬਣਾ ਬਣਾਇਆ ਪਲਾਨ ਸੀ ਔਰ ਉਹਦੇ ਵਿੱਚ ਸਿੱਖਾਂ ਨਾਲ ਜ਼ਿਆਦਤੀ ਹੋਈ ਹੈ। ਉਸ ਨੂੰ ਇਹਨਾਂ ਨੇ ਆਪਣਾ ਸਟੇਟ ਲੈਵਲ ਤੇ ਅਪਰੂਵ ਕਰਵਾਇਆ ਸੀ। ਹਾਲਾਂਕਿ ਮੇਅਰ ਹਾਰਵੀ ਹਾਲ ਨੇ ਲੋਕਲ ਲੈਵਲ ਤੇ ਉਸ ਨੂੰ ਬੇਕਰਫੀਲਡ ਵੱਲੋਂ ਅਪਰੂਵ ਕੀਤਾ ਸੀ, ਪਰ ਉਹਨਾਂ ਨੂੰ ਸਟੇਟ ਲੈਵਲ ਤੇ ਅਪਰੂਵ ਕਰਾਉਣ ਦਾ ਜਿਹੜਾ ਉਪਰਾਲਾ ਸੀ ਉਹ ਜਸਮੀਤ ਕੌਰ ਬੈਂਸ ਨੇ ਕੀਤਾ ਸੀ। ਉਸ ਗੱਲ ਪਿੱਛੇ ਵਧਾਈ ਦੇ ਪਾਤਰ ਹੈ। ਇਹਨਾਂ ਨੇ ਇੱਥੇ ਮੈਡੀਕਲ ਕਾਲਜ ਖੁਲਵਾਉਣ ਵਾਸਤੇ ਵੀ ਪਹਿਲ ਕੀਤੀ ਹੈ, ਤਾਂ ਸਾਡੇ ਕੋਲ ਮੈਡੀਕਲ ਕਾਲਜ ਇੱਥੇ ਹੋਏਗਾ ਤਾਂ ਬੜੀ ਅੱਛੀ ਗੱਲ ਹੋ ਜਾਏਗੀ। ਸੋ ਇਹਦੇ ਨਾਲ ਹੀ ਮੈਨੂੰ ਲੱਗਦਾ ਹੈ ਕਿ ਜਦੋਂ ਇਹ ਵਾਸ਼ਿੰਗਟਨ ਜਾਣਗੇ, ਜਸਮੀਤ ਕੌਰ ਜਿਹੜੀ ਚੁੱਪ ਰਹਿਣ ਵਾਲੀ ਨਹੀਂ ਹੈ, ਇਹਦੀ ਆਵਾਜ਼ ਬੁਲੰਦੀਆਂ 'ਤੇ ਹੈ ਔਰ ਕੱਲੇ ਡਟ ਕੇ ਮੁਕਾਬਲਾ ਕਰਦੀ ਹੈ। ਸੋ ਅਸੀਂ ਚਾਹੁੰਦੇ ਹਾਂ ਕਿ ਇਹ ਕਾਂਗਰਸ ਮੈਂਬਰ ਬਣ ਕੇ ਹੁਣ ਵਾਸ਼ਿੰਗਟਨ ਜਾਵੇ, ਜਿੱਥੇ ਸਾਨੂੰ ਲੋੜ ਹੈ ਕਿ ਅਸੀਂ ਆਪਣੀ ਆਵਾਜ਼ ਲੈ ਕੇ ਜਾ ਸਕੀਏ। ਸੋ ਆਪਾਂ ਇਹਨਾਂ ਨੂੰ ਹੁਣ ਤੁਹਾਡੇ ਸਾਹਮਣੇ ਲੈ ਕੇ ਆਉਂਦੇ ਹਾਂ ਕਿ ਆਓ ਜੀ, ਆਪ ਜੀ ਹੁਣ ਸਰਵਨ ਕਰੋਗੇ ਡਾਕਟਰ ਜਸਮੀਤ ਕੌਰ ਬੈਂਸ। ਆਓ ਜੀ। ਸਾਰੇ ਜਾਣੇ ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਖੁਸ਼ੀ ਦੇ ਦਿਨ ਆ, ਸਾਰੇ ਇਕੱਠੇ ਹੋਏ ਨੇ ਅੱਜ, ਤੇ ਉਸ ਤੋਂ ਉੱਪਰ ਜੋ ਯੂਨਿਟੀ ਬਣੀ ਆ ਸਾਡੀ ਕਮਿਊਨਿਟੀ 'ਚ, ਸਾਰਿਆਂ ਨੂੰ ਜੁੜ ਕੇ ਜੋ ਆਏ ਹਨ ਅੱਜ, ਉਹਨਾਂ ਦਾ ਬਹੁਤ ਸ਼ੁਕਰੀਆ ਦਾ। ਅੱਜ ਬਹੁਤ ਬੜਾ ਦਿਨ ਆ ਤੇ ਮੈਂ ਇੱਕ ਮੈਸੇਜ ਮੇਰੀ ਇਹੀ ਆ, ਤੁਹਾਨੂੰ ਸਾਰਿਆਂ ਨੂੰ ਬੇਨਤੀ ਇਹੀ ਆ ਮੇਰੀ, ਕਿ ਜੋ ਛੋਟੀਆਂ ਲੜਾਈਆਂ ਸਾਰੇ ਛੱਡ ਦਿਓ। ਸਾਡੀ ਜੋ ਬੜੀ ਲੜਾਈ ਆ ਉਹ ਹੁਣ ਅਸੀਂ ਲੜਨ ਜਾਣਾ ਆ। ਜਦ ਮੈਂ ਇੱਥੇ ਖੜੀ ਹੋ ਕੇ, ਮੈਂ ਸਿਰਫ ਇੱਥੇ ਸਪੀਚਾਂ ਦੇਣ ਲਈ ਨਹੀਂ ਖੜੀ ਕਿ ਮੈਂ 1984 ਦਾ ਕਰਨਾ ਉਹ ਕਰਨਾ, ਮੈਂ ਉਹ ਕਰ ਦਿਖਾਇਆ। ਉਹ ਮਤਾ 1984 ਦਾ ਜੋ ਨਸਲ ਖੁਸ਼ੀ ਸੀ, ਮੈਂ ਪਾਸ ਕਰਾਇਆ ਅਸੈਂਬਲੀ ਦੇ ਸੈਨੇਟ 'ਚ। ਮੈਂ ਸਿਰਫ ਉਹਨੂੰ ਇੰਟਰੋਡਿਊਸ ਨਹੀਂ ਕੀਤਾ, ਉਹਨੂੰ ਪੂਰੇ ਤੌਰ ਤੇ ਪਾਸ ਹੋਇਆ। ਕੈਲੀਫੋਰਨੀਆ 'ਚ ਸਾਰਿਆਂ ਨੇ ਇਹ ਸਹਿਮਤ ਕੀਤੀ ਹੈ ਕਿ ਜੋ ਹੋਇਆ ਸੀ 1984 'ਚ ਉਹ ਇੱਕ ਨਸਲ ਖੁਸ਼ੀ ਸੀ। ਇਹ ਰੈਪਰੈਜ਼ੈਂਟੇਸ਼ਨ ਦੀ ਤਾਕਤ ਆ। ਹੁਣ ਜਦ ਸਾਡੇ ਕਮਿਊਨਿਟੀ ਨਾਲ ਟ੍ਰਾਂਸਨੈਸ਼ਨਲ ਆਪਰੇਸ਼ਨ ਦੀ ਧੋਖਾ ਹੋ ਰਿਹਾ ਸੀ, ਮੈਂ ਉਹ ਵੀ ਬਿੱਲ ਇੰਟਰੋਡਿਊਸ ਕੀਤੀ। ਬੜੀ ਮਿਹਨਤ ਕੀਤੀ, 2 ਸਾਲ ਲੱਗੇ ਮੇਰੇ। ਪਹਿਲਾਂ ਤਾਂ ਉਹ ਬਿੱਲ ਉਹਨਾਂ ਨੇ ਅਪਰੋਪਰੀਏਸ਼ਨ ਕਮੇਟੀ 'ਚ ਹੀ ਮਾਰਤਾ ਸੀ, ਪਰ ਮੈਂ ਹਿੰਮਤ ਨਹੀਂ ਹਾਰੀ, ਫਿਰ ਇੰਟਰੋਡਿਊਸ ਕਰਾਈ ਤੇ ਇਸ ਸਾਲ ਪੂਰੇ ਅਸੈਂਬਲੀ ਤੇ ਸੈਨੇਟ ਨੇ ਉਹ ਪਾਸ ਕਰਾਈ ਸੀ। ਅਫਸੋਸ ਕਿ ਜਦੋਂ ਗਵਰਨਰ ਨੇ ਉਹ ਬਿੱਲ ਵੀਟੋ ਕੀਤੀ ਸੀ, ਪਰ ਸਾਧ ਸੰਗਤ ਜੀ, ਸਾਡੀ ਲੜਾਈ ਬਹੁਤ ਵੱਡੀ ਆ। ਆਪਾਂ ਹੁਣ ਵੀ ਨਹੀਂ ਹਾਰਨਾ। ਆਪਾਂ ਸਾਡੀ ਇਹੀ ਤਾਕਤ ਆ ਕਿ ਸਾਰਿਆਂ ਜੁੜ ਕੇ ਇਹ ਕੰਗਰੈਸ਼ਨਲ ਦੀ ਜੋ ਸੀਟ ਆ ਉਹ ਹਾਸਲ ਕਰਨੀ ਆ। ਇਹ ਬਹੁਤ ਜ਼ਰੂਰੀ ਆ, ਕਿਉਂਕਿ ਮੈਂ ਇੱਥੇ ਖੜ ਕੇ ਤੁਹਾਨੂੰ ਸਿਰਫ ਸਪੀਚਾਂ ਨਹੀਂ ਦੇਣ ਲਈ ਆਈ ਹਾਂ, ਮੈਂ ਕੁਝ ਕਰ ਦਿਖਾਉਣਾ ਚਾਹੁੰਦੀ ਹਾਂ। ਮੈਂ ਇੱਥੇ ਖੜ ਕੇ ਇਲੈਕਸ਼ਨ ਤੋਂ ਪਹਿਲਾਂ ਆਖਿਆ ਸੀ ਕਿ ਮੈਂ 1984 ਦੀ ਨਸਲ ਖੁਸ਼ੀ ਦੀ ਮਤਾ ਪਾਸ ਕਰਾਉਣਾ ਸੀ, ਤੇ ਮੈਂ ਉਹ ਕਰ ਦਿਖਾਤਾ। ਤੇ ਮੈਂ ਹੁਣ ਖੜੀ ਹਾਂ ਕਾਂਗਰਸ ਲਈ। ਹੁਣ ਮੈਂ ਕੈਂਪੇਨ ਚਲਾਈ ਆ ਤੇ ਵਾਹਿਗੁਰੂ ਦੀ ਕਿਰਪਾ ਦੇ ਨਾਲ ਬਹੁਤ ਸਪੋਰਟ ਮੇਰੇ ਨਾਲ ਆ ਰਹੀ ਆ। ਇਹ ਮੌਕਾ ਅਸੀਂ ਜ਼ਰੂਰ ਹਾਸਲ ਕਰਨਾ ਆ।
ਸਾਰਿਆਂ ਦੀ ਜੁੜ ਕੇ ਹਾਸਲ ਕਰਨਾ ਆ ਤੇ ਸਾਰਿਆਂ ਨੂੰ ਬਹੁਤ ਬਹੁਤ ਅੱਜ ਦਿਨ ਦੀਆਂ ਵਧਾਈਆਂ ਤੇ ਸਾਰਿਆਂ ਨੂੰ ਬਹੁਤ ਸ਼ੁਕਰੀਆ ਦਾ ਜਿਨ੍ਹਾਂ ਨੇ ਸਪੋਰਟ ਕੀਤਾ ਮੇਰਾ। ਇੱਥੋਂ ਹੀ ਅਰਦਾਸ ਕੀਤੀ ਸੀ ਉਸ ਰਾਤ ਜਿਸ ਦਿਨ ਮੈਂ ਪਹਿਲੀ ਵਾਰ ਅਸੈਂਬਲੀ 'ਚ ਜਿੱਤੀ ਸੀ ਤੇ ਵਾਹਿਗੁਰੂ ਦੀ ਕਿਰਪਾ ਕਰਕੇ ਇੱਥੋਂ ਹੀ ਅਰਦਾਸ ਜਾਵੇਗੀ ਜਦੋਂ ਅਸੀਂ ਕਾਂਗਰਸ ਦੀ ਸੀਟ ਵੀ ਹਾਸਲ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਸਮੀਤ ਕੌਰ ਬੈਂਸ ਦਾ ਬਹੁਤ ਬਹੁਤ ਧੰਨਵਾਦ। ਉਹਨਾਂ ਨੇ ਆਪ ਜੀ ਨੂੰ ਦੱਸਿਆ ਕਿ ਕਿਸ ਤਰ੍ਹਾਂ ਉਹਨਾਂ ਨੇ ਪ੍ਰਾਪਤੀਆਂ ਕੀਤੀਆਂ ਹਨ। ਹੁਣ ਮੈਂ ਬੇਨਤੀ ਕਰਾਂਗਾ ਛੋਟੀ ਗੁੱਡੀ ਪਰੀ ਬੜਾ ਚਾਅ ਸੀ ਕਿ ਮੈਂ ਮੇਅਰ ਨੂੰ ਇੰਟਰੋਡਿਊਸ ਕਰਾਂ। ਸ਼ੀ ਵਾਂਟਸ ਟੂ ਇੰਟਰੋਡਿਊਸ ਦ ਮੇਅਰ ਆਫ ਬੇਕਰਸਫੀਲਡ, so I gave her opportunity to do that. I want her to come over here on the stage and she has a little speech in English and in Punjabi. Let's go ahead. Then after that, after the mayor, I would like Manpreet to translate for mayor. Then ਉਸ ਤੋਂ ਬਾਅਦ ਨਾਜਰ ਸਿੰਘ ਕੋਨਰ ਆਪ ਜੀ ਨੇ ਕੁਝ ਮਿੰਟ ਵਾਸਤੇ ਸੰਬੋਧਨ ਕਰਨਗੇ। ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਏਕ ਓਂਕਾਰ। ਏਕ ਓਂਕਾਰ ਦਾ ਅਰਥ ਕਰਨ ਦੇ ਲਈ ਪੂਰੀ ਜ਼ਿੰਦਗੀ ਵੀ ਥੋੜੀ ਹੈ ਤੇ ਫਿਰ ਵੀ ਇਸ ਦਾ ਅਰਥ ਪੂਰਾ ਨਹੀਂ ਹੁੰਦਾ, ਪਰ ਇਸ ਵਿੱਚ ਵਿਸ਼ਵਾਸ ਕਰਨਾ ਬਹੁਤ ਸੌਖਾ ਹੈ। ਸਿੱਖ ਧਰਮ ਇਸ ਤੋਂ ਹੀ ਬਣਿਆ ਹੈ ਤੇ ਇਸ ਵਿੱਚ ਵੀ ਮੰਨਦਾ ਹੈ ਕਿ ਰੱਬ ਇੱਕ ਹੈ, ਚਾਹੇ ਤੁਸੀਂ ਉਸ ਨੂੰ ਕਿਸੇ ਵੀ ਨਾਮ ਨਾਲ ਯਾਦ ਕਰੋ। ਅਸੀਂ ਕਿਸੇ ਵੀ ਧਰਮ ਨੂੰ ਬੁਰਾ ਨਹੀਂ ਕਹਿੰਦੇ ਤੇ ਨਾ ਹੀ ਉਸ ਨੂੰ ਬਦਲਣ ਲਈ ਮਜਬੂਰ ਕਰਦੇ ਹਾਂ। ਸਿੱਖ ਧਰਮ ਇੱਕ ਵੱਖਰਾ ਧਰਮ ਹੈ ਤੇ ਇਹ ਇੱਕ ਵਾਹਿਗੁਰੂ ਤੇ ਵਿਸ਼ਵਾਸ ਰੱਖਦਾ ਹੈ। ਅੱਜ ਸੰਗਤ ਵਿੱਚ ਮੇਰ ਗੋ ਆਏ ਹਨ। Dignitaries. Whenever we hear the word mayor, we assume it's someone who speaks facts but never fulfills them. Mayor Go, though, is not that type of person. You all know me very well and love me very much, so please hear my speech carefully. I've met the mayor many times through my recent internship with the city and currently serving on the Bakersfield Youth Commission. Each time that I've met her, she treated me like a colleague, not as a student, the same way we love someone and care for someone. She isn't just the mayor of Bakersfield, but someone who respects diversity. Mayor Go waits in line with the rest of the Sangat to do Matha Tek instead of being escorted to the front, cutting everyone. That's what makes her exceptional. Please join me to welcome the Honorable Mayor of Bakersfield, Karen Go. Mayor, if you could please come up to the stage and speak a few words. Vaheguru Ji Ka Khalsa, Vaheguru Ji Ki Fateh. Waheguru Ji Ka Khalsa, Waheguru Ji Ki Fateh. It is my honor to join you today to celebrate the 556th birth anniversary of Guru Nanak Dev Ji. ਮੇਅਰ ਗੋ ਕਹਿੰਦੇ ਕਿ ਵੀ ਇਹਨਾਂ ਨੂੰ ਬਹੁਤ ਮਾਣ ਹੈ ਕਿ ਵੀ ਅੱਜ ਇਹ ਸੰਗਤ ਨਾਲ ਜੁੜ ਸਕਦੇ ਨੇ ਗੁਰੂ ਨਾਨਕ ਸਾਹਿਬ ਜੀ ਦੇ ਪ੍ਰਕਾਸ਼ ਨੂੰ ਮਨਾਉਣ ਲਈ। Jaspreet, thank you so much for your kind words. I will say that back to you. Thank you for your service to our community. ਮੇਅਰ ਗੋ ਕਹਿੰਦੇ ਕਿ ਵੀ ਜਸਪ੍ਰੀਤ ਦਾ ਬਹੁਤ ਧੰਨਵਾਦ ਕਿ ਵੀ ਕਿੰਨੇ ਮਿੱਠੇ ਲਫ਼ਜ਼ਾਂ ਨਾਲ ਮੇਅਰ ਨੂੰ ਇਹਨਾਂ ਨੇ ਸਨਮਾਨਿਤ ਕੀਤਾ ਤੇ ਕਹਿੰਦੇ ਕਿ ਵੀ ਮੈਂ ਵੀ ਉਹੀ ਮੋੜਦੀ ਹਾਂ ਕਿ ਵੀ ਜਸਪ੍ਰੀਤ ਵੀ ਇੱਕ ਸੇਵਾ ਨਿਭਾ ਰਹੇ ਨੇ। ਜਿਵੇਂ ਉਹਨਾਂ ਨੇ ਕਿਹਾ ਉਹ ਬੇਕਰਸਫੀਲਡ ਯੂਥ ਕਮਿਸ਼ਨ ਤੇ ਨੇ। ਜਿਹੜੀ ਸਾਡੀ ਯੂਥ ਕਮਿਸ਼ਨ ਹੈ ਮੈਂ ਥੋੜਾ ਜਿਹਾ ਦੱਸੂਗੀ। ਉਹ ਇੱਕ ਸਿਟੀ ਕਾਉਂਸਲ ਜੂਨੀਅਰ ਸਿਟੀ ਕਾਉਂਸਲ ਆ ਜਿਹਦੇ ਵਿੱਚ ਬੱਚਿਆਂ ਨੂੰ ਸੇਵਾ ਨਿਭਾਉਣ ਦਾ ਮੌਕਾ ਮਿਲਦਾ ਤੇ ਸਿਟੀ ਗਵਰਨਮੈਂਟ ਬਾਰੇ ਸਿੱਖਣ ਦਾ ਮੌਕਾ ਮਿਲਦਾ। Jasmine talked about unity and how we are all equal. ਜਸਪ੍ਰੀਤ ਨੇ ਗੱਲ ਕੀਤੀ ਕਿ ਵੀ ਜਸਮਿਨ ਨੇ ਗੱਲ ਕੀਤੀ ਕਿ ਆਪਾਂ ਸਾਰੇ ਇੱਕ ਆ, ਇੱਕ ਓਂਕਾਰ ਦੇ। And indeed, today as we gathered, let's reflect on what the Guru talked about all of us being equal. ਐਂਡ ਅੱਜ ਕਹਿੰਦੇ ਕਿ ਜਿਵੇਂ ਅੱਜ ਆਪਾਂ ਇਕੱਠੇ ਹੋਏ ਆ ਆਪਾਂ ਨੂੰ ਉਸੇ ਚੀਜ਼ ਬਾਰੇ ਰਿਫਲੈਕਸ਼ਨ ਵੀ ਤੇ ਸੋਚਣਾ ਚਾਹੀਦਾ ਕਿ ਵੀ ਆਪਾਂ ਕਿਸ ਮੌਕੇ ਤੇ ਅੱਜ ਜੁੜੇ ਆ। And I see on this beautiful display, it talks about the one light.
ਤੇ ਅੱਜ ਜਿਹੜੀ ਆਪਾਂ ਗੱਲ ਕਰ ਰਹੇ ਹਾਂ ਕਿ ਵੀ ਇੱਕ ਵਨ ਲਾਈਟ, ਜਿਹੜੀ ਇੱਕ ਰੋਸ਼ਨੀ ਹੁੰਦੀ ਆ, ਇੱਕ ਆਪਣੀ ਆਪਾਂ ਕਹਿ ਸਕਦੇ ਹਾਂ ਗੁਰੂਆਂ ਦੇ ਵਿੱਚ ਜਿਹੜੀ ਇੱਕ ਜੋਤ ਹੁੰਦੀ ਆ। I'm so grateful for the Sikh community that is being a light to our community. ਕਹਿੰਦੇ ਕਿ ਵੀ ਮੈਨੂੰ ਬਹੁਤ ਧੰਨਵਾਦ ਆ ਕਿ ਦਿਲ ਦੇ ਵਿੱਚ ਮੈਨੂੰ ਉਹੀ ਮਹਿਸੂਸ ਹੁੰਦਾ ਕਿ ਵੀ ਜਦੋਂ ਸਿੱਖ ਸੰਗਤ ਦੇ ਨਾਲ ਜੁੜਦੇ ਆ ਕਿ ਵੀ ਉਹਨਾਂ ਨੂੰ ਸਿੱਖ ਸੰਗਤ ਦੇ ਨਾਲ ਜੁੜਨ ਦਾ ਮੌਕਾ ਮਿਲਦਾ ਵਾ, ਉਹਦੇ ਲਈ ਬਹੁਤ ਧੰਨਵਾਦੀ ਨੇ। There's so many different areas in which our Sikh friends are being lights to Bakersfield and to Kern County. ਸਿੱਖ ਭਾਈਚਾਰੇ ਦਾ ਕਿੰਨੇ ਹੀ ਵੱਖਰੇ ਵੱਖਰੇ ਤਰ੍ਹਾਂ ਦੇ ਵਿੱਚ ਆਪਣੀ ਬੇਕਰਸਫੀਲਡ ਅਤੇ ਕਰਨ ਕਾਉਂਟੀ ਦੇ ਜਿਹੜੀ ਕਮਿਊਨਿਟੀ ਦੇ ਵਿੱਚ ਆਪਾਂ ਹਿੱਸੇਦਾਰ ਆ ਅਤੇ ਸੇਵਾ ਵੱਖਰੇ ਵੱਖਰੇ ਤਰੀਕਿਆਂ ਨਾਲ ਨਿਭਾ ਰਹੇ ਹਾਂ। You're being lights to our community in agriculture. ਤੁਸੀਂ ਫਾਰਮਿੰਗ ਐਗਰੀਕਲਚਰ ਨੂੰ ਲੈ ਕੇ ਖੇਤੀ ਦੇ ਵਿੱਚ ਤੁਸੀਂ ਇੱਕ ਜੋਤ ਹੋ। You're being lights to our community in transportation. ਤੁਸੀਂ ਟਰੱਕਿੰਗ ਟਰਾਂਸਪੋਰਟੇਸ਼ਨ ਦੇ ਵਿੱਚ ਇੱਕ ਜੋਤ ਹੋ। You're being lights to our community in business. ਤੁਸੀਂ ਬਿਜ਼ਨਸ ਜਿਹੜੇ ਭਾਵੇਂ ਵੱਡੇ ਛੋਟੇ ਹਜੇ ਗਰੋ ਕਰ ਰਹੇ ਨੇ ਉਹਦੇ ਵਿੱਚ ਇੱਕ ਜੋਤ ਹੋ। When there is a need, such as recently with the food distribution, you are being lights and servants to our community. ਜਦੋਂ ਆਪਣੇ ਭਾਈਚਾਰੇ ਨੂੰ ਲੋੜ ਪੈਂਦੀ ਆ, ਜਦੋਂ ਕੋਈ ਵੀ ਆਪਣੀ ਕਮਿਊਨਿਟੀ ਦੇ ਵਿੱਚ ਐਮਰਜੈਂਸੀ ਹੁੰਦੀ ਆ, ਜਿੱਦਾਂ ਕਿ ਰੀਸੈਂਟਲੀ ਆਪਣੀ ਸੰਗਤ ਨੂੰ ਪਤਾ ਵਾ ਕਿ ਵੀ ਜਿਹੜੇ EBT ਬੈਨੀਫਿਟ ਖਤਮ ਹੋ ਗਏ ਸੀ, ਰੋਕੇ ਗਏ ਸੀਗੇ, ਉਦੋਂ ਆਪਣੀ ਬੇਕਰਸਫੀਲਡ ਟਰੱਕਰਸ ਐਸੋਸੀਏਸ਼ਨ ਨੇ ਜੁੜ ਕੇ ਕਿਹਾ ਕਿ ਵੀ ਅਸੀਂ ਆਪਣੇ ਟਰੱਕ ਪ੍ਰੋਵਾਈਡ ਕਰਾਂਗੇ ਤਾਂ ਕਿ ਉਹ ਸੇਵਾ ਨਿਭਾ ਸਕਦੇ ਨੇ, ਤਾਂ ਕਿ ਹਰੇਕ ਕੋਨੇ ਦੇ ਵਿੱਚ ਕਰਨ ਕਾਉਂਟੀ ਦੇ ਵਿੱਚ ਫੂਡ ਆਪਣੇ ਫੂਡ ਬੈਂਕ ਤੋਂ ਪਹੁੰਚ ਸਕੇ। So let us celebrate today the Guru's wonderful teaching to be lights, to be unified, and to serve one another. ਸੋ ਅੱਜ ਆਪਾਂ ਉਸੇ ਸੇਵਾ ਦੇ ਵਿੱਚ ਉਹੀ ਗੁਰੂ ਨਾਨਕ ਸਾਹਿਬ ਜੀ ਦੇ ਸਿੱਖਿਆ ਦੇ ਅੰਦਰ ਆਪਾਂ ਅੱਜ ਜੁੜੇ ਹਾਂ ਤੇ ਉਹੀ ਆਪਾਂ ਅੱਗੇ ਤੁਰ ਲੈ ਕੇ ਜਾਈਏ। So on behalf of the City of Bakersfield, our Vice Mayor, and our Youth Commissioner, Jasmine, it is my honor to be able to present this certificate. ਸੋ ਆਪਣੇ ਸਿਟੀ ਆਫ ਬੇਕਰਸਫੀਲਡ ਵੱਲੋਂ ਇੱਕ ਅਫੀਸ਼ੀਅਲ ਰੈਕਗਨੀਸ਼ਨ ਮੇਰੇ ਵੱਲੋਂ ਐਜ਼ ਤੁਹਾਡੇ ਵਾਈਸ ਮੇਅਰ ਮੇਅਰ ਗੋ ਅਤੇ ਸਾਡੀ ਯੂਥ ਕਮਿਸ਼ਨਰ ਕੌਰ ਦੇ ਵੱਲੋਂ ਅਸੀਂ ਗੁਰਦੁਆਰੇ ਦੀ ਸਾਰੀ ਸੇਵਾ ਅਤੇ ਕਮੇਟੀ ਨੂੰ ਸਨਮਾਨਿਤ ਕਰਨਾ ਚਾਹਾਂਗੇ। Leaders of the community, would you please come up? Thank you so much. ਸਾਧ ਸੰਗਤ ਜੀ, ਜਦ ਸਾਡੇ ਬੱਚੇ ਕੁਝ ਕਰ ਦਿਖਾਉਂਦੇ ਹਨ ਨਾ ਤੇ ਮਨ ਨੂੰ ਬੜੀ ਖੁਸ਼ੀ ਹੁੰਦੀ ਹੈ। ਪਰ ਇੱਥੇ ਇੱਕ ਗੱਲ ਮੈਂ ਕਹਿਣੀ ਚਾਹੁੰਦਾ ਹਾਂ, ਐਡਵਾਈਸ, ਕਿ ਜਦੋਂ ਪੰਜਾਬ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਆਇਆ ਸੀ ਨਾ, 12 ਮਿਸਲਾਂ ਸਨ ਤੇ 12 ਮਿਸਲਾਂ ਦਾ ਇੱਕ ਦੂਜੇ ਦੇ ਨਾਲ ਬਹੁਤ ਵਿਰੋਧ ਸੀ। ਪਰ ਜਦ ਉਹ 12 ਮਿਸਲਾਂ ਇਕੱਤਰ ਹੋ ਗਈਆਂ ਤੇ ਫਿਰ ਸਿੱਖ ਰਾਜ ਕਾਇਮ ਹੋ ਗਿਆ। ਸਾਧ ਸੰਗਤ ਜੀ, the city of Mayor, 3 things I have to say. Large improvement of the city. Number 2, humbleness. Number 3, treat everyone equally. Doesn't matter which race they belong to, what color they are, who they are, treat them so well. So we really thankful to her. She comes every year and speak for us. If we need any help, she always there. ਹੁਣ ਮੈਂ ਬੇਨਤੀ ਕਰਾਂਗਾ
ਸਰਦਾਰ ਨਾਜਰ ਸਿੰਘ ਕੂਨਰ ਜੀ ਨੂੰ ਉਸ ਸਟੇਜ ਤੇ ਆਉਣ ਤੇ 2-4 ਮਿੰਟ ਵਾਸਤੇ ਸੰਗਤਾਂ ਨੂੰ ਸੰਬੋਧਨ ਕਰਨ। ਤੇ ਉਸ ਤੋਂ ਬਾਅਦ ਪੰਜਾਬੀ ਰੇਡੀਓ ਦੇ ਡਾਇਰੈਕਟਰ ਭਾਈ ਸਾਹਿਬ ਰਾਜਕਰਨ ਸਿੰਘ ਉਹ ਵੀ ਆਪ ਜੀ ਨਾਲ ਵਿਚਾਰ ਸਾਂਝੇ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਥੈਂਕ ਯੂ ਡਾਕਟਰ ਸਾਹਿਬ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਸਮੂਹ ਸਾਧ ਸੰਗਤ ਨੂੰ ਗੁਰੂ ਨਾਨਕ ਸਾਹਿਬ ਦੇ ਜਨਮ ਦਿਨ ਦੀ ਲੱਖ ਲੱਖ ਵਧਾਈ ਹੋਵੇ। ਗੁਰੂ ਪਿਆਰਿਓ, ਗੱਲਾਂ 2-3 ਹੀ ਕਰਨੀਆਂ ਨੇ, ਮਿੰਟ ਵੀ 5 ਤੋਂ ਘੱਟੇ ਹੀ ਲੈਣੇ ਨੇ। ਪਹਿਲੀ ਗੱਲ ਜਿਹੜੀ ਕਰਨੇ ਵਾਲੀ ਆ ਉਹ ਇਹ ਹੈ, ਯੂਨਿਟੀ ਦੀ ਗੱਲ ਹੋਈ ਹੈ ਇੱਥੇ ਸਟੇਜ ਤੇ। ਅਮਰੀਕਾ ਦੇ ਵਿੱਚ ਜਿਹੜੀ ਪੋਲਿਟਿਕਸ ਹੈ ਉਹ ਬੜੀ ਸਸਤੀ ਹੈ, ਸਾਡੇ ਦੇਸ਼ ਦੇ ਵਿੱਚ ਬੜੀ ਮਹਿੰਗੀ ਹੈ। ਉੱਥੇ ਪੋਲੀਟੀਸ਼ੀਅਨ ਬੋਰੀਆਂ ਮੰਗਦੇ ਨੇ ਨੋਟਾਂ ਦੀਆਂ, ਇੱਥੇ ਪਹਿਨੀਆਂ ਨਾਲ ਸਰ ਜਾਂਦਾ ਹੈ। ਇਮਾਨਦਾਰੀ ਹੈ ਇਹਨਾਂ ਲੋਕਾਂ ਦੇ ਵਿੱਚ। ਸਾਡੀ ਕਮਿਊਨਿਟੀ 6 ਗੁਣਾ ਐਕਸਪੋਜ਼ ਹੁੰਦੀ ਹੈ। ਇਹਨਾਂ ਨੇ ਜਿਹੜਾ ਸਰਵੇਖਣ ਕੀਤਾ ਉਹ ਇਹ ਕੀਤਾ ਵੀ ਜਿੱਥੇ ਅਸੀਂ ਖੜੇ ਆ 6 ਲੱਗਦੇ ਆ, ਜਿਹੜੀ ਬਹੁਤ ਵਧੀਆ ਚੀਜ਼ ਹੈ। ਡੈਮੋਕ੍ਰੈਟ ਐਂਡ ਰਿਪਬਲਿਕਨ ਦੋ ਹੀ ਪਾਰਟੀਆਂ ਨੇ, ਦੋਨਾਂ ਦੇ ਵਿੱਚ ਹਿੱਸਾ ਲੈਣਾ ਚਾਹੀਦਾ। ਜਿਵੇਂ ਮੇਰੀਆਂ ਦੋਵੇਂ ਬੇਟੀਆਂ ਮਨਪ੍ਰੀਤ ਤੇ ਜਸਮੀਤ ਦੋਨੇ ਡੈਮੋਕ੍ਰੈਟ ਪਾਰਟੀ ਦੇ ਵਿੱਚ ਨੇ, ਮੈਂ ਆਪ ਰਿਪਬਲਿਕਨ ਪਾਰਟੀ ਦੇ ਵਿੱਚ ਹਾਂ। ਅਸੀਂ ਆਟੇ ਦੇ ਲੂਣ ਦੇ ਬਰਾਬਰ ਆ, ਇੱਥੇ ਬਹੁਤ ਥੋੜੀ ਗਿਣਤੀ ਆ ਸਾਡੀ। ਸਾਨੂੰ ਦੋਨੇ ਪਾਸੇ ਰੱਖਣਾ ਚਾਹੀਦਾ, ਪਰ ਇੱਕ ਬ੍ਰਿਜ ਬਣਨਾ ਚਾਹੀਦਾ ਵਿੱਚ ਦੋਨਾਂ ਦੇ। ਭਿੜਨਾ ਨਹੀਂ ਚਾਹੀਦਾ ਆਪਸ ਵਿੱਚ। ਭਿੜ ਕੇ ਕੀ ਫਾਇਦਾ, ਆਪਾਂ ਕੀ ਖੱਟ ਲਾਂਗੇ। ਜੇ ਇਹਨਾਂ ਨੂੰ ਪਤਾ ਲੱਗ ਗਿਆ ਵੀ ਇਹ ਵੰਡੇ ਹੋਏ ਆ, ਫਿਰ ਉਹਨਾਂ ਕੀ ਕੰਮ ਕਰਨਗੇ। ਇਹਨਾਂ ਦੇ ਰਿਲੀਜ਼ ਜਿਵੇਂ ਇੱਕ ਹੋਣਾ ਚਾਹੀਦਾ ਸਾਨੂੰ। ਜਿਵੇਂ ਗੁਰਦੁਆਰਾ ਸਾਹਿਬਾਨ ਦੀਆਂ ਫਰਿਜ਼ਨੋਂ ਦੇ ਵਿੱਚ ਇੱਕ ਕਮੇਟੀ ਬਣੀ ਹੋਈ ਹੈ, ਇਲੇ ਬਣੀ ਹੋਈ ਹੈ, ਉਹ ਸਾਰਿਆਂ ਨੂੰ ਤਾਲਮੇਲ ਰੱਖਦੀ ਹੈ। ਇੱਥੇ ਬੇਕਰਸਫੀਲਡ ਦੇ ਵਿੱਚ ਵੀ ਇੱਕ ਸਾਂਝੀ ਕਮੇਟੀ ਬਣਨੀ ਚਾਹੀਦੀ ਹੈ। ਜਿਵੇਂ ਡਾਕਟਰ ਸਾਹਿਬ ਕਹਿੰਦੇ ਸੀ, ਸਾਰੀਆਂ ਸਮੱਸਿਆਵਾਂ ਦੋਨੇ ਪਾਸਿਓਂ ਹੱਲ ਕਰਵਾਉਣੀਆਂ ਨੇ। ਹੁਣ ਇਹਨਾਂ ਨੂੰ ਆਪਣੀ ਲੋੜ ਹੈ। ਮੈਨੂੰ 45 ਸਾਲ ਹੋ ਗਏ ਇੱਥੇ ਰਹਿੰਦੇ ਨੂੰ। ਪਹਿਲੇ 10 ਸਾਲ ਬਿਲਕੁਲ ਲੋੜ ਨਹੀਂ ਸੀ, ਆਪਾਂ ਲੱਭਦੇ ਰਹਿੰਦੇ ਸੀ ਵੀ ਕਦੇ ਸਾਨੂੰ ਇਹ ਬੁਲਾਉਣ। ਹੁਣ ਇਹ ਸਾਨੂੰ ਆਪ ਬੁਲਾਉਂਦੇ ਆ। ਇੱਥੇ ਦੇ ਜਿਹੜੇ ਲੋਕ ਹੈ, ਇੱਕ ਤਾਂ ਇਹਨਾਂ ਨੂੰ ਪਤਾ ਵੀ ਇਹਨਾਂ ਦੀ ਜੇਬ ਬੜੀ ਡੂੰਘੀ ਹੈ, ਪੈਸੇ ਆ ਇਹਨਾਂ ਕੋਲ। ਹੋਰ ਕੋਈ ਪੈਸੇ ਨਹੀਂ ਦਿੰਦਾ ਜਿੰਨੇ ਆਪਾਂ ਦਿੰਦੇ ਆ ਫੰਡ ਰੇਜ਼ਿੰਗਾਂ ਤੇ। ਕਿਰਨ ਗੋ ਨੋਜ਼ her biggest election supporters are Punjabi, and she love Punjabis, and I always have disagreement with her that we support you but you treat everybody same, even our opponents. She said, I'm not a mayor for 1 or 2 person, I'm mayor for everybody. ਇੱਥੇ ਦਾ ਕਰੈਕਟਰ, ਇੱਥੇ ਦਾ ਚਰਿੱਤਰ ਆ ਹੈ। Mayor Gove, we want to give a message to President Trump. 6,000 drivers are sitting at home with panic, with fear. We need truckers to haul perishable goods from California to East. And we are hard-working people. They got permit, now they are not going to the scale that ICE will stop them. 2 weeks ago, we made a resolution to David Baldaho that he will talk to President Trump personally, that have a little better treatment on Punjabis. We are proven people. We fought World War II with British people. We jump in the chimneys of the ships and gave our lives for the British. We are tested people for you guys. So please don't treat us the way it's being treated. Have little mercy on hard-working people. And we need the labor. You see us working in the farm. You see the hospitals, nurses are working day and night. And you see the truckers working 24 hours. It is not easy money from trucking. It is very hard money. We call in Punjabi, sap di siri to paise labne wali gall hai. It is hard. There is nobody want to do that kind of job. Punjabis been in the trucking industry in India and Calcutta.
they made over there, here they will make it. So if there is any immigration overhaul which we need in this country, being a Republican member, I recommend you to send the message from our community from Bakersfield that treat Punjabis a little better way. Thank you very much. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੁੰਦਰ ਸਾਹਿਬ ਦਾ ਬਹੁਤ ਬਹੁਤ ਧੰਨਵਾਦ। Is enough. Finally, our community and few attorneys getting together next week in Stein Gurukar. They're going to talk about what can we do to help the truck drivers. So ਜਿੰਨੇ ਵੀ ਆਪਣੇ ਟਰੱਕ ਡਰਾਈਵਰ ਸੁਣਦੇ ਹੋਣ ਉਹਨਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਗੁਰਦੁਆਰਾ ਸਾਹਿਬ ਤੋਂ ਬਾਅਦ ਤੁਸੀਂ ਸਟਾਈਨ ਗੁਰੂ ਘਰ ਤੇ ਜਾਣਾ ਹੈ। ਉੱਥੇ ਜਾ ਕੇ ਤੁਸੀਂ ਸਭ ਕੁਝ ਡਿਸਕਸ ਕਰਨਾ ਹੈ, ਆਪਣੇ ਬਾਰੇ ਆਪਣੇ ਪ੍ਰੋਬਲਮ ਦੱਸਣੀਆਂ ਹਨ ਤਾਂ ਕਿ ਉਹ ਤੁਹਾਡੀ ਵੱਧ ਤੋਂ ਵੱਧ ਹੈਲਪ ਕਰ ਸਕਣ। ਕਿਉਂਕਿ ਕਮਿਊਨਿਟੀ ਲੀਡਰ ਹੋਣ ਦਾ ਫਾਇਦਾ ਤਾਂ ਹੀ ਹੈ, ਸਟੇਜਾਂ ਤੇ ਬੋਲਣ ਦਾ ਫਾਇਦਾ ਤਾਂ ਹੀ ਹੈ ਜੇ ਤੁਸੀਂ ਦੂਜਿਆਂ ਦੀ ਹੈਲਪ ਕਰ ਸਕੋ। ਜੇ ਤੁਸੀਂ ਦੂਜਿਆਂ ਦੀ ਹੈਲਪ ਨਹੀਂ ਨਾ ਕਰਦੇ ਉਹਦਾ ਕੋਈ ਫਾਇਦਾ ਨਹੀਂ। ਹੈਪੀਨੈਸ ਇਜ਼ ਕੰਸਿਸਟਿੰਗ ਆਫ ਲਿਵਿੰਗ ਫॉर ਅਦਰਸ। ਜੇ ਕੋਈ ਨਾ ਵਾਟ ਇਜ਼ ਹੈਪੀਨੈਸ? ਹੈਪੀਨੈਸ ਇਜ਼ ਹੈਲਪਿੰਗ ਅਦਰ ਪੀਪਲ। ਜੇ ਤੁਸੀਂ ਦੂਜਿਆਂ ਦਾ ਭਲਾ ਕਰਦੇ ਹੋ ਤੇ ਸਮਝ ਲਓ ਵੀ ਤੁਸੀਂ ਇੱਕ ਚੰਗੇ ਲੀਡਰ ਖਵਾਉਂਦੇ ਹੋ, ਨਹੀਂ ਤਾਂ ਫਿਰ ਹੌਲੀ ਹੌਲੀ ਉਹ ਇਨਸਾਨ ਪਖੰਡੀ ਬਣ ਜਾਂਦਾ ਹੈ। ਹੁਣ ਮੈਂ ਬੇਨਤੀ ਕਰਾਂਗਾ ਭਾਈ ਸਾਹਿਬ ਰਾਜਕਿਰਨ ਸਿੰਘ ਜੋ ਪੰਜਾਬੀ ਰੇਡੀਓ ਵੱਧ ਤੋਂ ਵੱਧ ਕੋਸ਼ਿਸ਼ ਕਰਦੇ ਹਨ, ਕਈ ਨੇ ਖਬਰਾਂ ਹਨ ਉਹ ਸਾਡੇ ਤੱਕ ਪਹੁੰਚਾਈਆਂ ਜਾਣ ਤੇ ਇਸ ਤੋਂ ਇਲਾਵਾ ਐਡਵਾਈਸ ਵੀ ਕਰਦੇ ਹਨ ਤੇ ਇਹਨਾਂ ਦੇ ਅਸੀਂ ਬਹੁਤ ਹੀ ਧੰਨਵਾਦੀ ਹਾਂ। ਰਾਜਕਿਰਨ ਸਿੰਘ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਵਿੱਤਰ ਹਜ਼ੂਰੀ ਵਿੱਚ ਸੁਭਾਈਮਾਨ ਸਾਧ ਸੰਗਤ ਜੀ ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸਾਰੇ ਜਾਣੇ ਗੁਰਦੁਆਰਾ ਸਾਹਿਬ ਵਿਲਸਨ ਰੋਡ ਬੇਕਰਸਫੀਲਡ ਵਿਖੇ ਇਕੱਤਰ ਹੋਏ ਆ। ਸਿੱਖ ਧਰਮ ਦੇ ਬਾਨੀ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਆਗਮਨ ਪੁਰਬ ਨੂੰ ਸਮਰਪਿਤ 25ਵਾਂ ਸਾਲਾਨਾ ਮਹਾਨ ਨਗਰ ਕੀਰਤਨ ਬੇਕਰਸਫੀਲਡ ਦੀ ਧਰਤੀ ਦੇ ਉੱਤੇ ਸਜਾਇਆ ਜਾ ਰਿਹਾ ਹੈ। ਆਪ ਸਭ ਨੂੰ, ਸਮੂਹ ਪ੍ਰਬੰਧਕਾਂ ਨੂੰ, ਸਮੂਹ ਸੇਵਾਦਾਰਾਂ ਨੂੰ ਇਸ ਪਵਿੱਤਰ ਦਿਹਾੜੇ ਦੀਆਂ, ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ ਹੋਣ। ਸਾਡੇ ਤੋਂ ਪਹਿਲਾਂ ਬਹੁਤ ਸਾਰੇ ਪਤਵੰਤੇ ਸੱਜਣ ਬੋਲ ਕੇ ਗਏ, ਇਲੈਕਟਿਡ ਅਧਿਕਾਰੀ, ਮੇਅਰ, ਵਾਈਸ ਮੇਅਰ, ਜਿਹੜੇ ਆ ਸਾਡੇ ਅਸੈਂਬਲੀ ਮੈਂਬਰ, ਉਹ ਸਾਰੇ ਜਾਣੇ ਜਿਹੜੇ ਇੱਥੇ ਬੋਲ ਕੇ ਗਏ ਆ। ਗੁਰੂ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਜਿਹੜੀ ਸਟੇਜ ਆ, ਇਹਦੇ ਵਿੱਚ ਆਪਣੀ ਇਹੀ ਕੋਸ਼ਿਸ਼ ਹੋਣੀ ਚਾਹੀਦੀ ਆ ਵੀ ਆਪਣੀ ਜਿਹੜੀ ਸੰਗਤ, ਆਪਣੀ ਜਿਹੜੀ ਕਮਿਊਨਿਟੀ ਆ, ਉਸ ਦਾ ਆਪਾਂ ਕਿੱਦਾਂ ਜਿਹੜਾ ਉਹ ਭਲਾ ਕਰ ਸਕਦੇ ਆ, ਕਿੱਦਾਂ ਉਸ ਨੂੰ ਅਪਲਿਫਟ ਕਰ ਸਕਦੇ, ਕਿੱਦਾਂ ਉਸ ਨੂੰ ਆਪਾਂ ਉੱਤੇ ਨੂੰ ਜਿਹੜਾ ਉਹ ਚੁੱਕ ਸਕਦੇ ਆ। ਗੁਰੂ ਨਾਨਕ ਦੇਵ ਮਹਾਰਾਜ ਜੀ ਨੇ 3 ਬੜੇ ਸਰਲ ਚੀਜ਼ਾਂ ਆਪਾਂ ਨੂੰ ਦੱਸ ਕੇ ਗਏ ਨੇ, ਕਿਰਤ ਕਰਨ ਦੀ, ਵੰਡ ਕੇ ਛਕਣ ਦੀ ਤੇ ਨਾਮ ਜਪਣ ਦੀ। ਕਿਰਤ ਕਰਨ ਦੇ ਵਿੱਚ ਆਪਾਂ ਕਈ ਵਾਰੀ ਹਚਕੋਲਾ ਖਾ ਜਾਂਦੇ ਆ, ਖੱਬੇ ਸੱਜੇ ਹੋ ਜਾਂਦੇ ਆ। ਆਪਾਂ ਹਰ ਇੱਕ ਚੀਜ਼ ਨੂੰ ਇੱਕੋ ਚੀਜ਼ ਦੇ ਨਾਲ ਹੀ ਜੋੜ ਕੇ ਦੇਖ ਲੈਂਦੇ ਵੀ ਚੱਲ ਇਹ ਵੀ ਕਿਸੇ ਨੇ ਕਰਨਾ ਸੀ, ਆਪਾਂ ਕਰ ਲਈਏ। ਪਰ ਸਿੱਖ ਸਿਧਾਂਤਾਂ ਦੇ ਨਾਲ ਜੁੜ ਕੇ ਆਪਾਂ ਨੂੰ ਮਿਲ ਕੇ ਜਿਹੜੀ ਉਹ ਕਿਰਤ ਵੱਲ ਨੂੰ ਜਿਹੜਾ ਉਹ ਵਧਣਾ ਪੈਣਾ ਆ। ਸੱਚੀ ਕਿਰਤ ਜਿਹੜੀ ਆ ਉਸ ਦੇ ਨਾਲ ਜਿਹੜਾ ਉਹ ਆਪਾਂ ਨੂੰ ਜੁੜਨਾ ਪੈਣਾ ਆ। ਜਿਹੜਾ ਕੋਈ ਵੀ ਗਲਤ ਕੰਮ ਹੋ ਰਿਹਾ ਉਸ ਤੋਂ ਆਪਾਂ ਨੂੰ ਪਰੇ ਹੋਣ ਦੀ ਜ਼ਰੂਰਤ ਆ। ਜਿੱਦਾਂ ਦਾ ਮਾਹੌਲ ਇਸ ਟਾਈਮ ਬਣਿਆ ਪਿਆ ਆ ਅਮਰੀਕਾ ਦੇ ਵਿੱਚ ਜਾਂ ਓਵਰਆਲ ਜਿੱਥੋਂ ਆਪਾਂ ਆਏ ਆ, ਜਿਸ ਮੁਲਕ ਨੂੰ ਛੱਡ ਕੇ ਆਏ ਆ, ਜੋ ਆਪਣੇ ਉੱਤੇ ਦਾਗ ਉੱਥੇ ਲਾਉਂਦੇ ਰਹੇ, ਆਪਾਂ ਉਹ ਕੰਮ ਇੱਥੇ ਨਾ ਕਰੀਏ। ਇਸ ਚੀਜ਼ ਦੇ ਲਈ ਆਪਾਂ ਨੂੰ ਬੜੀ ਸੁਹਿਰਦਤਾ ਦੇ ਨਾਲ ਜਿਹੜਾ ਉਹ ਸਮਝ ਕੇ ਜਿਹੜਾ ਉਹ ਚੱਲਣਾ ਪੈਣਾ। ਤੇ ਉਹ ਕੇਂਦਰ ਨੇ, ਉਹ ਥਾਂ ਆ ਜਿੱਥੇ ਅੱਜ ਆਪਾਂ ਸਾਰੇ ਜਾਣੇ ਇਕੱਤਰ ਹੋਏ ਆ। ਇੱਥੋਂ ਇਹ ਜਿਹੜੀ ਗੱਲ ਦਾ ਹੋਕਾ ਆ, ਵੱਧ ਤੋਂ ਵੱਧ ਜਿਹੜਾ ਉਹ ਆਪਾਂ ਦੇਣਾ ਆ ਵੀ ਜਿਹੜੀ ਸੱਚੀ ਪਵਿੱਤਰ ਹਾਰਡ ਵਰਕ ਆ ਉਹਦੇ ਨਾਲ ਆਪਾਂ ਜੁੜੀਏ। ਅੱਜ ਤੋਂ ਤੁਸੀਂ ਕੁਝ ਵਰੇ ਪਹਿਲਾਂ ਸਿੱਖਾਂ ਬਾਰੇ, ਪੰਜਾਬੀਆਂ ਬਾਰੇ ਕਿਤੇ ਵੀ ਪਾਸੇ ਗੱਲ ਸੁਣਦੇ ਸੀ, ਓਨੈਸਟ ਪੀਪਲ, ਹਾਰਡ ਵਰਕਰਸ, ਵੀ ਇਹਨਾਂ ਦੇ ਉੱਤੇ ਅਸੀਂ ਰਿਲਾਈ ਕਰ ਸਕਦੇ ਹਾਂ, ਇਹ ਉਹ ਕੌਮ ਦੇ ਨਾਲ ਜਾਣੇ ਜਾਂਦੇ ਸੀ। ਪਰ ਅਫਸੋਸ ਵਾਲੀ ਗੱਲ ਆ ਵੀ ਕਈਆਂ ਦੇ ਵਿੱਚ ਹੁਣ ਲਾਲਚ ਵਧਣ ਕਰਕੇ ਉਹਨਾਂ ਨੇ ਸਾਰੀ ਕਮਿਊਨਿਟੀ ਨੂੰ ਜਿਹੜਾ ਉਸ ਦੇ ਵਿੱਚ ਨਾਲ ਦੇ ਨਾਲ ਬਦਨਾਮ ਕਰ ਦਿੱਤਾ।
ਉਹਦੇ ਕਰਕੇ ਜਿਹੜੇ ਸਹੀ ਚੱਲ ਰਹੇ ਆ ਉਹਨਾਂ ਨੂੰ ਵੀ ਜਿਹੜੀਆਂ ਮੁਸ਼ਕਲਾਂ ਦਾ ਜਿਹੜਾ ਉਹ ਸਾਹਮਣਾ ਕਰਨਾ ਪੈ ਰਿਹਾ ਆ। ਸੋ ਇਹ ਜ਼ਰੂਰੀ ਆ ਵੀ ਆਪਾਂ ਇਹ ਹੋਕਾ ਬਾਰ-ਬਾਰ ਦਿੰਦੇ ਰਹੀਏ। ਪੰਜਾਬੀ ਰੇਡੀਓ USA ਵੱਲੋਂ ਮਹਾਰਾਜ ਦੀ ਕਿਰਪਾ ਦੇ ਨਾਲ ਆਪਾਂ ਇਹ ਕੋਸ਼ਿਸ਼ ਕਰਦੇ ਰਹਿੰਦੇ ਆ, ਕੋਸ਼ਿਸ਼ ਕਰਦੇ ਰਵਾਂਗੇ ਤੁਹਾਡੇ ਸਾਰਿਆਂ ਦੇ ਸਾਥ ਦੇ ਨਾਲ। ਜਿੱਦਾਂ ਤੁਸੀਂ ਪਿਛਲੇ 15 ਸਾਲਾਂ ਤੋਂ ਪੰਜਾਬੀ ਰੇਡੀਓ USA ਦਾ ਤੁਸੀਂ ਸਾਥ ਦੇ ਰਹੇ ਹੋ, ਆਉਂਦੇ ਵਰਿਆਂ ਦੇ ਵਿੱਚ ਵੀ, ਆਉਂਦੇ ਸਮੇਂ ਦੇ ਵਿੱਚ ਵੀ ਇਦਾਂ ਹੀ ਤੁਹਾਡੇ ਸਾਥ ਦੀ ਜਿਹੜੀ ਅਸੀਂ ਮੰਗ ਕਰਦੇ ਹਾਂ, ਅਸੀਂ ਚਾਹੁੰਦੇ ਹਾਂ ਵੀ ਤੁਸੀਂ ਇਦਾਂ ਹੀ ਸਾਥ ਦਿੰਦੇ ਰਹੋ ਤੇ ਗੁਰੂ ਮਹਾਰਾਜ ਆਪਾਂ ਨੂੰ ਆਸ਼ੀਰਵਾਦ ਦੇ ਕੇ ਆਪਣੇ ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ ਇਸ ਪਾਸੇ ਵੱਲ ਨੂੰ ਵਧੀਏ। ਬਾਕੀ ਵੰਡ ਕੇ ਜਦੋਂ ਛਕਣ ਦੀ ਗੱਲ ਆ, ਜਦੋਂ ਵੀ ਤੁਸੀਂ ਕਿਸੇ ਨਗਰ ਕੀਰਤਨਾਂ ਦੇ ਉੱਤੇ, ਹੋਰ ਸਮਾਗਮਾਂ ਦੇ ਉੱਤੇ ਜਾਂਦੇ ਆ ਤੇ ਜਿਹੜੇ ਲੰਗਰ ਨੇ, ਸੇਵਾਦਾਰ ਨੇ, ਵਲੰਟੀਅਰ ਨੇ, ਇਹ ਉਸੇ ਹੀ ਕੜੀ ਦੇ ਵਿੱਚੋਂ ਜੁੜੇ ਆ। ਨਾਮ ਜਪਣਾ, ਆਪਾਂ ਕੀਰਤਨ ਸੁਣਦੇ ਆ, ਗੁਰਜਸ ਸੁਣਦੇ ਆ, ਗੁਰ ਇਤਿਹਾਸ ਸੁਣਦੇ ਆ, ਉਸੇ ਦੇ ਨਾਲ ਜੁੜੇ ਆ। ਆਓ ਇਹ ਪ੍ਰਣ ਕਰੀਏ, ਤੁਹਾਈਆ ਜਿਹੜਾ ਉਹ ਕਰੀਏ ਵੀ ਗੁਰੂ ਮਹਾਰਾਜ ਆਪਾਂ ਨੂੰ ਇਹ ਆਸੀਸ ਦੇਵੇ, ਇਹ ਆਸ਼ੀਰਵਾਦ ਦੇਵੇ ਵੀ ਆਪਾਂ ਸੱਚੀ ਸੁੱਚੀ ਕਿਰਤ ਦੇ ਨਾਲ, ਉਸ ਦੇ ਨਾਲ ਨਾਮ ਜਪਣ ਦੇ ਨਾਲ ਤੇ ਵੰਡ ਛਕਣ ਦੇ ਨਾਲ ਜਿਹੜਾ ਉਹ ਜੁੜ ਸਕੀਏ। ਸੋ ਇੰਨੀਆਂ ਗੱਲਾਂ ਕਹਿੰਦੇ ਹੋਏ ਸਮਾਪਤੀ ਕਰਦੇ ਹਾਂ। ਗੱਜ ਕੇ ਫਤਿਹ ਬੁਲਾਇਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ ਜੀ ਹੁਣਾਂ ਦਾ ਬਹੁਤ ਬਹੁਤ ਧੰਨਵਾਦ। ਪਿਛਲੀ ਵਾਰੀ ਮੈਂ ਕਿਹਾ ਸੀ ਕਿ ਉਮਰ ਛੋਟੀ, ਵਿਚਾਰ ਬੜੇ ਗੂੜੇ ਹਨ, ਹਰ ਤਰ੍ਹਾਂ ਦੀ ਸਿੱਖਿਆ ਦਿੰਦੇ ਨੇ। ਕਈ ਵਾਰੀ ਇਹਨਾਂ ਨੂੰ ਸੁਣਨ ਦਾ ਮੌਕਾ ਮਿਲਦਾ ਹੈ ਤੇ ਬੜੀਆਂ ਸਿਆਣੀਆਂ ਗੱਲਾਂ ਕਰਦੇ ਨੇ। ਮਹਾਰਾਜ ਕਿਰਪਾ ਕਰੇ, ਇਹੋ ਜਿਹੇ ਬੁਲਾਰੇ ਜਾਂ ਲੀਡਰ ਸਾਨੂੰ ਚਾਹੀਦੇ ਹਨ ਜਿਹੜਾ ਕਿ ਸਾਡੀ ਕੌਮ ਦਾ ਕੁਛ ਨਾ ਕੁਛ ਕਰ ਸਕਣ। ਆਈਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਤੇ ਵੀ ਆਲ ਰਿਸਪੈਕਟ ਆਰ ਡਿਗਨੀਟਰੀਜ਼ ਐਂਡ ਥੈਂਕ ਯੂ ਸੋ ਮਚ ਅਗੇਨ। ਐਂਡ ਮੈਂ ਹੁਣ ਬੇਨਤੀ ਕਰਾਂਗਾ, ਸਾਡੇ ਕੋਲ ਗ੍ਰੇਟ ਸਕਾਲਰ ਫਰੋਮ ਇੰਡੀਆ ਭਾਈ ਸਾਹਿਬ ਭਾਈ ਅਮਰੀਕ ਸਿੰਘ ਜੀ ਚੰਡੀਗੜ੍ਹ ਵਾਲੇ, ਸੋ ਬੇਨਤੀ ਕਰਾਂਗੇ ਉਹਨਾਂ ਨੂੰ ਸਟੇਜ ਤੇ ਆਉਣ ਤੇ ਆ ਕੇ 12:40 ਤੱਕ ਉਹ ਆਪ ਜੀ ਨੂੰ ਕਥਾ ਦੁਆਰਾ ਨਿਹਾਲ ਕਰਨਗੇ। ਉਸ ਤੋਂ ਬਾਅਦ ਗਿਆਨੀ ਹਰਜੀਤ ਸਿੰਘ ਜੀ ਉਹ 15 ਮਿੰਟ ਵਾਸਤੇ ਕੀਰਤਨ ਕਰਨਗੇ ਤੇ ਉਸ ਤੋਂ ਬਾਅਦ ਸਮਾਪਤੀ ਹੋਵੇਗੀ। ਸੰਗਤਾਂ ਦੇ ਚਰਨਾਂ 'ਚ ਬੇਨਤੀ ਹੈ ਕਿ ਜੋ ਨਗਰ ਕੀਰਤਨ ਹੈ ਉਹ 1:30 ਵਜੇ ਇੱਥੋਂ ਚੱਲ ਪੈਣਾ ਹੈ ਤੇ 4:30 ਵਜੇ ਵਾਪਸ ਆਉਣਾ ਹੈ। ਸੰਗਤਾਂ ਦੇ ਚਰਨਾਂ 'ਚ ਬੇਨਤੀ ਹੈ ਕਿ ਆਪਣੇ ਆਪ ਨੂੰ ਡਿਸਪਲਿਨ ਦੇ ਵਿੱਚ ਰੱਖਣਾ ਹੈ, ਜਿੱਦਾਂ ਕਿਸੇ ਦੇ ਘਾਹ 'ਤੇ ਨਹੀਂ ਚੜ੍ਹਨਾ ਜਾਂ ਕੋਈ ਉੱਥੇ ਖਰਾਬੀ ਨਹੀਂ ਕਰਨੀ, ਬੋਤਲਾਂ ਨਹੀਂ ਸੁੱਟਣੀਆਂ, ਸਫਾਈ ਰੱਖਣੀ ਹੈ। ਕਿਉਂਕਿ ਜਦੋਂ ਆਪਾਂ ਜਾ ਰਹੇ ਹਾਂ ਲੋਕਾਂ ਦਾ ਫੋਕਸ ਸਾਡੇ ਉੱਪਰ ਹੈ। ਜੇ ਅਸੀਂ ਉਹਨਾਂ ਨੂੰ ਚੰਗਾ ਡਿਸਪਲਿਨ ਦਿਖਾਵਾਂਗੇ ਤੇ ਉਹਨਾਂ ਨੂੰ ਦੱਸਾਂਗੇ ਅਸੀਂ ਕੌਣ ਹੁੰਦੇ ਆ ਤੇ ਤੁਹਾਡੀ ਰਿਸਪੈਕਟ ਹੋਰ ਵੀ ਵਧੂਗੀ। ਸੋ ਸੰਗਤਾਂ ਦੇ ਚਰਨਾਂ 'ਚ ਬੇਨਤੀ ਹੈ ਕਿ ਇਹ ਸਾਰਾ ਕੁਝ ਯਾਦ ਰੱਖੋ, ਜੋ ਉਹੀ ਕੰਮ ਕਰੋ ਜਿਹੜਾ ਜਿਸ ਨੂੰ ਤੁਹਾਡੀ ਕਮੇਟੀ ਨੂੰ ਪਤਾ ਹੋਵੇ। ਨਾਜਰ ਸਿੰਘ ਕੂਨਰ ਅੱਗੇ ਬੇਨਤੀ ਹੈ ਕਿ ਸਰੋਪਾ ਜੀ ਦਾ ਦਾਤ ਹੈ ਉਹ ਪ੍ਰਾਪਤ ਕਰਨ। ਇਸ ਤੋਂ ਇਲਾਵਾ ਮੇਅਰ ਸਾਹਿਬ ਮਨਪ੍ਰੀਤ ਦੇ ਵੀ ਆਲ ਵਾਂਟ them to I think Manpreet is getting emotional. ਬੋਲੇ ਸੁਨਿਹਾਲ ਸਤਿ ਸ੍ਰੀ ਅਕਾਲ। ਉੱਥੇ ਜਾ ਕੇ ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। That's our biggest reward we all receiving. Okay, now ਭਾਈ ਸਾਹਿਬ ਅੱਗੇ ਬੇਨਤੀ ਕਿ 12:40 ਤੱਕ ਸੰਗਤਾਂ ਦੇ ਚਰਨਾਂ 'ਚ ਬੇਨਤੀ ਹੈ ਕਿ ਬੜੇ ਸਹਿਜ ਦੇ ਨਾਲ, ਸ਼ਾਂਤੀ ਦੇ ਨਾਲ ਤੁਸੀਂ ਕਥਾ ਸਰਵਣ ਕਰਨੀ, ਕਿਉਂਕਿ ਇਹਨਾਂ ਦੇ ਜੋ ਇੱਕ ਇੱਕ ਲਫ਼ਜ਼ ਹੈ ਨਾ, ਇੱਕ ਇੱਕ ਸ਼ਬਦ ਹੈ, ਜਦੋਂ ਹਿਰਦੇ ਵਿੱਚ ਗ੍ਰਹਿਣ ਕਰ ਜਾਂਦਾ ਹੈ ਨਾ ਤੇ ਜ਼ਿੰਦਗੀ ਚੇਂਜ ਹੋ ਜਾਂਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਵਾਹਿਗੁਰੂ ਸਾਹਿਬ ਜੀਓ। ਜਉ ਬੁਲਾਵੇ ਤਿਉ ਬੋਲੇ ਸੁਆਮੀ, ਕੁਦਰਤ ਕਵਣ ਹਮਾਰੀ, ਸਾਧ ਸੰਗ ਨਾਨਕ ਜਸ ਗਾਇਓ। ਜੋ ਪ੍ਰਭ ਕੀ ਅਤ ਪਿਆਰੀ। ਸਾਹਿਬਾਂ ਦੀ ਗੋਦ ਵਿੱਚ ਬੈਠ ਆਤਮਿਕ ਆਨੰਦ ਮਾਣ ਰਹੇ।
सत संगी प्यारियो, अदब सत्कार नाल आखो जी वाहिगुरु जी का खालसा वाहिगुरु जी की फतेह। राजनीतिक गल्लां, धार्मिक गल्लां, गुरमत दीआं विचारां ये लमेरे समय तो आप सरवण करते आ रहे हो। जो कुछ स्टेज का आखिरी प्रभाव उन्होंने साढ़े कोल छड्डिया है, वो प्रभाव है 3 शब्दों के द्वारा, किरत करो, नाम जपो, वंड छको। ये गुरु नानक साहब जी के दिते हुए 3 सुनहरी उसूल ने। हरजीत सिंह जी थोड़ी जी आवाज़ ठीक कर दियो। गुरु नानक साहब जी ने यह धर्म एक तरह के लोगों का नहीं बनाया। हर बंदा धर्म कमा सके, इसलिए उन्होंने अपनिया सिक्ख्यावां नूं बहुत सादा किया है। जे कोई पढ़िया लिखिया आवे तो उहदे विच गुरमत के उच्च दर्जे के वचन भी ने। जिवें एक छोटा जिहा दृष्टांत दे दियां, सारी गुरु ग्रंथ साहिब जी की बाणी विच मनुख नूं मिलण दा, रब नाल मिलण दा वसीला प्यार चुनिया गया है, प्रेम चुनिया गया है। गुरु जी ने जिक्र भी किया, जो तो प्रेम खेलन का चाहो, सिर तर तली गली मेरी आओ। और जिन्नियां भी उदाहरणा ने वो प्रेम दियां ने। पति पत्नी के प्रेम का जिक्र है, मालिक ते नौकर की प्रीत का जिक्र है, पशु पंछियों का आपो अपनी कुदरत नाल कीते हुए प्यार का प्रगटावा है। पर तुसीं हैरान होवोगे, जपजी साहिब दे विच एक भी उदाहरण नहीं है प्रेम की, ना पति पत्नी की, ना किसी पशु की, ना पंछी की। जपजी साहिब 3 गल्लां दे दुआले घुमदा है। नंबर 1 हुक्म की है, नंबर 2 दरबार सानू समझ लगे, नंबर 3 उहदे चों पैदा होया पातशाह। 3 पक्ष ने सिखाए हुए। हालांकि जपजी साहिब साडी रोजाना की नितनेम की बाणी है, पर उहदे विच जिक्र प्रेम का नहीं है। उहदे विच जिक्र एक राजनीतिक पक्ष है भी मनुख की अंदरली कमजोरी दूर होवे। हुक्म की है, दरबार की है। दरबार हो जित वह सर्व संभाले, उत्थे कोई कलर भेद नहीं है, उत्थे किसी नाल ऊच नीच की गल नहीं है। वो सारे सब नूं संभालिया जाता है। वो दरबार नूं असीं सिजदा करते हैं। इत्थे बस नहीं, फिर जिहड़ा इन्हां गुणां दा धारनी हुंदा है, वो अमुल गुणां दा धारनी होकर पातशाह बन जाता है। वो बादशाह नहीं बनता, वो पातशाह बन जाता है। मैं गल बार वापस मुड़ा बेनती कर रहा सा। सतगुरु जी ने बहुत सादा उपदेश करके मनुख नूं दिता भई वो जिथे भी खलोता है, अगर वह हथ किसी हल के मुठे उत्ते है तो हल के मुठे नूं पकड़ के वो रब नाल किवें मिल सकता है। गुरु जी ने दरा पद्धरा कर दिता। कोई बंदा अपने हाथ में तकड़ी तोड़ रहा है तो गुरु नानक साहब जी ने तकड़ी तोड़न वाले नूं भी धर्म की गल सिखा दी। मैं एक बेनती होर करके अपनी गल बला जाना है। लोगों ने धार्मिक स्थान तो भी धर्म नहीं सी कमाया। गुरु बाबे के बोलों नूं याद कर लीए। कल घाती राजनीति विच भी धर्म नहीं सी। कल घाती राजे कसाई धर्म पंख कर उड़ रहा। कूड़ अमावस सच चंद्रमा जिसे नहीं कह चढ़िया। धार्मिक स्थानों से भी धर्म नहीं सी। गुरु नानक साहब ने की किया तुसी याद रखियो जे। बाबे लहणे दियां जिन्नियां भी प्रख्यावां ने वो खेत विच ने। बाबे लहणे की कोई भी प्रीख्या किसी मंदिर च नहीं है। बाबे लहणे की कोई भी प्रीख्या किसी धार्मिक स्थान से नहीं है। बाबे लहणे दियां जिन्नियां भी प्रीख्यावां ने
ਉਹ ਖੇਤ ਵਿੱਚ ਨੇ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਖੇਤਾਂ ਵਿੱਚੋਂ ਵੀ ਕਿਵੇਂ ਬੰਦਾ ਧਰਮ ਕਮਾਉਂਦਾ ਰੱਬ ਨਾਲ ਮਿਲ ਸਕਦਾ ਹੈ। ਕਿੱਡਾ ਸੌਖਾ ਕੀਤਾ। ਜੇ ਕੋਈ ਦੁਕਾਨ ਕਰਨ ਵਾਲਾ ਹੈ, ਜੇ ਕੋਈ ਵਪਾਰ ਕਰਨ ਵਾਲਾ ਹੈ, ਕੋਈ ਕੁਝ ਵੀ ਕਰਨ ਵਾਲਾ ਹੈ, ਗੁਰੂ ਸਾਹਿਬ ਨੇ ਕਿਸੇ ਨੂੰ ਨਿਰਾਸ਼ ਨਹੀਂ ਕੀਤਾ। ਉਹਨੂੰ ਜਿਹੜੀ ਵੀ ਕਿਰਤ ਕਰਦਾ ਹੈ ਉਹਦੀ ਕਿਰਤ ਵਿੱਚੋਂ ਇੱਕ ਕਰਤੇ ਨਾਲ ਪ੍ਰੀਤ ਪਾਉਣ ਦਾ ਬਲ ਦੱਸ ਦਿੱਤਾ। ਇੱਕ ਬੇਨਤੀ ਹੋਰ ਕਰਾਂ, ਸਾਡੇ ਇਹ ਇਹ ਡਾਕਟਰ ਤਾਰਨ ਸਿੰਘ ਦੀ ਗੱਲ ਹੈ, ਬੜੀ ਵਧੀਆ ਲਿਖੀ ਹੋਈ। ਕਹਿੰਦੇ ਸਾਡੇ ਖੁਆਰ ਹੋਣ ਦਾ ਕਾਰਨ ਹੀ ਇਹ ਸੀ ਵੀ ਜਿਹੜੇ ਬੰਦੇ ਕਿਰਤੀ ਸੀ ਉਹਨਾਂ ਨੂੰ ਸਭ ਤੋਂ ਥੱਲੇ ਵਾਲੀ ਕੈਟਾਗਰੀ 'ਚ ਰੱਖ ਦਿੱਤਾ ਵੀ ਇਹ ਬੰਦੇ ਕੰਮ ਕਰਦੇ ਨੇ ਹੱਥੀਂ, ਇਹ ਸ਼ੂਦਰ ਨੇ, ਇਹ ਵੈਸ਼ ਨੇ, ਉਹਨਾਂ ਨੂੰ ਥੱਲੇ ਕਰ ਦਿੱਤਾ। ਜਿਹੜੇ ਲੋਕ ਬਿਲਕੁਲ ਵਿਹਲੜ, ਉਹਨਾਂ ਨੂੰ ਉੱਤੇ ਚੁੱਕ ਦਿੱਤਾ ਵੀ ਇਹ ਧਰਮੀ, ਇਹ ਬ੍ਰਾਹਮਣ ਹੈ। ਗੁਰੂ ਨਾਨਕ ਸਾਹਿਬ ਨੇ ਪਲਟਾ ਹੀ ਮਾਰ ਦਿੱਤਾ ਸਾਰਾ। ਉਹਨਾਂ ਆਖਿਆ ਨਹੀਂ, ਜਿਹੜਾ ਬੰਦਾ ਕਿਰਤੀ ਹੈ ਉਹ ਸਭ ਤੋਂ ਉੱਤਮ ਹੈ, ਜਿਹੜਾ ਬੰਦਾ ਵਿਹਲੜ ਖਾ ਰਿਹਾ ਹੈ ਉਹ ਮਲਕ ਭਾਗੋ ਹੈ, ਜਿਹੜਾ ਬੰਦਾ ਕਿਸੇ ਦਾ ਲਹੂ ਪੀ ਰਿਹਾ ਉਹ ਮਲਕ ਭਾਗੋ ਹੈ। ਗੁਰੂ ਨਾਨਕ ਸਾਹਿਬ ਜੀ ਨੇ ਆਪਣੇ ਜੀਵਨ ਕਾਲ ਵਿੱਚ, ਤੁਸੀਂ ਬਹੁਤ ਧਿਆਨ ਦੇ ਕੇ ਦੇਖਿਓ ਕਦੇ, ਜਦੋਂ ਵੀ 15 ਭਗਤਾਂ ਦੀ ਬਾਣੀ ਉਹਨਾਂ ਨੇ ਇਕੱਤਰ ਕੀਤੀ ਕਰੀਬ ਕਰੀਬ, ਤੇ ਜਿਨ੍ਹਾਂ ਕੋਲ ਵੀ ਗਏ ਹਰ ਇੱਕ ਉਸ ਭਗਤ ਦੀ ਬਾਣੀ ਲਿਆਂਦੀ ਹੈ ਜਿਹੜਾ ਕਿਰਤੀ ਸੀ, ਔਰ ਉਹਨਾਂ ਨੇ ਕਿਰਤ ਦੀਆਂ ਉਦਾਹਰਨਾਂ ਦਿੱਤੀਆਂ ਹੋਈਆਂ ਨੇ। ਕਬੀਰ ਸਾਹਿਬ ਹਮ ਕਰ ਸੂਤ ਤਨੇ ਨਿਤ ਤਨ, ਆਪਣੀ ਕਿਰਤ ਦੇ ਉਦਾਹਰਨ ਹੈ। ਚਮਰਠਾ ਗਾਂਠ ਨਾ ਜਾਣੀ, ਕਿਰਤ ਦੀ ਉਦਾਹਰਨ ਹੈ। ਮਨ ਮੇਰੋ ਗਜ ਜੇਵਾ ਮੇਰੀ ਕਾਤੀ, ਮੱਪ ਮੱਪ ਕਾਟੋ ਜਮ ਕੀ ਫਾਸੀ, ਕਿਰਤ ਦੀ ਉਦਾਹਰਨ ਹੈ। ਜਿਹੜੇ 15 ਭਗਤਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ 'ਚ ਦਰਜ ਹੈ ਉਹ ਸਾਰੀ ਕਿਰਤੀ ਨੇ, ਉਹਨਾਂ 'ਚ ਇੱਕ ਵੀ ਕਿਰਤ ਦਾ ਭਗੌੜਾ ਨਹੀਂ ਹੈ। ਪਰ ਜਿਹੜੇ ਕਿਰਤ ਦੇ ਭਗੌੜੇ ਸਨ ਜੋਗੀ, ਉਹਨਾਂ ਨਾਲ ਗੁਰੂ ਜੀ ਨੇ 3 ਵਾਰੀ ਚਰਚਾ ਕੀਤੀ ਤੇ ਉਹਨਾਂ ਦਾ ਇੱਕ ਵੀ ਬਚਨ ਗੁਰੂ ਗ੍ਰੰਥ ਸਾਹਿਬ 'ਚ ਦਰਜ ਨਹੀਂ। ਤੁਸੀਂ ਹੈਰਾਨ ਹੋਵੋਗੇ। ਹਾਲਾਂਕਿ ਉਹ ਆਪਣੇ ਆਪ ਨੂੰ ਬੜਾ ਵੱਡਾ ਧਰਮੀ ਸਮਝਦੇ ਸਨ ਵੀ ਅਸੀਂ ਤਾਂ ਬਹੁਤ ਉੱਚ ਪਾਈ ਦੇ ਧਰਮੀ ਹਾਂ। ਉਹਨਾਂ ਦਾ ਇੱਕ ਵੀ ਬਚਨ ਗੁਰੂ ਗ੍ਰੰਥ ਸਾਹਿਬ ਦੀ ਪਵਿੱਤਰ ਬਾਣੀ ਵਿੱਚ ਦਰਜ ਨਹੀਂ ਹੈ। ਜਿਹੜੇ 15 ਹੀ ਭਗਤ ਸਨ, ਉਹਨਾਂ 15 ਹੀ ਭਗਤਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਵਿੱਤਰ ਬਾਣੀ ਵਿੱਚ ਦਰਜ ਹੈ, ਉਹ ਕਿਰਤੀ ਸਨ। ਇੱਥੇ ਬਸ ਨਹੀਂ, ਗੁਰੂ ਜੀ ਨੇ ਜਦੋਂ ਵੀ ਕਿਤੇ ਜਾ ਕੇ ਉਪਦੇਸ਼ ਦਿੱਤਾ, ਉਹ ਕਿਰਤ ਕਰਨ ਵਾਲੇ ਲੋਕਾਂ ਨੂੰ ਇਕੱਠੇ ਕਰਕੇ ਤੇ ਉਹਨਾਂ ਨੂੰ ਸੱਚ ਦੀ ਗੱਲ ਦਰੜਾ ਦਿੱਤੀ। ਲੋਕੀ ਚੜ੍ਹਦੀ ਜਵਾਨੀ 'ਚ ਕਿਰਤ ਕਰਦੇ ਨੇ, ਬੁਢਾਪੇ ਵਿੱਚ ਧਰਮ ਵਾਲੇ ਪਾਸੇ ਨੂੰ ਮੁੜ ਆਉਂਦੇ ਨੇ। ਜਗਤ ਗੁਰੂ ਬਾਬੇ ਨੇ ਨਵੀਂ ਪਿਰਤ ਪਾਤੀ। ਜਦੋਂ ਉਹਨਾਂ ਦੀ ਜ਼ਿੰਦਗੀ ਨੂੰ ਦੇਖਣ ਵਾਸਤੇ ਨਾ, ਤੁਸੀਂ ਆਪਾਂ ਚਾਰ ਭਾਗਾਂ 'ਚ ਵੰਡ ਕੇ ਦੇਖੀਏ ਨਾ ਤਾਂ ਬੜਾ ਸੌਖਾ ਸਮਝ ਲੱਗ ਜਾਂਦਾ। ਪਹਿਲੀ ਜਿਹੜੀ ਜ਼ਿੰਦਗੀ ਦਾ ਹਿੱਸਾ ਹੈ ਉਹ ਤਲਵੰਡੀ ਦਾ ਹੈ। ਮੈਂ ਇੱਕ ਬੇਨਤੀ ਹੋਰ ਕਰਾਂ, ਮੇਰੇ ਖਿਆਲ 'ਚ ਦੂਜੀਆਂ ਗੁਰਦੁਆਰਿਆਂ ਦੀ ਕਮੇਟੀਆਂ ਵੀ ਆਈਆਂ ਹੋਣਗੀਆਂ। ਆਪਾਂ ਨਾ ਹਜੇ, ਮੈਂ ਦੁੱਖ ਨਾਲ ਗੱਲ ਕਹਿਣ ਲੱਗਾ, ਬਹੁਤ ਦੁੱਖ ਨਾਲ, ਹਾਲੇ ਤੱਕ ਵੀ ਆਪਾਂ ਗੁਰੂ ਨਾਨਕ ਸਾਹਿਬ ਜੀ ਦੀਆਂ ਉਹ ਗਥਾਵਾਂ ਨਹੀਂ ਸੁਣਾਉਂਦੇ ਜੋ ਇੱਕ ਸਭ ਤੋਂ ਵੱਡੇ ਪੈਗੰਬਰ ਦੀਆਂ ਹੋਣੀਆਂ ਚਾਹੀਦੀਆਂ ਨੇ। ਅਜੇ ਅਸੀਂ ਬਹੁਤ ਥੱਲੇ ਜਿਹੇ ਬੈਠੇ, ਐਵੇਂ ਨਿੱਕੇ ਨਿੱਕੇ ਜਿਹੀ ਗੱਲਾਂ, ਮੋਦੀ ਖਾਨੇ 'ਚ ਗੱਲ ਕਰਾਂਗੇ ਤਾਂ ਜੀ ਆਪੇ ਹੀ ਕੋਈ ਇੱਕ ਤੋਂ ਪੈਸਾ ਵੀ ਨਹੀਂ ਲੈਂਦੇ ਤੇ ਉਹ ਐਵੇਂ ਹੀ। ਕਿੱਡੇ ਗੈਰ ਜ਼ਿੰਮੇਵਾਰ ਅਸੀਂ ਗੁਰੂ ਨਾਨਕ ਸਾਹਿਬ ਨੂੰ ਪ੍ਰਸਿੱਧ ਕਰੀ ਜਾਂਦੇ ਹਾਂ। ਜੇ ਮੱਝੀਆਂ ਚਾਰਨ ਗਏ ਤੇ ਜਾ ਕੇ ਸੌਂ ਗਏ, ਤੁਸੀਂ ਇੱਥੇ ਸਿਕਿਉਰਿਟੀ ਦੀ ਡਿਊਟੀ ਕਰਦੇ ਨੇ ਕਈ ਵੀਰ, ਉਹਨਾਂ ਨੂੰ ਪੁੱਛ ਕੇ ਦੇਖੋ, ਜੇ ਉਹ ਸਿਕਿਉਰਿਟੀ 'ਤੇ ਸੌਂ ਜਾਏ ਤੇ ਕੀ ਉਹਨੂੰ ਤੁਸੀਂ ਚੰਗਾ ਗਣੋਗੇ? ਗੁਰੂ ਨਾਨਕ ਸਾਹਿਬ ਨੇ ਬਿਲਕੁਲ ਐਸਾ ਕੋਈ ਕਰਮ ਨਹੀਂ ਕੀਤਾ ਵੀ ਉਹ ਮੱਝਾਂ ਚਾਰਨ ਗਏ ਹੋਣ ਤੇ ਸੌਂ ਜਾਣ। ਗੁਰੂ ਨਾਨਕ ਸਾਹਿਬ ਮੱਝਾਂ ਚਾਰਨ ਗਏ, ਜਿਹੜੇ ਲੋਕ ਲੰਮੇਰੇ ਸਮੇਂ ਤੋਂ ਮੱਝਾਂ ਚਾਰਦੇ ਸਨ ਉਹਨਾਂ ਨੂੰ ਬਿਠਾ ਕੇ ਧਰਮ ਦੀਆਂ ਗੱਲਾਂ ਦੱਸੀਆਂ ਵੀ ਤੁਸੀਂ ਡੰਗਰ ਚਾਰਦਿਆਂ ਹੋਇਆਂ ਵੀ ਰੱਬ ਦੇ ਨਾਲ ਜੁੜ ਸਕਦੇ ਹੋ, ਪਰਮੇਸ਼ਰ ਦੇ ਨਾਲ ਜੁੜ ਸਕਦੇ ਹੋ। ਤੇ ਦੂਜੇ ਪਾਸੇ ਆਪੇ ਕਹੀ ਜਾਂਦੇ ਜਦੋਂ ਮੋਦੀ ਖਾਨੇ 'ਚ ਹਿਸਾਬ ਕਿਤਾਬ ਹੋਇਆ ਤੇ ਗੁਰੂ ਨਾਨਕ ਸਾਹਿਬ ਇਹ ਪੈਸੇ ਵੱਧ ਨਿਕਲ ਆਏ। ਜੇ ਪੈਸੇ ਲੈਂਦੇ ਹੀ ਕਿਸੇ ਨੂੰ ਤਾਂ ਨਹੀਂ ਤੇ ਵੱਧ ਕਿਵੇਂ ਨਿਕਲ ਸਕਦੇ ਨੇ? ਆਪਾਂ ਇਹ ਗੱਲਾਂ ਨਾ ਛੱਡੀਏ। ਹੁਣ ਅਗਲੀ ਗੱਲ ਕਰੀਏ ਵੀ ਗੁਰੂ ਨਾਨਕ ਸਾਹਿਬ ਉਹ ਪੈਗੰਬਰ ਹੈ
ਜਿਹੜੀ ਧੀ ਬੱਚੀ ਨੂੰ ਅੱਜ ਤੱਕ ਕਿਸੇ ਨੇ ਸਤਿਕਾਰ ਨਹੀਂ ਸੀ ਦਿੱਤਾ, ਅੱਜ ਵੀ ਜਿਹੜੀਆਂ ਕਲਮਾਂ ਚੱਲਦੀਆਂ ਨੇ, ਜਿਹੜੇ ਗਾਇਕਾਂ ਨੂੰ ਤੁਸੀਂ ਸੁਣਨ ਜਾਂਦੇ ਹੋ, ਅੱਜ ਵੀ ਜਿਹੜੀਆਂ ਕਲਮਾਂ ਚੱਲਦੀਆਂ ਨੇ ਉਹ ਮੇਰੀ ਧੀ ਦੇ ਮੁਖ ਤੇ ਚੱਲਦੀਆਂ ਨੇ। ਗੁਰੂ ਨਾਨਕ ਦੀ ਪਹਿਲੀ ਕਲਮ ਹੈ ਜਿਹੜੀ ਧੀ ਦੀ ਕੁੱਖ ਤੇ ਚੱਲੀ ਸੀ। ਕਹਿਣ ਲੱਗੇ ਮੈਂ ਇਹਦੀ ਕੁੱਖ ਦੀ ਗੱਲ ਕਰਨੀ, ਮੈਂ ਇਹਦੇ ਮੁਖ ਦੀ ਗੱਲ ਨਹੀਂ ਕਰਨੀ। ਸੋ ਕਿਉ ਮੰਦਾ ਆਖੀਏ ਜਿੱਤ ਜੰਮੈ ਰਾਜਾਨ, ਕਿੱਡਾ ਵੱਡਾ ਅਦਬ ਦਿੱਤਾ ਧੀ ਬੱਚੀ ਨੂੰ। ਅਸੀਂ ਉਹ ਗੱਲਾਂ ਕਰਨੀਆਂ ਸ਼ੁਰੂ ਕਰੀਏ ਤਾਂ ਕਿ ਇੱਕ ਦੁਨੀਆ ਨੇ ਤੁਹਾਡਾ ਇਤਿਹਾਸ ਪੜ੍ਹਨਾ, ਅਸੀਂ ਦੱਸ ਸਕੀਏ ਵੀ ਗੁਰੂ ਨਾਨਕ ਸਭ ਦੁਨੀਆ ਤੋਂ ਕਿਵੇਂ ਵੱਡੇ ਨੇ। ਦੂਜੇ ਮੰਦਿਰਾਂ ਦੇ ਦਰਵਾਜ਼ੇ ਬੰਦ ਕਰਦੇ ਨੇ, ਗੁਰੂ ਚਾਰ ਖੋਲ੍ਹਦਾ ਹੈ। ਲੋਕ ਮੰਦਿਰਾਂ 'ਚ ਕੇਵਲ ਜ਼ਾਤ ਬਰਾਦਰੀ ਦੇ ਨਾਂ 'ਤੇ ਆਉਣ ਦਿੰਦੇ ਨੇ। ਗੁਰੂ ਨਾਨਕ ਕਹਿ ਰਹੇ ਨੇ ਸਾਰਿਆਂ ਨੂੰ ਖੱਤਰੀ ਬ੍ਰਾਹਮਣ ਸ਼ੂਦ ਵੈਸ਼ ਉਪਦੇਸ਼ ਚੌਵਰਨਾ ਕੋ ਸਾਂਝਾ, ਕੋਈ ਇਤਰਾਜ਼ ਨਹੀਂ। ਸਮਾਂ ਥੋੜਾ ਮੈਂ ਬਾਕੀ ਪੱਖ ਵੀ ਸਾਂਝੇ ਕਰਨੇ ਨੇ। ਤਾਂ ਪਹਿਲੀ ਮੈਂ ਬੇਨਤੀ ਕਰਾਂ, ਲੋਕ ਜਵਾਨੀ ਪਹਿਰੇ 'ਚ ਗੱਲ ਕਰਨ ਲੱਗਾ ਸਭੀ 4 ਹਿੱਸਿਆਂ 'ਚ ਜੀਵਨ ਨੂੰ ਵੰਡ ਕੇ ਦੇਖਿਓ। ਪਹਿਲਾ ਤਲਵੰਡੀ ਦਾ, ਉੱਥੇ ਵੀ ਚੰਗੇ ਕਿਰਤੀ ਸਿੱਧ ਹੋਏ ਨੇ। ਦੂਜਾ ਵਕਤ ਹੈ ਉਦਾਸੀਆਂ ਸੁਲਤਾਨਪੁਰ ਲੋਧੀ ਦਾ, ਤੀਜਾ ਵਕਤ ਹੈ ਉਦਾਸੀਆਂ ਦਾ, ਚੌਥਾ ਵਕਤ ਹੈ ਕਰਤਾਰਪੁਰ ਸਾਹਿਬ ਦਾ। ਹੁਣ ਆਪਾਂ ਸਾਰੇ ਬੜੇ ਮਾਣ ਨਾਲ ਕਹਿੰਦੇ ਆ, ਜਦੋਂ ਵਡੇਰੀ ਉਮਰ ਹੋ ਜਾਂਦੀ ਵੀ ਮੈਂ ਹੁਣ ਕੰਮ ਛੱਡ ਦਿੱਤਾ। ਗੁਰੂ ਨਾਨਕ ਸਾਹਿਬ ਕਿਹੋ ਜਿਹੇ ਸਨ, ਉਹਨਾਂ ਨੇ ਆਖਰੀ 18 ਸਾਲ ਖੇਤੀ ਕੀਤੀ ਹੈ। ਹੁਣੇ ਮੈਂ ਦੁਹਰਾਇਆ ਸੀ, ਜੇ ਬਾਬੇ ਲੈਣੇ ਨੂੰ ਵੀ ਕੋਈ ਸਬਕ ਦਿੱਤਾ, ਖੇਤਾਂ 'ਚੋਂ ਦਿੱਤਾ ਹੈ, ਖੇਤਾਂ 'ਚੋਂ ਸਬਕ ਦਿੱਤਾ ਹੈ। ਲੋਕ ਚੋਲੇ ਚਿੱਟੇ ਕਰਕੇ ਪਾਉਣਾ ਚਾਹੁੰਦੇ ਨੇ, ਗੁਰੂ ਬਾਬੇ ਨੇ ਉਹਦੇ ਚੋਲੇ ਨੂੰ ਲਬੇੜਿਆ ਵੀ ਤੇਰੇ ਸਿਰ ਦੇ ਉੱਤੇ ਪੰਡ ਰੱਖਾਂ ਮੈਂ ਘਾਹ ਦੀ, ਤੇਰਾ ਚੋਲਾ ਲਿਬੜਿਆ ਹੋਵੇ। ਜਦੋਂ ਤੇਰਾ ਚੋਲਾ ਕਿਰਤ ਵਿੱਚ ਲਿਬੜਿਆ ਹੋਏਗਾ, ਉਦੋਂ ਮੈਂ ਤੈਨੂੰ ਤਖਤ ਤੇ ਬਿਠਾਉਣ ਦੇ ਯੋਗ ਸਮਝਾਂਗਾ। ਅੱਗੇ ਗੱਲ ਮੇਰੀ ਹੈ। ਗੁਰੂ ਅਮਰਦਾਸ ਜੀ ਨੇ, ਗੁਰੂ ਅੰਗਦ ਸਾਹਿਬ ਜੀ ਨੇ ਤੇ ਗੁਰੂ ਰਾਮਦਾਸ ਜੀ ਨੇ ਤਾਂ ਕਮਾਲ ਕਰ ਦਿੱਤੀ। ਜਦੋਂ ਅੰਮ੍ਰਿਤਸਰ ਸ਼ਹਿਰ ਵਸਾਇਆ, ਉਦੋਂ 52 ਕਿੱਤਿਆਂ ਵਾਲੇ ਲੋਕਾਂ ਨੂੰ, 52 ਕਿੱਤੇ ਵਾਲੇ ਲੋਕਾਂ ਨੂੰ, ਵੇਲਣ ਨੂੰ ਇੱਕ ਵੀ ਨਹੀਂ ਬੁਲਾਇਆ। ਦੇਖੋ ਕਿੱਡੇ ਕਿੱਡੇ ਉਦੋਂ ਵੇਲੇ ਸਾਧੂ ਤੁਰੇ ਫਿਰਦੇ ਸਨ, ਤੇ ਕਿਸੇ ਇੱਕ ਨੂੰ ਵੀ ਨਹੀਂ ਬੁਲਾਇਆ ਵੀ ਤੁਸੀਂ ਵੀ ਡੇਰਾ ਪਾ ਲਿਓ ਅੰਮ੍ਰਿਤਸਰ ਸਾਹਿਬ ਦੀ ਧਰਤੀ 'ਤੇ। 52 ਕਿੱਤਿਆਂ ਵਾਲੇ ਲੋਕਾਂ ਨੂੰ ਸੱਦਿਆ ਵੀ ਜਿਹੜੇ ਕਿਰਤਕਾਰ ਕਰਦੇ ਨੇ, ਜਿਨ੍ਹਾਂ ਕੋਲ ਕੋਈ ਵੀ ਗੁਣ ਹੈ, ਉਹ ਇੱਥੇ 52 ਕਿੱਤਿਆਂ ਵਾਲੇ ਲੋਕ ਆਓ। ਔਰ ਤੁਸੀਂ ਹੈਰਾਨ ਹੋਵੋਗੇ, ਅੱਜ ਬੜੀ ਵੱਡੀ ਲੋੜ ਹੈ ਇਸ ਗੱਲ ਦੀ। ਜਿਹੜੀ ਪੁਰਾਣਾ ਨਕਸ਼ਾ ਹੈ ਨਾ ਅੰਮ੍ਰਿਤਸਰ ਸਾਹਿਬ ਦਾ, ਉਹਦੇ 'ਚ ਇੱਕ ਮੋਚੀਆਂ ਵਾਲੀ ਗਲੀ ਹੈ, ਦਰਬਾਰ ਸਾਹਿਬ ਦੇ ਲਾਗੇ ਹੈ। ਇੰਨਾ ਜ਼ਿਆਦਾ ਅਦਬ ਸਤਿਕਾਰ ਗੁਰੂ ਸਾਹਿਬ ਨੇ ਬਖਸ਼ਿਸ਼ ਕੀਤਾ। ਜਦੋਂ ਵੀ ਕਿਤੇ ਮੈਂ ਹਰ ਵਾਰੀ ਜ਼ਿਕਰ ਕਰਨਾ, ਇਹ ਕਿਤਾਬ ਸਾਨੂੰ ਸਾਰਿਆਂ ਨੂੰ ਪੜ੍ਹਨੀ ਚਾਹੀਦੀ ਹੈ, ਹੁਕਮਨਾਮੇ। ਮੈਂ ਬਹੁਤ ਵਾਰੀ ਜ਼ਿਕਰ ਕਰ ਚੁੱਕਾ ਹੋਇਆ ਤੁਹਾਡੇ ਨਾਲ। ਹੁਕਮਨਾਮਿਆਂ ਵਿੱਚ ਤੁਸੀਂ ਸਿੱਖਾਂ ਦੀਆਂ ਕਿਰਤਾਂ ਦੇਖਿਓ, ਕਿੱਡੀਆਂ ਕਮਾਲ ਦੀਆਂ ਕਿਰਤਾਂ ਨੇ। ਉਹ ਕਿਰਤ ਦੀ ਗੱਲ ਕਰਦੇ ਨੇ। ਤਾਂ ਪਹਿਲੀ ਗੱਲ ਹੈ ਗੁਰੂ ਨਾਨਕ ਸਾਹਿਬ ਜੀ ਦਾ ਉਪਦੇਸ਼ ਵੀ ਕਿਰਤ ਕਰੋ। ਜਿਹੜਾ ਬੰਦਾ ਕਿਰਤ ਕਰਦਾ, ਸਮਾਜ ਦਾ ਵਿਕਾਸ ਵੀ ਉਹੀ ਕਰ ਸਕਦਾ ਹੈ। ਜਿਹਨੇ ਕਦੇ ਕਿਰਤ ਨਹੀਂ ਕਰਨੀ, ਜਿਸ ਜੋਗੀ ਨੇ ਜਿਸ ਦਰਖਤ ਥੱਲੇ ਬੈਠਾ ਹੈ, ਉਹਨੂੰ ਵੀ ਇੱਕ ਪਾਣੀ ਦੀ ਬਾਲਟੀ ਨਹੀਂ ਪਾਈ, ਤੇ ਉਹਨੂੰ ਦੁਨੀਆ ਦਾ ਵਿਕਾਸ ਕੀ ਕਰਨਾ ਹੈ। ਅੱਜ ਦੁਨੀਆ ਦੇ ਅੰਦਰ, ਸੰਸਾਰ ਦੇ ਅੰਦਰ ਜਿਤਨੀ ਵੀ ਕੋਈ ਤੁਸੀਂ ਕਿਰਤ ਦੇਖਦੇ ਹੋ, ਇਹ ਕਿਸੇ ਨਾ ਕਿਸੇ ਕਿਰਤੀ ਦੇ ਹੱਥੋਂ ਨਿਕਲ ਕੇ ਆਈ ਹੋਈ ਚੀਜ਼ ਹੈ। ਕੋਈ ਵੀ ਚੀਜ਼ ਬਣੀ ਹੋਈ ਦੇਖਦੇ ਹੋ, ਕਿਸੇ ਕਿਰਤੀ ਦੇ ਹੱਥੋਂ ਬਣੀ ਹੋਈ ਚੀਜ਼ ਹੈ। ਔਰ ਮੈਂ ਇੱਥੇ ਹੀ ਬੇਨਤੀ ਕਰਦਾ, ਗੁਰੂ ਜੀ ਨੇ ਕਿੰਨੀਆਂ ਉਦਾਹਰਨਾਂ ਖੁਦ ਵੀ ਦਿੱਤੀਆਂ ਨੇ। ਮਨ ਹਾਲੀ ਕਿਰਸਾਨੀ ਕਰਨੀ, ਸ਼ਰਮ ਪਾਣੀ ਤਨ ਖੇਤ, ਨਾਮ ਬੀਜ ਸੰਤੋਖ ਸੁਹਾਗਾ, ਰੱਖ ਗਰੀਬੀ ਵੇਚ। ਧੀਆਂ ਬੱਚੀਆਂ ਦੀ ਵੀ ਉਦਾਹਰਨ ਦਿੱਤੀ ਹੈ, ਧੀਆਂ ਬੱਚੀਆਂ ਦੀ ਵੀ ਉਦਾਹਰਨ ਦਿੱਤੀ ਹੈ। ਗੁਰੂ ਜੀ ਆਖਦੇ ਨੇ, ਕਹਿੰਦੇ ਕਿੱਡੀ ਵੱਡੀ ਗੱਲ ਹੋਵੇ ਜੇ ਕਿਤੇ ਘਰ ਦੇ ਭਾਂਡਿਆਂ ਤੋਂ। ਔਰ ਮੈਂ ਬੇਨਤੀ ਕਰਾਂ, ਦੇਖੋ 12 ਵਾਰੀ ਸ਼ਬਦ ਭਾਂਡਾ ਆਇਆ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚ। ਕੱਲ ਚੱਲਦੇ ਹਾਂ, ਕਈ ਵਾਰੀ ਚੇਤੇ ਆ ਜਾਂਦੀ। 1 ਵਾਰੀ ਕਬੀਰ ਸਾਹਿਬ ਨੇ ਵਰਤਿਆ, 2 ਵਾਰੀ ਗੁਰੂ ਅਮਰਦਾਸ ਜੀ ਨੇ ਵਰਤਿਆ, 9 ਵਾਰੀ ਗੁਰੂ ਨਾਨਕ ਸਾਹਿਬ ਨੇ ਵਰਤਿਆ। ਤੇ ਭਾਂਡਾ ਤਾਂ ਗ੍ਰਿਸ਼ਟੀਆਂ ਦੇ ਘਰ ਹੀ ਹੁੰਦਾ, ਭਾਂਡਾ ਤਾਂ ਕਿਰਤੀਆਂ ਦੇ ਘਰ ਹੀ ਹੁੰਦਾ। ਹੁਣ ਕਿੱਡੀ ਵੱਡੀ ਉਦਾਹਰਨ ਹੈ, ਧੀ ਬੱਚੀ ਰਹੀ ਹੈ ਇਹ। ਗੁਰੂ ਜੀ ਕਹਿੰਦੇ ਨੇ, ਭਾਂਡਾ ਧੋਏ ਬੈਸ ਧੂਪ ਦੇਵੋ, ਤਉ ਤੂਤੇ ਕੋ ਜਾਵੋ, ਦੂਧ ਕਰਮ ਪੁਨ ਸੁਰਤ ਸਮਾਇਣ, ਹੋਏ ਨਿਰਾਸ਼ ਜਮਾਵੋ, ਜਪੋ ਤਾਂ ਏਕੋ ਨਾਮਾ। ਉਦਾਹਰਨ ਹੈ ਦੁੱਧ ਰਿੜਕਣ ਦੀ, ਨਾਲ ਉਪਦੇਸ਼ ਦੇ ਰਹੇ ਨੇ ਵੀ ਤੁਸੀਂ ਇਵੇਂ ਨਾਮ ਜਪੋ।
ਔਰ ਬਕਾਇਦਾ ਗੁਰੂ ਅੰਗਦ ਸਾਹਿਬ ਦੀ ਬੱਚੀ ਨੇ ਜਦੋਂ ਇਹ ਦੋਏ ਗੱਲਾਂ ਇਕੱਠੀਆਂ ਕੀਤੀਆਂ, ਗੁਰੂ ਨਾਨਕ ਸਾਹਿਬ ਦੇ ਉਪਦੇਸ਼ ਦੀਆਂ, ਦੁੱਧ ਵੀ ਰੜਕਿਆ ਤੇ ਸ਼ਬਦ ਵੀ ਗਾਵਿਆ, ਤਾਂ ਉਹਦੇ ਚੋਂ ਇੱਕ ਅਮਰੂ ਨਸਾਵਾਂ ਗੁਰੂ ਅਮਰਦਾਸ ਬਣ ਗਿਆ। ਅੱਜ ਤੁਹਾਡੇ ਸਾਹਮਣੇ ਵਿਚਾਰ ਹੈ, ਕਿਰਤ ਕਰੋ। ਇਹ ਪਹਿਲਾ ਉਪਦੇਸ਼ ਹੈ ਗੁਰੂ ਨਾਨਕ ਸਾਹਿਬ ਜੀ ਦਾ। ਸਾਦਾ ਕਰ ਦਿੱਤਾ ਵੀ ਜਿਹਨੂੰ ਨਹੀਂ ਵਾਹਿਗੁਰੂ ਕਹਿਣਾ ਆਉਂਦਾ, ਜਿਹਨੂੰ ਨਹੀਂ ਮੂਲ ਮੰਤਰ ਪੜ੍ਹਨਾ ਆਉਂਦਾ, ਜਿਹਨੂੰ ਨਹੀਂ ਜਪਜੀ ਸਾਹਿਬ ਪੜ੍ਹਨੀ ਆਉਂਦੀ, ਉਹ 3 ਕੰਮ ਤਾਂ ਕਰ ਲਵੇ। ਦਸਾਂ ਨੌਂ ਦੀ ਕਿਰਤ ਕਾਰ ਕਰੇ। ਫਿਰ ਅਗਲੀ ਗੱਲ ਕੀਤੀ, ਨਾਮ ਜਪੋ। ਹੁਣ ਜਿਹੜੇ ਨਾਮ ਜਪਣ ਵਾਲੇ ਸਨ, ਉਹਨਾਂ ਨੇ ਅੱਜ ਤੱਕ ਇੱਕੋ ਹੀ ਗੱਲ ਮਸ਼ਹੂਰ ਕੀਤੀ ਹੋਈ ਸੀ ਵੀ ਜੇ ਨਾਮ ਜਪਣਾ ਤੁਹਾਨੂੰ ਕਰ ਦ੍ਰਿਸ਼ਟੀ ਤੋਂ ਇਕੱਲੇ ਹੋਣਾ ਪਏਗਾ। ਗੁਰੂ ਸਾਹਿਬ ਜੀ ਨੇ ਇਹ ਵੀ ਸਾਡਾ ਭਰਮ ਦੂਰ ਕਰ ਦਿੱਤਾ। ਗੁਰੂ ਗ੍ਰੰਥ ਸਾਹਿਬ ਜੀ ਦੀ ਪਵਿੱਤਰ ਬਾਣੀ ਵਿੱਚ ਜਦੋਂ ਗੱਲ ਨਾਮ ਜਪਣ ਦੀ ਆਉਂਦੀ ਹੈ ਤਾਂ ਸਤਿਗੁਰੂ ਜੀ ਨੇ ਉਹੀ ਜਿਹੀਆਂ ਉਦਾਹਰਨਾਂ ਦਿੱਤੀਆਂ ਨੇ ਜਿਹੜੀਆਂ ਕਿਰਤ ਨਾਲ ਸੰਬੰਧਿਤ ਨੇ। ਕਿਰਤ ਤੋਂ ਟੁੱਟ ਕੇ ਨਾਮ ਜਪਣ ਦੀ ਗੱਲ ਗੁਰਮਤ ਵਿੱਚ ਪ੍ਰਵਾਨ ਨਹੀਂ ਕੀਤੀ ਗਈ। ਗੁਰੂ ਜੀ ਨੇ ਖੁਦ ਨੇ ਆਪ ਨੇ ਇਹੋ ਜਿਹੇ ਬਚਨ ਬਖਸ਼ਿਸ਼ ਕੀਤੇ ਨੇ ਜਿਹੜੇ ਕਿਰਤ ਤੇ ਉਸ ਦੀ ਕੀਰਤੀ ਨਾਲ ਸਾਂਝੇ ਹੋ ਜਾਣ। ਇੱਕ ਵੀ ਸ਼ਬਦ ਐਸਾ ਨਹੀਂ ਜਿਹੜਾ ਉਹਦੀ ਕੀਰਤੀ ਤੋਂ ਸਾਨੂੰ ਤੋੜਦਾ ਹੋਵੇ। ਇੱਕ ਦੋ ਉਦਾਹਰਨਾਂ ਦੇ ਦਿਆਂ ਤਾਂ ਕਿ ਗੱਲ ਥੋੜੀ ਜਿਹੀ ਪਕੜ ਵਿੱਚ ਆ ਜਾਏ। ਜਦੋਂ ਗੱਲ ਨਾਮ ਜਪਣ ਦੀ ਕੀਤੀ, ਬੜੇ ਜਿਗਰੇ ਨਾਲ ਸੁਣਿਓ, ਬਾਬਾ ਸ਼੍ਰੀ ਚੰਦ ਦੀ ਬਹੁਤ ਲੰਬੇਰੀ ਉਮਰ ਹੈ ਔਰ ਉਹਨਾਂ ਦੇ ਜੀਵਨ ਵਿੱਚ ਇੱਕ ਵੀ ਔਗਣ ਸਾਨੂੰ ਇਸ ਤਰ੍ਹਾਂ ਦਾ ਨਹੀਂ ਲੱਭਦਾ। ਕਦੇ ਉਹਨਾਂ ਨੇ ਕਿਸੇ ਧੀ ਭੈਣ ਨੂੰ ਮਾੜੀ ਨਜ਼ਰ ਨਾਲ ਵੇਖਿਆ ਹੋਵੇ, ਕਦੇ ਕੋਈ ਚੋਰੀ ਕੀਤੀ ਹੋਵੇ, ਕਦੇ ਕੋਈ ਗਲਤ ਕੰਮ ਕੀਤਾ ਹੋਵੇ, ਕਿਸੇ ਨੂੰ ਬੁਰਾ ਚੰਗਾ ਕਿਹਾ ਹੋਵੇ, ਬਿਲਕੁਲ ਨਹੀਂ। ਪਰ ਬਾਬਾ ਸ਼੍ਰੀ ਚੰਦ ਗੁਰੂ ਘਰ ਪ੍ਰਵਾਨ ਨਹੀਂ ਹੋਏ। ਕਹਿਣ ਲੱਗੇ ਤੁਸੀਂ ਨਾਮ ਤਾਂ ਜਪਿਆ ਪਰ ਕਿਰਤ ਨੂੰ ਤਿਆਗ ਕੇ ਨਾਮ ਜਪਿਆ, ਇਹ ਪ੍ਰਵਾਨ ਨਹੀਂ ਹੋਣਾ, ਇਹ ਪ੍ਰਵਾਨ ਨਹੀਂ ਹੋਣਾ। ਕਿ ਕੌਣ ਪ੍ਰਵਾਨ ਹੋਇਆ? ਜਿਹੜੇ ਦਸਾਂ ਨੌਹਾਂ ਦੀ ਕਿਰਤ ਕਾਰ ਕਰਦਿਆਂ ਹੋਇਆਂ ਨਾਲ ਨਾਮ ਜਪਦੇ ਨੇ। ਗੁਰੂ ਸਾਹਿਬ ਨੇ ਆਖਰੀ ਉਮਰ ਵਿੱਚ ਕਿਸੇ ਭੋਰੇ ਵਿੱਚ ਬੈਠ ਕੇ ਕਿਸੇ ਇਕਾਂਤ ਵਿੱਚ ਬੈਠਣ ਦੀ ਬਜਾਏ 18 ਸਾਲ ਕਿਰਤ ਕਰਦਿਆਂ ਤੇ ਨਾਮ ਜਪਦਿਆਂ ਗੁਜ਼ਾਰੇ ਨੇ। ਇੱਕ ਨਵੇਕਲੀ ਕਿਸਮ ਦਾ ਸੁਨੇਹਾ ਸੀ ਵੀ ਤੁਸੀਂ ਆਪਣੇ ਕਾਰੋਬਾਰ ਕਰਦਿਆਂ ਹੋਇਆਂ ਵੀ ਮਾਲਕ ਦੇ ਚਰਨਾਂ ਵਿੱਚ ਕਿਵੇਂ ਜੁੜਨਾ ਹੈ। ਔਰ ਐਸੀ ਕੈਸੀ ਕਮਾਲ ਦੀ ਗੱਲ ਹੈ, ਜਿਹੜੀਆਂ ਉਦਾਹਰਨਾਂ ਦਿੱਤੀਆਂ ਉਹ ਪਰਿਵਾਰ ਗ੍ਰਿਸ਼ਟੀ ਘਰ ਵਿੱਚੋਂ ਦਿੱਤੀਆਂ ਨੇ। ਜਿੱਥੇ ਕਿਰਤ ਦੀ ਗੱਲ ਕੀਤੀ ਹੈ ਉਹਦੇ ਚੋਂ ਮੈਂ 2 ਉਦਾਹਰਨਾਂ ਦੇ ਦਿਆਂ। ਇੱਕ ਮੈਂ ਛੋਟੀ ਜਿਹੀ ਗੱਲ ਵਿੱਚ ਹੋਰ ਚੇਤੇ ਆ ਗਈ ਤੇ ਉਹ ਕਹਿ ਕੇ ਆਪਣੀ ਗੱਲ ਵੱਲ ਆ ਜਾਣਾ। ਕਈ ਵਾਰੀ ਕੋਈ ਨਾਲ ਦੀ ਗੱਲ ਸਮਝਣ ਵਾਸਤੇ ਕਹਿਣੀ ਪੈਂਦੀ ਹੈ। ਬਹੁਤੀ ਭਗਤ ਬਾਣੀ ਗੁਰੂ ਨਾਨਕ ਸਾਹਿਬ ਨੇ ਇਕੱਤਰ ਕੀਤੀ ਹੈ, ਪਰ ਤੁਸੀਂ ਹੈਰਾਨ ਹੋਵੋਗੇ ਕਿਸੇ ਵੀ ਭਗਤ ਦਾ ਨਾਮ ਗੁਰੂ ਨਾਨਕ ਸਾਹਿਬ ਨੇ ਆਪਣੀ ਬਾਣੀ 'ਚ ਅੰਕਿਤ ਨਹੀਂ ਕੀਤਾ। ਹਾਲਾਂਕਿ ਉਹਨਾਂ ਦੇ ਬੋਲ ਲੈ ਕੇ ਆਏ ਨੇ, ਪਰ ਕਿਸੇ ਦਾ ਨਾਂ ਨਹੀਂ ਅੰਕਿਤ। ਗੁਰੂ ਅੰਗਦ ਸਾਹਿਬ ਨੇ ਵੀ ਨਹੀਂ ਕੀਤਾ। ਜਿਹੜਾ ਆਪਣੀ ਬਾਣੀ ਵਿੱਚ ਜ਼ਿਕਰ ਭਗਤਾਂ ਦਾ ਸ਼ੁਰੂ ਹੋਇਆ ਉਹ ਗੁਰੂ ਅਮਰਦਾਸ ਜੀ ਦੇ ਵੇਲੇ ਸ਼ੁਰੂ ਹੋਇਆ। ਕਿਉਂ? ਕਿਉਂਕਿ ਚੰਗੀ ਤਰ੍ਹਾਂ ਵੇਖ ਪਰਖ ਲਈਏ, ਉਹਨਾਂ ਦੇ ਬੋਲਾਂ ਨੂੰ ਚੰਗੀ ਤਰ੍ਹਾਂ ਵੇਖ ਪਰਖ ਕੇ ਫਿਰ ਵੀ ਕੋਈ ਨਾਲ ਗੱਲ ਜੁੜੀ ਹੋਵੇ ਤੇ ਐਸਾ ਨਾ ਹੋਵੇ ਕਿ ਉਹਨਾਂ ਨੇ ਐਸਾ ਕੁਝ ਨਹੀਂ ਕੀਤਾ। ਜਦੋਂ ਪੂਰਾ ਪੱਕਾ ਨਿਰਣਾ ਹੋ ਗਿਆ ਵੀ ਇਹਨਾਂ ਦੇ ਬੋਲ ਤੇ ਇਹਨਾਂ ਦਾ ਕਿਰਦਾਰ ਇੱਕੋ ਜਿਹਾ ਹੈ, ਤੇ ਫਿਰ ਗੁਰੂ ਜੀ ਨੇ ਉਹ ਗੱਲ ਸ਼ੁਰੂ ਕਰ ਦਿੱਤੀ। ਹੁਣ ਜਿਹੜੀ ਮੈਂ ਉਦਾਹਰਨ ਦੇਣਾ ਚਾਹੁੰਦਾ ਸਾਂ ਉਹ ਸ਼ਲੋਕ ਤੇ ਕਬੀਰ ਸਾਹਿਬ ਦਾ ਹੈ, ਪਰ ਜ਼ਿਕਰ ਨਾਮਦੇਵ ਤੇ ਤਰਲੋਚਨ ਜੀ ਦਾ ਹੈ। ਨਾਮਾ ਮਾਇਆ ਮੋਇਆ ਕਹਿ ਤਰਲੋਚਨ ਮੀਤ, ਕਾਗੇ ਸ਼ਿਪਾ ਚਾਲੇ ਰਾਮ ਨਾ ਲਾਵੋ ਚੀਤ। ਨਾਮਾ ਕਹਿ ਤਰਲੋਚਨਾ ਮੁਖ ਤੇ ਰਾਮ ਸੰਭਾਲ, ਹਾਥ ਪਾਉ ਕਰ ਕਾਮ ਸਭ ਚੀਤ ਨਿਰੰਜਨ ਨਾਲ। ਹੱਥਾਂ ਪੈਰਾਂ ਨਾਲ ਕੰਮ ਕਾਰ ਕਰਦਿਆਂ ਕਿਰਤ ਕਰਦਿਆਂ ਹੋਇਆਂ ਰੱਬ ਦੇ ਨਾਮ ਨਾਲ ਜੁੜਨਾ ਹੈ। ਕਿਰਤ ਸੁੱਚੀ ਤਾਂ ਰਹਿ ਸਕਦੀ ਹੈ ਜੇ ਮਾਲਕ ਦਾ ਧਿਆਨ ਵੀ ਹੋਵੇਗਾ ਵੀ ਮੈਂ ਮਾੜੇ ਕੰਮ ਨਹੀਂ ਕਰਨੇ। ਤੀਜੀ ਗੱਲ ਸੀ ਵੰਡ ਛਕੋ। ਤੀਜਾ ਪੱਖ ਹੈ, ਇੱਕ ਬਹੁਤ ਵੱਡੀ ਗੱਲ ਸੀ। ਦੁਨੀਆ ਦੇ ਅੰਦਰ ਜਿੱਥੇ ਧਰਮਾਂ ਦੇ ਵਖਰੇਵੇਂ ਸਨ, ਉੱਥੇ ਅਮੀਰੀ ਤੇ ਗਰੀਬੀ ਦਾ ਵੀ ਇੱਕ ਬਹੁਤ ਵੱਡਾ ਵਖਰੇਵਾਂ ਸੀ। ਭਾਈ ਗੁਰਦਾਸ ਜੀ ਦਾ ਇੱਕ ਬੋਲ ਚੇਤੇ ਕਰ ਲਈਏ, ਰਾਣਾ ਰੰਕ ਬਰਾਬਰੀ ਪੈਰੀ ਪਵਣਾ ਜਗ ਵਰਤਾਇਆ। ਗੁਰੂ ਜੀ ਨੇ ਇਹ ਰੇਖਾ ਵੀ ਮਿਟਾ ਦਿੱਤੀ। ਉਦੋਂ ਕੀ ਸੀ, ਜਿਹੜਾ ਅਮੀਰ ਬੰਦਾ ਹੈ ਉਹ ਜਦੋਂ ਗਰੀਬ ਨੂੰ ਦੇਣ ਜਾਂਦਾ, ਅੱਜ ਵੀ ਹੈ
ਇੱਕ ਆਟੇ ਦੀ ਥੈਲੀ, ਮੈਨੂੰ ਇੱਥੋਂ ਦਾ ਨਹੀਂ ਪਤਾ ਵੀ ਕੀ ਰੇਟ ਹੈ, $5-7 ਦੀ ਆਉਂਦੀ ਹੋਏਗੀ, ਇੰਡੀਆ 'ਚ ਰੁਪਈਆਂ 'ਚ ਆਉਂਦੀ ਹੈ। ਜਦੋਂ ਆਪਾਂ ਦੇਖਦੇ ਕੋਈ ਲੋੜ ਪੈਂਦੀ, ਇੱਕ ਆਟੇ ਦੀ ਥੈਲੀ ਵੀ ਕੋਈ ਦੇਣ ਜਾਂਦਾ ਨਾ ਤਾਂ ਵੀਡੀਓ ਬਣਾ ਕੇ ਲੈ ਕੇ ਆਉਂਦਾ ਹੈ। ਉਹਨੂੰ ਇਹ ਨਹੀਂ ਪਤਾ ਲੱਗਦਾ ਵੀ ਮੈਂ ਆਟੇ ਦੀ ਥੈਲੀ ਦੇ ਕੇ ਇੱਕ ਇਹੋ ਜਿਹਾ ਰਿਕਾਰਡ ਬਣਾ ਚੱਲਿਆ। ਜਦੋਂ ਇਸ ਬੰਦੇ ਦਾ ਪੁੱਤ ਕੱਲ੍ਹ ਵੱਡਾ ਹੋਵੇਗਾ ਤੇ ਵੀਡੀਓ ਨੂੰ ਦੱਸਦੀ ਰਹੇਗੀ ਵੀ ਕਦੇ ਤੁਸੀਂ ਇਹੋ ਜਿਹੇ ਪਾਣੀਆਂ 'ਚ ਸੀ, ਇੱਕ ਥੈਲੀ ਵੀ ਆਟੇ ਦੀ ਲੈ ਕੇ ਖਾਧੀ ਹੋਈ ਹੈ ਤੁਸੀਂ। ਗਰੀਬ ਨੂੰ ਸਦਾ ਲਈ ਗਰੀਬ ਹੋਣ ਦਾ ਠੱਪਾ ਇਹ ਵੀਡੀਓ ਲਾਉਂਦੀ ਹੈ। ਗੁਰੂ ਜੀ ਨੇ ਕਿੱਡੀ ਕਮਾਲ ਦੀ ਗੱਲ ਕੀਤੀ ਵੰਡ ਕੇ ਛਕਣ ਦੀ। ਉਹਨਾਂ ਆਖਿਆ ਜਿਹਨੇ ਦੇਣਾ ਹੈ ਉਹ ਗੁਰੂ ਨੂੰ ਆ ਕੇ ਦਿਓ, ਜਿਹਨੇ ਮੰਗਣਾ ਹੈ ਉਹ ਗੁਰੂ ਕੋਲ ਆ ਕੇ ਮੰਗੋ। ਸਿੱਧਾ ਅਮੀਰ ਤੇ ਗਰੀਬ ਦਾ ਵਿਤਕਰਾ ਮਿਟਾ ਦਿੱਤਾ। ਜਦੋਂ ਵੀ ਕਦੇ ਅਮੀਰ ਕਿਸੇ ਗਰੀਬ ਦੀ ਤਲੀ ਤੇ ਕੁਛ ਰੱਖਦਾ ਹੈ ਤੇ ਉਹ ਆਪਣੇ ਹੰਕਾਰ ਦਾ ਪ੍ਰਗਟਾਵਾ ਕਰਦਾ, ਦੇ ਦੇ ਮੰਗੈ ਸਹਿਸਾ ਗੁਣਾ ਸ਼ੋਭ ਕਰੇ ਸੰਸਾਰ। ਉਹ ਦੁਨੀਆ ਨੂੰ ਦਿਖਾਉਂਦਾ ਸੀ। ਗੁਰੂ ਜੀ ਨੇ ਇੱਕ ਵੱਖਰਾ ਪੱਖ ਕਰ ਦਿੱਤਾ, ਕਹਿਣ ਲੱਗੇ ਨਹੀਂ ਭਲਿਓ, ਤੁਸੀਂ ਜੋ ਕੁਝ ਵੀ ਅਰਪਣ ਕਰਨਾ ਹੈ ਉਹ ਗੁਰੂ ਨੂੰ ਅਰਪਣ ਕਰੋ, ਤੇ ਗੁਰੂ ਜੀ ਕੋਲੋਂ ਜਿਹਨੇ ਮੰਗਣਾ ਹੈ ਉਹ ਮਾਨ ਨਾਲ ਕਹੇਗਾ ਮੈਨੂੰ ਤਾਂ ਗੁਰੂ ਨੇ ਦਿੱਤਾ ਹੈ, ਮੈਂ ਕਿਸੇ ਅਮੀਰ ਦੀ ਗੁਲਾਮੀ ਨਹੀਂ ਕਰਦਾ। ਵੰਡ ਕੇ ਛਕੋ ਦਾ ਸਿਸਟਮ ਗਰੀਬੀ ਤੇ ਅਮੀਰੀ ਦੀ ਰੇਖਾ ਨੂੰ ਤੋੜ ਕੇ ਸਭ ਨੂੰ ਇੱਕੋ ਜਿਹਾ ਕਰਨਾ ਹੈ, ਇੱਕੋ ਜਿਹਾ ਬਰਾਬਰ ਕਰਨਾ ਹੈ। ਮੈਂ ਆਖਰੀ ਗੱਲ ਕਹਿ ਕੇ ਸਮਾਪਤੀ ਕਰਨ ਲੱਗਾ। ਉਹ ਕਿੱਡਾ ਸੁਭਾਗਾ ਦਿਨ ਹੋਵੇਗਾ ਜਿਸ ਦਿਨ ਅਕਬਰ ਬਾਦਸ਼ਾਹ ਨੇ ਬੈਠ ਕੇ ਕਿਸੇ ਗਰੀਬਾਂ ਦੇ ਨਾਲ ਲੰਗਰ ਛਕਿਆ ਹੋਵੇਗਾ। ਤੁਸੀਂ ਯਕੀਨ ਕਰਕੇ ਜਾਣੇ ਹੋ, ਅਕਬਰ ਦੇ ਦਰਬਾਰ ਵਿੱਚ 9 ਰਤਨ ਨੇ ਅਕਬਰ ਦੇ ਦਰਬਾਰ ਵਿੱਚ। ਉਹਨਾਂ 9 ਰਤਨਾਂ ਵਿੱਚੋਂ ਇੱਕ ਰਤਨ ਸੀ ਜਿਹੜਾ ਉਹਦਾ ਪਕਾਵਾ ਸੀ, ਜਿਹੜਾ ਉਹਦਾ ਕੁੱਕ ਸੀ, ਉਹਨੂੰ ਰੋਜ਼ ਭੋਜਨ ਪਾਣੀ ਤਿਆਰ ਕਰਕੇ ਦਿੰਦਾ ਸੀ। ਉਹ 9 ਰਤਨਾਂ ਵਿੱਚੋਂ ਇੱਕ ਰਤਨ ਸੀ, ਉਹ ਬਹੁਤ ਮਸ਼ਹੂਰ ਸੀ। ਉਹਦਾ ਨਾਮ ਸੀ ਮੁੱਲਾ ਦੋ ਪਿਆਜ਼ਾ। ਅੱਜ ਵੱਡੇ ਹੋਟਲ 'ਚ ਤੁਸੀਂ ਜਾਂਦੇ ਹੋ ਖਾਣਾ ਖਾਣ ਤੇ ਉੱਥੇ ਪਨੀਰ ਦੋ ਪਿਆਜ਼ਾ ਮੰਗਦੇ ਹੋ, ਇਹ ਉਸੇ ਅਕਬਰ ਬਾਦਸ਼ਾਹ ਦੇ 9 ਰਤਨਾਂ ਦੇ ਪਕਾਵੇ ਵਿੱਚੋਂ ਹੈ, ਜਿਹਦੇ ਐਡਾ ਵੱਡਾ ਪਕਾਵਾ ਜਿਹਦੇ 'ਚ ਦੁਨੀਆ ਤੇ ਮਸ਼ਹੂਰ ਉਹਦੇ ਖਾਣੇ ਹੋ ਜਾਣ। ਪਰ ਜਦੋਂ ਉਹਨੇ ਗੁਰੂ ਕੋਲ ਬੈਠ ਕੇ ਲੰਗਰ ਛਕਿਆ ਤੇ ਉਹਨੇ ਇੱਕੋ ਹੀ ਗੱਲ ਪੁੱਛੀ ਸੀ, ਬਾਦਸ਼ਾਹ ਜਿਹੜਾ ਤੇਰੇ ਘਰ ਵਿੱਚ ਲੰਗਰ ਬਣਾਉਂਦਾ ਹੈ ਮੈਨੂੰ ਉਹ ਦੇ ਦੇ, ਮੈਂ ਦੁਨੀਆ ਦਾ ਮਸ਼ਹੂਰ ਲੰਗਰ ਬਣਾਉਣ ਵਾਲਾ ਰੱਖਿਆ ਹੋਇਆ ਪਰ ਮੈਨੂੰ ਇੰਨਾ ਆਨੰਦ ਨਹੀਂ ਆਇਆ। ਗੁਰੂ ਜੀ ਬਾਂਹ ਪਕੜ ਕੇ ਲੈ ਗਏ, ਕਹਿੰਦੇ ਇੱਥੇ ਦੇਖ, ਇੱਥੇ ਕੋਈ ਵੀ ਨਹੀਂ ਤੇਰੇ ਕੁੱਕ ਵਰਗਾ, ਇਹ ਤਾਂ ਕੰਮਕਾਰ ਕਰਨ ਵਾਲੇ ਬੰਦੇ ਨੇ, ਦਿਹਾੜੀਦਾਰ ਨੇ, ਮਿਹਨਤ ਕਰਨ ਵਾਲੇ ਬੰਦੇ ਨੇ, ਇਹੋ ਹੀ ਲੰਗਰ ਬਣਾਉਂਦੇ ਨੇ। ਕਹਿੰਦੇ ਐਡਾ ਸਵਾਦੀ ਕਿਵੇਂ ਬਣਦਾ? ਕਹਿੰਦੇ ਇਹਨਾਂ ਦੀ ਕਿਰਤ ਦੀ ਕਮਾਈ ਕਰਕੇ ਸਵਾਦੀ ਬਣਦਾ, ਮਸਾਲਿਆਂ ਨਾਲ ਸਵਾਦੀ ਨਹੀਂ ਬਣਦਾ, ਇਹ ਦਸਾਂ ਨਹੁੰ ਦੀ ਕਿਰਤ ਕਰਕੇ ਸਵਾਦੀ ਬਣਦਾ। ਤੋ ਅੱਜ ਇਹਨਾਂ ਤਿੰਨੇ ਗੁਣਾਂ ਨੇ ਸੰਸਾਰ ਵਿੱਚ ਸਿੱਖੀ ਦਾ ਚਿਹਰਾ ਵੀ ਜਿਹੜਾ ਉਹ ਪ੍ਰਗਟ ਕੀਤਾ ਹੋਇਆ। ਕਿਰਤ ਕਰੋ, ਨਾਮ ਜਪੋ, ਵੰਡ ਛਕੋ। ਗੁਰੂ ਨਾਨਕ ਸਾਹਿਬ ਦੇ ਇਹ ਤਿੰਨੇ ਅਸੂਲ ਧਾਰਨ ਕਰ ਲਈਏ, ਫਿਰ ਸਾਡੇ ਸਾਰੇ ਵਖਰੇਵੇਂ ਮਿਟ ਜਾਣਗੇ। ਏਕ ਪਿਤਾ ਏਕ ਸਕੇ ਹਮਬਾਰਕ, ਤੂੰ ਮੇਰਾ ਗੁਰਹਾਈ ਦੀ ਲੜੀ ਵਿੱਚ ਪਰੋਏ ਜਾਵਾਂਗੇ। ਸਮੇਂ ਨੇ ਪੰਧ ਮੁਕਾ ਲਿਆ, ਇੰਨੀਆਂ ਬੇਨਤੀਆਂ ਕਬੂਲ ਕਰਨਾ। ਗੁਰਮੁਖ ਪਿਆਰੇ ਭਾਈ ਹਰਜਿੰਦਰ ਸਿੰਘ ਜੀ, ਗਿਆਨੀ ਅਜਮੇਰ ਸਿੰਘ ਜੀ, ਬਹੁਤ ਵੱਡੇ ਵੱਡੇ ਗੁਰਮੁਖ ਬੈਠੇ ਨੇ, ਮੈਂ ਸਾਰਿਆਂ ਦਾ ਨਾਂ ਨਹੀਂ ਲੈ ਸਕਾਂਗਾ। ਸਭਨਾਂ ਦਾ ਧੰਨਵਾਦ। ਅਦਬ ਸਤਿਕਾਰ ਨਾਲ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਬੇਨਤੀ ਕਰਾਂਗਾ ਜੇ ਰਜਿੰਦਰ ਸਿੰਘ ਇੱਥੇ ਹੋਣ ਤੇ ਉਹ ਆ ਕੇ ਸੰਗਤ ਨਾਲ ਧੰਨਵਾਦ ਕਰਨ। ਇਸ ਤੋਂ ਬਾਅਦ ਭਾਈ ਸਾਹਿਬ ਜੀ ਇੱਕ ਸ਼ਬਦ ਦੀ ਹਾਜ਼ਰੀ ਭਰਨਗੇ, ਉਸ ਤੋਂ ਬਾਅਦ ਆਨੰਦ ਸਾਹਿਬ ਹੋਵੇਗਾ, ਅਰਦਾਸ ਹੋਵੇਗੀ। ਤੇ ਅਸੀਂ ਬਹੁਤ ਹੀ ਧੰਨਵਾਦੀ ਹਾਂ ਗਿਆਨੀ ਅਮਰੀਕ ਸਿੰਘ ਚੰਡੀਗੜ੍ਹ ਵਾਲੇ, ਜਿਨ੍ਹਾਂ ਨੇ ਇੱਕ ਹਫ਼ਤਾ ਸੰਗਤਾਂ ਨੂੰ ਬਹੁਤ ਨਿਹਾਲ ਕੀਤਾ। ਢਾਡੀ ਸਿੰਘਾਂ ਦਾ, ਸਾਰਿਆਂ ਬੁਲਾਰਿਆਂ ਦਾ। ਸਾਧ ਸੰਗਤ ਜੀ, ਇਹ ਕੰਮ ਬਹੁਤ ਹੀ ਔਖਾ ਹੈ। ਬਹੁਤ ਲੋਕਾਂ ਨੇ ਸੰਗਤ ਵਿੱਚੋਂ ਟਾਈਮ ਮੰਗਿਆ, ਜਿਨ੍ਹਾਂ ਨੂੰ ਅਸੀਂ ਦੇ ਸਕਦੇ ਸੀ ਦਿੱਤਾ ਵੀ, ਪਰ ਸਾਰਿਆਂ ਨੂੰ ਖੁਸ਼ ਕਰਨਾ ਥੋੜ੍ਹਾ ਜਿਹਾ ਮੁਸ਼ਕਲ ਹੈ। ਫਿਰ ਵੀ ਅਸੀਂ ਖਿਮਾ ਦੇ ਜਾਚਕ ਹਾਂ, ਉਹਨਾਂ ਨੂੰ ਅਗਲੇ ਐਤਵਾਰ ਜਾਂ ਫਿਰ ਉਹਨਾਂ ਦਾ ਜ਼ਰੂਰ ਖਿਆਲ ਰੱਖਾਂਗੇ। ਪਰ ਨਿੱਕੀ ਨਿੱਕੀ ਗੱਲ ਤੋਂ ਜੇ ਅਸੀਂ ਰੁੱਸ ਪਈਏ, ਜੇ ਅਸੀਂ ਨਿੱਕੀ ਨਿੱਕੀ ਗੱਲ ਤੋਂ ਇੱਦਾਂ ਗੁੱਸਾ ਕਰਨ ਲੱਗੀਏ,
ਫਿਰ ਸਿੱਖੀ ਪ੍ਰਫੁੱਲਤ ਨਹੀਂ ਹੋ ਸਕਦੀ, ਫਿਰ ਸਾਡੀ ਸਾਰੀ ਗੱਲਬਾਤ ਲੀਡਰਸ਼ਿਪ 'ਤੇ ਹੀ ਮੁੱਕ ਜਾਵੇਗੀ। ਸੋ ਸੰਗਤਾਂ ਚਰਨਾਂ 'ਚ ਬੇਨਤੀ ਹੈ ਕਿ ਫਿਰ ਦੁਬਾਰਾ ਉਹ ਕੰਮ ਕਰੀਏ ਜਿਹੜਾ ਕਮਿਊਨਿਟੀ ਨੂੰ ਚੰਗਾ ਲੱਗੇ, ਆਪਣੇ ਆਪ ਨੂੰ ਡਿਸਪਲਿਨ ਦੇ ਵਿੱਚ ਰੱਖ ਕੇ ਇਹ ਜੋ ਨਗਰ ਕੀਰਤਨ ਹੈ, ਇਸ ਦਾ ਜੋ ਸੁਨੇਹਾ ਹੈ, ਮੈਸੇਜ ਹੈ, ਉਹ ਬਚਾਈਏ ਕਿ ਸਿੱਖ ਕੌਣ ਹਨ, ਸਿੱਖਾਂ ਦਾ ਮਿਸ਼ਨ ਕੀ ਹੈ, ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਜੋ ਮੈਸੇਜ ਹੈ ਉਹ ਕੀ ਹੈ। ਜੇ ਅਸੀਂ ਇਹ ਦੂਸਰੀਆਂ ਕਮਿਊਨਿਟੀਆਂ ਵਿੱਚ ਪਹੁੰਚਾ ਦੇਵਾਂਗੇ ਤਾਂ ਸਿੱਖੀ ਪ੍ਰਫੁੱਲਤ ਹੋਵੇਗੀ। ਭਾਈ ਸਾਹਿਬ ਜੀ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਇਸ ਤੋਂ ਬਾਅਦ ਸਮਾਪਤੀ ਹੋਵੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ। ਵਾਹਿਗੁਰੂ ਵਾਹਿਗੁਰੂ। ਬਲਿਹਾਰੀ ਗੁਰ ਆਪਣੇ ਦਿਓ ਹਾੜੀ ਸਦ ਵਾਰ ਜਿਨ ਮਾਨਸ ਤੇ ਦੇਵਤੇ ਕੀਏ ਕਰਤ ਨਾ ਲਗੀ ਵਾਰ। ਬਲਿਓ ਚਿਰਾਗ ਅੰਧਿਆਰ ਮਹਿ ਸਭ ਕਲ ਉਦਰੀ ਇਕ ਨਾਮ ਧਰਮ ਪ੍ਰਗਟ ਸਗਲ ਹਰ ਭਵਨ ਮਹਿ ਜਨ ਨਾਨਕ ਗੁਰ ਪਾਰ ਬ੍ਰਹਮ। ਆਨੰਦ ਗੁਣ ਨਿਦਾਨ ਗੁਰੂ ਗਰੀਬ ਨਿਵਾਜ, ਗਰੀਬ ਨਿਵਾਜ, ਗਰੀਬ ਨਿਵਾਜ। ਸੁਨ ਮੁਨ ਨਗਰੀ ਪਾਈ ਦੇ ਪੀਰ ਭਇਆ ਹੈਰਾਨਾ ਦੇ, ਪੀਰ ਭਇਆ ਹੈਰਾਨਾ। ਸੁਨ ਮੁਨ ਨਗਰੀ ਪਈ, ਸੁਨ ਮੁਨ ਨਗਰੀ ਪਈ ਦੇ ਪੀਰ ਭਇਆ ਹੈਰਾਨਾ ਦੇ, ਪੀਰ ਭਇਆ ਹੈਰਾਨਾ। ਸੁਨ ਮੁਨ ਨਗਰੀ ਪਈ, ਸੁਨ ਮੁਨ ਨਗਰੀ ਪਈ ਦੇ ਪੀਰ ਭਇਆ ਹੈਰਾਨਾ ਦੇ, ਪੀਰ ਭਇਆ ਹੈਰਾਨਾ। ਫੇਰ ਬਾਬਾ ਗਿਆ ਬਗਦਾਦ ਨੂੰ, ਫੇਰ ਬਾਬਾ ਗਿਆ ਬਗਦਾਦ ਨੂੰ। ਬਾਹਰ ਜਾਏ ਕੀਆ ਅਸਥਾਨਾ, ਬਾਹਰ ਜਾਏ ਕੀਆ ਅਸਥਾਨਾ। ਇੱਕ ਬਾਬਾ ਆਕਾਰ ਰੂਪ, ਇੱਕ ਬਾਬਾ
ਜਰ ਬਾਬੀ ਮਰਦਾਨਾ ਸੁਨ ਮਨ ਨਗਰੀ ਪਈ ਸੁਨ ਮਨ ਨਗਰੀ ਪਈ ਦੇ ਪੀਰ ਪਿਆ ਹੈਰਾਨਾ ਦੇ ਪੀਰ ਪਿਆ ਹੈਰਾਨਾ। ਦਿੱਤੀ ਬਾਗ ਨਿਵਾਜ ਕਰ ਦਿੱਤੀ ਬਾਗ ਨਿਵਾਜ ਕਰ ਸੁਨ ਸਮਾਨ ਹੁਆ ਜਹਾਨਾ ਸੁਨ ਸਮਾਨ ਹੁਆ ਜਹਾਨਾ ਸੁਨ ਸਮਾਨ ਹੁਆ ਜਹਾਨਾ ਸੁਨ ਸਮਾਨ ਹੁਆ ਜਹਾਨਾ ਸੁਨ ਮਨ ਨਗਰੀ ਪਈ ਸੁਨ ਮਨ ਨਗਰੀ ਪਈ ਦੇ ਪੀਰ ਪਿਆ ਹੈਰਾਨਾ ਦੇ ਪੀਰ ਪਿਆ ਹੈਰਾਨਾ। ਵੇਖੇ ਧਿਆਨ ਲਗਾਏ ਕਰ ਵੇਖੇ ਧਿਆਨ ਲਗਾਏ ਕਰ ਇੱਕ ਫਕੀਰ ਵੱਡਾ ਮਸਤਾਨਾ ਇੱਕ ਫਕੀਰ ਵੱਡਾ ਮਸਤਾਨਾ ਪੁੱਛਿਆ ਫਿਰ ਕੇ ਦਸਤਗੀਰ ਪੁੱਛਿਆ ਫਿਰ ਕੇ ਦਸਤਗੀਰ ਕੌਣ ਫਕੀਰ ਕਿਸਕਾ ਕਰਹਾਨਾ ਕਿਸਕਾ ਕਰਹਾਨਾ ਕੌਣ ਫਕੀਰ ਕਿਸਕਾ ਕਰਹਾਨਾ ਕੌਣ ਫਕੀਰ ਕਿਸਕਾ ਕਰਹਾਨਾ ਕੌਣ ਫਕੀਰ ਕਿਸਕਾ ਕਰਹਾਨਾ ਸੁਨ ਮਨ ਨਗਰੀ ਪਈ ਸੁਨ ਮਨ ਨਗਰੀ ਪਈ ਦੇ ਪੀਰ ਪਿਆ ਹੈਰਾਨਾ ਦੇ ਪੀਰ ਪਿਆ ਹੈਰਾਨਾ ਸੁਨ ਮਨ ਨਗਰੀ ਪਈ ਸੁਨ ਮਨ ਨਗਰੀ ਪਈ ਦੇ ਪੀਰ ਪਿਆ ਹੈਰਾਨਾ ਦੇ ਪੀਰ ਪਿਆ ਹੈਰਾਨਾ। ਨਾਨਕ ਕਲ ਵਿੱਚ ਆਇਆ ਨਾਨਕ ਕਲ ਵਿੱਚ ਆਇਆ ਸੁਣੀ ਪੁਕਾਰ ਦਤਾਰ ਪ੍ਰਭ ਗੁਰੂ ਨਾਨਕ ਜਗ ਮਾਹੇ ਪਠਾਇਆ ਸਤਿਗੁਰੂ ਨਾਨਕ ਪ੍ਰਗਟਿਆ ਮਿੱਟੀ ਧੁੰਦ ਜਗ ਚਾਨਣ ਹੋਆ ਜੋ ਕਰ ਸੂਰਜ ਨਿਕਲਿਆ ਤਾਰੇ ਛਪੇ ਅੰਧੇਰ ਪਲੋਵਾ ਨਾਨਕ ਕਲ ਵਿੱਚ ਆਇਆ ਨਾਨਕ ਕਲ ਵਿੱਚ ਆਇਆ ਨਾਨਕ ਕਲ ਵਿੱਚ ਆਇਆ ਨਾਨਕ ਕਲ ਵਿੱਚ
धरत आकाश चहूं दिस जान। सुन मन नगरी पई, सुन मन नगरी पई देख पीर पया हैराना, देख पीर पया हैराना। सुन मन नगरी पई, सुन मन नगरी पई देख पीर पया हैराना, देख पीर पया हैराना, देख पीर पया हैराना, देख पीर पया हैराना। ਕੋਟਨ ਕੋਟ ਧੰਨਵਾਦ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ, ਆਪ ਸਰਬੱਤ ਸਿੱਖ ਸੰਗਤਾਂ ਦਾ ਜੋ ਪਿਛਲੇ ਦਿਨਾਂ ਤੋਂ ਸਤਿਗੁਰੂ ਕੀ ਸੇਵਾ ਸਫਲ ਹੈ। ਜੇ ਕੋ ਕਰੇ ਚਿਤ ਲਾਏ ਮਨ ਚਿੰਦਿਆ ਫਲ ਪਾਵਣਾ, ਹਉਮੈ ਵਿੱਚੋਂ ਜਾਵੇ। ਤਨ ਕਰਕੇ ਮਨ ਕਰਕੇ ਧਨ ਕਰਕੇ ਸਤਿਗੁਰਾਂ ਦੀ ਸੇਵਾ ਹਰੇਕ ਪ੍ਰਾਣੀ ਨੇ ਕੀਤੀ ਹੈ। ਸਤਿਗੁਰੂ ਸਾਰਿਆਂ ਦਾ ਤਿਲ ਫੁੱਲ ਆਪਣੇ ਦਰ ਘਰ ਵਿਖੇ ਪ੍ਰਵਾਨ ਕਰਨ। ਆਓ ਹੁਣ ਆਨੰਦ ਸਾਹਿਬ ਜੀ ਦਾ ਜਾਪ ਸਤਿਗੁਰੂ ਜੀ ਦੇ ਚਰਨਾਂ ਅੱਗੇ ਅਰਦਾਸ ਬੇਨਤੀ। ਵੱਡਾ ਤੇਰਾ ਦਰਬਾਰ ਸੱਚਾ ਤੁਧ ਤਖਤ ਸਿਰ ਸ਼ਾਹ ਪਾਤਸ਼ਾਹ ਨੇ ਚਲ ਚੌਰ ਛੱਤ ਪੌੜੀ ਵੱਡੀ ਵੱਡਾ ਪਰ ਤੇਰਾ ਮਰਤਬਾ ਰੰਗ ਪ੍ਰੰਗ ਰੇ ਪੰਜਾਬ ਗਤਬਾ ਜੀਆਂ ਅੰਦਰ ਜੀਉ ਸਭ ਜਾਣਦਾ ਸਭ ਤੇਰੇ ਵਸ ਤੇਰਾ ਕਰਲਾ ਤੇਰੇ ਕਾਰਨ ਆਨੰਦ ਵਧਾਈ ਤੁਧ ਕਰ ਮਾਣ ਮੱਤਾ ਦੇ ਜਾ ਆਪਣਾ ਪੁਜਰ ਸਰਬ ਕਲਾ ਭਰਪੂਰ ਦੀ ਸਹਿਜਤ ਕਥਾ ਨਾਨਕ ਦਾਸਨ ਦਾ ਤੁਧ ਆਗੇ ਬਿਨਵਤਾ ਤੇਰਾ ਜੀ ਤੇਰਾ ਨਾਮ ਸਤ ਹੈ। ਪੌੜੀ ਵੱਡੀ ਵੱਡਾ ਪਾਰ ਤੇਰਾ ਮਰਤਬਾ ਰੰਗ ਪ੍ਰੰਗ ਅਨੇਕ ਨ ਜਪਨ ਕਰਤਬਾ ਜੀਆਂ ਅੰਦਰ ਜੀਓ ਸਭ ਕੁਛ ਜਾਣ ਲਾ ਸਭ ਕੁਛ ਤੇਰਾ ਬਸ ਤੇਰਾ ਕਰ ਭਲਾ ਤੇਰਾ ਘਰ ਆਨੰਦ ਵਧਾਈ ਤੁਧ ਘਰ ਮਾਣ ਮਹਤਾ ਤੇ ਜੇ ਆਪਣਾ ਆਪ ਜਰ ਸਰਬ ਕਲਾ ਭਰਪੂਰ ਦਿਸੇ ਜਤ ਕਤਾ ਨਾਨਕ ਦਾਸਨ ਦਾਸ ਤੁਧ ਅਗੇ ਬਿਨਵਤਾ ਬਿਨਵਤਾ। ਰਾਮ ਕਲੀ ਮਹਲਾ ਤੀਜਾ ਨਾਂ ਦੇ ਓੰਕਾਰ ਸਤਿਗੁਰ ਪ੍ਰਸਾਦ। ਰਾਗ ਰਤਨ ਪਰਵਾਰ ਪਰੀਆਂ, ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਵਣ ਆਈਆਂ, ਸ਼ਬਦ ਗਾਵਣ ਆਈਆਂ, ਸ਼ਬਦ ਗਾਵਣ ਆਈਆਂ ਰਾਗ ਰਤਨ ਪਰਵਾਰ ਪਰੀਆਂ, ਰਾਗ ਰਤਨ ਪਰਵਾਰ ਪਰੀਆਂ, ਰਾਗ ਰਤਨ ਪਰਵਾਰ ਪਰੀਆਂ। ਆਨੰਦ ਭਇਆ ਮੇਰੀ ਮਾਏ, ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ, ਸਤਿਗੁਰ ਤਾਂ ਪਾਇਆ ਸਹਿਜ ਸੇਤੀ, ਮਨ ਵਜੀਆਂ ਵਧਾਈਆਂ, ਰਾਗ ਰਤਨ ਪਰਵਾਰ ਪਰੀਆਂ, ਰਾਗ ਰਤਨ ਪਰਵਾਰ ਪਰੀਆਂ, ਰਾਗ ਰਤਨ ਪਰਵਾਰ ਪਰੀਆਂ, ਸ਼ਬਦ ਗਾਵਣ ਆਈਆਂ, ਸ਼ਬਦੋ ਤਾਂ ਗਾਵੋ ਹਰੀ ਕੇਰਾ, ਸ਼ਬਦੋ ਤਾਂ ਗਾਵੋ ਹਰੀ ਕੇਰਾ, ਮਨ ਜਿਨੀ ਵਸਾਇਆ, ਕਹਿ ਨਾਨਕ ਆਨੰਦ ਹੋਆ, ਕਹਿ ਨਾਨਕ ਆਨੰਦ ਹੋਆ, ਸਤਿਗੁਰੂ ਮੈਂ ਪਾ
रतन पर राग रतन राग रतन परवार परिया हे मन मेरे तू सदा रहो हर नाल रहो तू मन मेरे दुख सब विसारना अंगीकारो करे तेरा कारज सब सवारना सबना गला समरथ सुआमी सो मनो विसारे कह नानक मन मेरे सदा रहो हर नाले साचे साहिबा क्या नहीं करते रह करता तेरा सब किछ है जिस देह सो पावे सदा सिमत सलाह तेरी नाम मन वसावे नाम जिन कै मन वसिया बाजे शब्द कनेरे कह नानक सच्चे साहिब क्या नहीं करते रह साचा नाम मेरा आधारो सच नाम आधार मेरा दिन भुखा सब गवाइयां कर शांत सुख मन आए वसिया इच्छा सब पुजाइयां सदा कुर्बान किता गुरु विठों जिस दियां वड्याइयां कह नानक सुनो संतो शब्द प्यारो साचा नाम मेरा आधारो वाजे पंज शब्द कर सभागे शब्द वाजे कला जित कर तारिया पंच दूत दुआस कीते काल कंटक मारिया तुर करम पाया तुर जन को से नाम हर कै लागे कह नानक तैस हुआ तित करे अनहद मन सुनो बड़ भागियो सगल मनोरथ पूरे परम प्रपाया उतरे सगल वसूरे दुख रोग संताप उतरे सुनी सच्ची बाणी संत साधन भये सर से पूरे गुर ते जानी सुनते पुनीत कहते पवित्र सतगुर पर पूरे बिनवंत नान गुर चरण लागे बाजे अनहद पूरे श्लोक पवन गुरु पाणी पिता माता तरत महत दिवस रात होए दाई दाया खेलै सगल जगत चंगियाइयां बुराइयां वाचै धर्मा दूर करमी आपो अपनी के नेड़े के दूर जिनी नाम ते आया गए मसकद काल नानक ते मुख उजले किती छुटी नाल जिनी नाम ते आया गए मसकद खाल नानक ते मुख उजले किती छुटी नाल वाहिगुरु जी का खालसा वाहिगुरु जी की फतेह तू ठाकुर तुम सदा कुर्बानी तुद आगे अरे कहो नानक सब मेरा वाहेगुरु बोलना जी सतनाम श्री वाहेगुरु जी अरदास एक ओंकार श्री वाहेगुरु जी की फतेह श्री भगवती जी सहाय वार श्री भगवती जी की पातशाही 10वीं प्रथम भगवती सिमर कै गुरु नानक लिंग त्याए फिर अंगद गुरते अमरदास रामदास होए सहाय अर्जन हरगोबिंद नो सिमरन श्री हर राय श्री हर कृष्ण ध्याई है जिस डिठे सब दुख जाए तेग बहादुर सिमरे कर नौ निद आवे ताए सब थाई होए सहाय 10वें पातशाह श्री गुरु गोबिंद सिंह साहब महाराज पंथ दे वाली सब थाई होए सहाय 10 पातशाहियां दी जोत श्री गुरु ग्रंथ साहिब जी दे पाठ
ਦੀਦਾਰ ਦਾ ਧਿਆਨ ਧਰ ਕੇ ਬੋਲੋ ਜੀ, ਬੋਲੋ ਜੀ। ਪੰਜਾਂ ਪਿਆਰਿਆਂ ਚੌਹਾਂ ਸਾਹਿਬਜ਼ਾਦਿਆਂ 40 ਮੁਕਤਿਆਂ ਹੱਠੀਆਂ ਜਪੀਆਂ ਤਪੀਆਂ, ਜਿਨ੍ਹਾਂ ਨਾਮ ਜਪਿਆ ਵੰਡ ਕੇ ਛਕਿਆ, ਦੇਖ ਚਲਾਈ ਤੇਗ ਬਾਈ, ਦੇ ਕੇ ਅਣ ਡਿਠ ਕੀਤਾ, ਤਿਨਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ, ਬੋਲੋ ਜੀ। ਜਿਨ੍ਹਾਂ ਸਿੰਘ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਾਏ ਖੋਪਰੀਆਂ ਲੋਹਾਈਆਂ, ਚਰਖੜੀਆਂ ਤੇ ਚੜੇ ਆਰਿਆਂ ਨਾਲ ਚਿਰਾਏ ਗਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸਵਾਸਾਂ ਸੰਗ ਨਿਭਾਈ, ਤਿਨਾਂ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ, ਬੋਲੋ ਜੀ। ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਜੀ ਕਾ ਧਿਆਨ ਧਰ ਕੇ ਬੋਲੋ ਜੀ, ਬੋਲੋ ਜੀ। ਪ੍ਰਥਮੇ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ, ਸਰਬੱਤ ਖਾਲਸਾ ਜੀ ਕੋ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਚਿਤ ਆਵੈ ਚਿਤ ਆਮਨ ਕਾ ਸਦਕਾ, ਸਰਬ ਸੁਖ ਹੋਵੈ ਜਹਾਂ ਜਹਾਂ ਗੁਰੂ ਖਾਲਸਾ ਸਾਹਿਬ, ਤਹਾਂ ਤਹਾਂ ਰਚਿਆ ਰਿਆਇਤ, ਦੇਗ ਦੇਗ ਫਤਿਹ ਬਿਰਧ ਕੀ ਪੈਜ ਪੰਥ ਕੀ ਜੀਤ, ਸ੍ਰੀ ਸਾਹਿਬ ਜੀ ਸਹਾਇ ਖਾਲਸਾ ਜੀ ਕੇ ਬੋਲ ਬਾਲੇ ਬੋਲੋ ਜੀ, ਬੋਲੋ ਜੀ। ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਬਵੇਕ ਦਾਨ, ਵਸਾ ਦਾਨ, ਭਰੋਸਾ ਦਾਨ, ਦਾਨਾ ਸਿਰ ਦਾਨ, ਨਾਮ ਦਾਨ, ਸ੍ਰੀ ਅੰਮ੍ਰਿਤਸਰ ਜੀ ਕੇ ਇਸ਼ਨਾਨ, ਚੌਂਕੀਆਂ ਝੰਡੇ ਬੁੰਗੇ ਜੁਗੋ ਜੋਗਿਆ ਟਲ, ਧਰਮ ਕਾ ਜੈਕਾਰ ਬੋਲੋ ਜੀ, ਬੋਲੋ ਜੀ। ਸਿੱਖਾਂ ਦਾ ਮਨ ਨੀਵਾਂ ਮਤ ਉੱਚੀ, ਮਤ ਦਾ ਰਾਖਾ ਆਪ ਅਕਾਲ ਪੁਰਖ ਵਾਹਿਗੁਰੂ ਜੀ। ਸ੍ਰੀ ਨਨਕਾਣਾ ਸਾਹਿਬ ਅਤੇ ਹੋਰ ਗੁਰਦੁਆਰੇ ਗੁਰਧਾਮ ਜਿਨ੍ਹਾਂ ਨੂੰ ਪੰਥੋਂ ਵੀ ਛੋੜਿਆ ਗਿਆ, ਸੇਵਾ ਸੰਭਾਲ ਦੇ ਦਾਨ ਪਿਆਰੇ ਖਾਲਸਾ ਜੀ ਨੂੰ ਬਖਸ਼ੋ। ਨਿਮਾਣਿयों के मान ਨਿਤਾਣਿयों के ਤਾਣ, ਧੰਨ ਧੰਨ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀਓ। ਆਪ ਜੀਆਂ ਦੀ ਮਹਾਨ ਕਿਰਪਾ ਮਿਹਰਮਤ ਦਾ ਸਦਕਾ, ਸਤਿਗੁਰੂ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਵਾ। ਗੁਰਦੁਆਰਾ ਸਿੱਖ ਟੈਂਪਲ ਅਤੇ ਸਮੂਹ ਸਾਧ ਸੰਗਤ ਵੱਲੋਂ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਪ੍ਰਕਾਸ਼ ਦਿਹਾੜੇ ਅਤੇ 25ਵੇਂ ਨਗਰ ਕੀਰਤਨ ਦੇ ਸੰਬੰਧ ਵਿੱਚ 24 ਅਕਤੂਬਰ ਤੋਂ ਨਿਰੰਤਰ ਲੜੀਵਾਰ ਅਖੰਡ ਪਾਠਾਂ ਦੀਆਂ ਲੜੀਆਂ ਚੱਲੀਆਂ। ਸਤਿਗੁਰੂ ਜੀਓ, ਜਿਨ੍ਹਾਂ ਜਿਨ੍ਹਾਂ ਗੁਰਮੁਖ ਪਿਆਰਿਆਂ ਨੇ ਦਰ ਘਰ ਦੀ ਸੇਵਾ ਕੀਤੀਆਂ ਸੇਵਾਵਾਂ ਪਿਟਾਵਾਂ ਦਰ ਘਰ ਵਿਖੇ ਪ੍ਰਵਾਨ ਕਰਨੀਆਂ, ਸਮੂਹ ਸਾਧ ਸੰਗਤ ਵੱਲੋਂ ਪਰਸੋਂ ਤੋਂ ਲੈ ਕਰਕੇ ਤੁਰਕੀ ਬਾਣੀ ਆਈ। ਤਿੰਨ ਸਗਲੀ ਚਿੰਤ ਮਟਾਈ ਜੀ ਦੇ ਅਖੰਡ ਜਾਪ ਆਰੰਭ ਹੋਏ। ਸੰਪੂਰਨ ਭੋਗ ਪਏ ਉਪਰੰਤ ਸੋਹਣੇ ਦੀਵਾਨ ਸਜੇ ਹੋਏ ਦੀਵਾਨਾਂ ਵਿੱਚ ਆਗਾਦ ਬੋਧ ਬਾਣੀ ਦੇ ਹਰ ਜਸ ਕੀਰਤਨ, ਢਾਡੀ ਵਾਰਾਂ ਗੁਰਮਤਿ ਵਿਚਾਰਾਂ ਹੋਈਆਂ। ਇੰਨੇ ਅਰਸੇ ਵਿੱਚ ਬਾਣੀ ਪੜ੍ਹਦਿਆਂ, ਢਾਡੀ ਵਾਰਾਂ ਗਾਉਂਦਿਆਂ, ਗੁਰਮਤਿ ਵਿਚਾਰਾਂ ਕਰਦਿਆਂ ਹੋਈਆਂ ਬੇਅੰਤ ਭੁੱਲਾਂ ਦੀ ਖਿਮਾ ਬਖਸ਼ਣੀ। ਪੜੀ ਸੁਣੀ ਬਾਣੀ ਦਾ ਭਾਵ ਪੜਨ ਸੁਣਨ ਵਾਲੀਆਂ
ਗੁਰਸਿੱਖ ਸੰਗਤਾਂ ਦੇ ਹਿਰਦਿਆਂ ਤੇ ਵਸਾਵਣਾ ਸਤਿਗੁਰੂ ਜੀਓ। 25ਵੇਂ ਨਗਰ ਕੀਰਤਨ ਦੀ ਤਿਆਰੀ ਕੀਤੀ ਗਈ ਸਤਿਗੁਰੂ ਪਾਤਸ਼ਾਹ ਜੀਓ। ਪੰਜਾਂ ਪਿਆਰਿਆਂ ਦੀ ਅਗਵਾਈ ਹੇਠ ਨਗਰ ਕੀਰਤਨ ਆਰੰਭ ਕਰਨ ਵਾਸਤੇ ਅਰਦਾਸ ਬੇਨਤੀ ਹੈ ਜੀ। ਕਿਰਪਾ ਕਰਨੀ ਸਾਰੇ ਸਿੰਘਾਂ ਤੇ ਸ਼ਬਦਈ ਸਿੰਘਾਂ ਤੇ ਮੇਰਾ ਭਰਿਆ ਹੱਥ ਰੱਖ ਕੇ ਆਪਣਾ ਜਸ ਆਪ ਕਰਵਾਉਣਾ ਸਤਿਗੁਰੂ ਜੀਓ। ਬਖਸ਼ੀਆਂ ਦਾਤਾਂ ਚੋਂ ਪੰਚਮ ਅੰਮ੍ਰਿਤ ਕੜਾਹ ਪ੍ਰਸ਼ਾਦ ਦੀ ਦੇਗ ਸੱਜ ਕੇ ਤਿਆਰ ਹੈ ਜੀ। ਦਰ ਪ੍ਰਵਾਨ ਹੋਵੇ, ਪ੍ਰਵਾਨ ਹੋਇਆ ਪ੍ਰਸ਼ਾਦ ਸੰਗਤਾਂ ਵਿੱਚ ਅਟੁੱਟ ਵਰਤੇ ਜੋ ਜੀ ਛਕੇ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਆਪ ਜੀ ਦਾ ਨਾਮ ਜਪੇ ਸਤਿਗੁਰੂ। ਇੰਨੇ ਅਰਸੇ ਤੋਂ ਪਿਆਰ ਵਾਲੀਆਂ ਸੰਗਤਾਂ ਸਟਾਲਾਂ ਦੀਆਂ ਸੇਵਾਵਾਂ ਕਰੀਆਂ। ਜਿੰਨੀਆਂ ਵੀ ਗੁਰਸਿੱਖ ਸੰਗਤਾਂ ਨੇ ਤਨ ਕਰਕੇ, ਮਨ ਕਰਕੇ, ਧਨ ਕਰਕੇ ਦਰ ਘਰ ਦੀ ਸੇਵਾ ਨੂੰ ਕਮਾਇਆ ਹੈ, ਸਾਰਿਆਂ ਦੇ ਗ੍ਰਹਿ ਪਰਿਵਾਰਾਂ ਵਿਖੇ ਸੁਖ ਸ਼ਾਂਤੀ ਚੜ੍ਹਦੀਆਂ ਕਲਾ ਬਖਸ਼ਣੀਆਂ। ਇਸੇ ਤਰ੍ਹਾਂ ਗੁਰਮਤ ਸਮਾਗਮ ਕਰਨ ਦੇ, ਨਗਰ ਕੀਰਤਨ ਕਰਨ ਦੇ ਬਾਲ ਉਦਮ ਚਾਓ ਬਖਸ਼ਣੇ ਦਰ ਘਰ ਦੇ ਪ੍ਰੀਤਵਾਨ ਰਾਜਵੀਰ ਸਿੰਘ ਨੂੰ ਸਤਿਗੁਰੂ ਪਾਤਸ਼ਾਹ ਜੀਓ ਪੁੱਤਰ ਦੀ ਦਾਤ ਦੇ ਕੇ ਨਿਵਾਜੋ। ਸਾਚੇ ਸਾਹਿਬਾ ਕਿਆ ਨਹੀਂ ਕਰ ਤੇਰਾ, ਘਰ ਤਾਂ ਤੇਰਾ ਸਭ ਕੁਛ ਹੈ। ਜਿਸ ਦੇ ਸੋ ਪਾਵੇ ਖੁਸ਼ੀਆਂ ਖੇੜੇ ਚੜ੍ਹਦੀਆਂ ਕਲਾ ਬਖਸ਼ਣੀਆਂ। ਜਪਨੀਤ ਕੌਰ ਦੇ ਜਨਮ ਦਿਨ ਦੀ ਅਰਦਾਸ ਬੇਨਤੀ ਹੈ ਜੀ। ਗੁਪਤ ਪ੍ਰੇਮੀ ਪਰਿਵਾਰ ਵੱਲੋਂ ਅਰਦਾਸ ਬੇਨਤੀ ਹੈ ਜੀ। ਹਰਮਨਦੀਪ ਸਿੰਘ ਦੇ ਪਰਿਵਾਰ ਵੱਲੋਂ ਤੰਦਰੁਸਤੀ ਦੀ ਅਰਦਾਸ ਬੇਨਤੀ ਹੈ ਜੀ। ਰਾਜਵੀਰ ਸਿੰਘ, ਗੁਰਵੀਰ ਸਿੰਘ ਬੱਚਿਆਂ ਦੀ ਤੰਦਰੁਸਤੀ ਦੀ ਅਰਦਾਸ ਬੇਨਤੀ ਹੈ ਜੀ। ਰਵਿੰਦਰ ਸਿੰਘ ਮੰਡ ਪਰਿਵਾਰ ਵੱਲੋਂ ਪੁੱਤਰ ਦੀ ਜਾਚਨਾ ਕੀਤੀ ਜਾਂਦੀ ਹੈ। ਸਤਿਗੁਰੂ ਪੁੱਤਰ ਦੀਆਂ ਦਾਤਾਂ ਦੇ ਕੇ ਨਿਵਾਜਣਾ। ਸਤਿਗੁਰੂ ਪਾਵਨ ਹੁਕਮਨਾਮੇ ਦੀ ਦਾਤ ਬਖਸ਼ੋ ਅਤੇ ਨਗਰ ਕੀਰਤਨ ਆਰੰਭ ਕਰਨ ਦੀ ਆਗਿਆ ਬਖਸ਼ੋ ਜੀ। ਆਨੰਦ ਸਾਹਿਬ ਜੀ ਕੀ ਅਰਦਾਸ, ਅੱਖਰ ਵਾਧਾ ਘਾਟਾ ਭੁੱਲ ਚੁੱਕ ਮਾਫ ਕਰਨੀ। ਸਿੱਖ ਪੜ੍ਹਦੇ ਸੁਣਦੇ ਸਰਬੱਤ ਲਾਹੇਮੰਦ ਹੋਵਣ, ਨਾਨਕ ਨਾਮ ਚੜ੍ਹਦੀ ਕਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੁਹਰਾ ਗਿਆ ਭਈਆ ਕਾਲ ਕੀ, ਸਭ ਸਿੱਖਣ ਕਾ ਹੁਕਮ ਹੈ। ਗੁਰੂ ਗ੍ਰੰਥ ਜੀ ਮਾਨਿਓ, ਜੋ ਪ੍ਰਭ ਕੋ ਮਿਲ ਬੋਚਾ ਹੈ। ਰਾਜ ਕਰੇਗਾ ਖਾਲਸਾ, ख्वार होए सब मिलेंगे, ख्वार होए सब मिलेंगे। बोले
ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਸਾਹਿਬ ਜੀਓ। ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਸੁਣੀ ਅਰਦਾਸ ਸੁਆਮੀ ਮੇਰਾ, ਸਰਬ ਕਲਾ ਬਨਿਆਈ। ਪ੍ਰਗਟ ਭਈ ਸਗਲੇ ਜੁਗ ਅੰਤਰ, ਗੁਰ ਨਾਨਕ ਕੀ ਵਡਿਆਈ। ਸੁਖੋ ਟਲ ਗੁਰ ਸੇਵੀ, ਐਨਸ ਸਹਿਜ ਸੁਖ। ਦਰਸ਼ਨ ਪਰਸੀਐ ਗੁਰੂ ਕੈ, ਜਨਮ ਮਰਨ ਦੁਖ ਹੋਵੈ ਸਿਫਤ ਖਸਮ ਦੀ। ਨੂਰ ਅਰਸੋ ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ ਕੱਟੀਐ। ਤੁਧ ਡਿਠੇ ਸੱਚੇ ਮਲ ਜਨਮ ਜਨਮ ਦੀ ਕੱਟੀਐ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਧਨਾਸਰੀ ਮਹਲਾ ਪੰਜਵਾਂ, ਘਰ ਬਾਰਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਬੰਦਨਾ ਹਰ ਬੰਦਨਾ, ਗੁਣ ਗਾਵੋ ਗੋਪਾਲ ਰਾਏ। ਬੰਦਨਾ ਹਰ ਬੰਦਨਾ, ਗੁਣ ਗਾਵੋ ਗੋਪਾਲ ਰਾਏ। ਰਹਾਓ ਵੱਡੇ ਭਾਗ ਭੇਟੇ ਗੁਰਦੇਵਾ, ਕੋਟ ਅਪਰਾਧ ਮਿਟੇ ਹਰ ਸੇਵਾ। ਚਰਨ ਕਮਲ ਜਾ ਕਾ ਮਨ ਰਾਪੈ, ਸੋਗ ਅਗਨ ਤਿਸ ਜਨ ਨਾ ਵਿਆਪੈ। ਸਾਗਰ ਤਰਿਆ ਸਾਧੂ ਸੰਗੇ, ਨਿਰਭਉ ਨਾਮ ਜਪੋ ਹਰ ਰੰਗੇ। ਪਰ ਧਨ ਦੋਖ ਕਿਛ ਪਾਪ ਨਾ ਫੇੜੇ, ਜਮ ਜੰਦਾਰ ਨਾ ਆਵੇ ਨੇੜੇ। ਤ੍ਰਿਸ਼ਨਾ ਅਗਨ ਪ੍ਰਭ ਆਪ 부ਝਾਈ, ਨਾਨਕ ਉਦਰੇ ਪ੍ਰਭ ਸ਼ਰਨਾਈ। ਤ੍ਰਿਸ਼ਨਾ ਅਗਨ ਪ੍ਰਭ ਆਪ 부ਝਾਈ, ਨਾਨਕ ਉਦਰੇ ਪ੍ਰਭ ਸ਼ਰਨਾਈ। ਵਾਹਿ
ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਜੀ ਦੇ ਪਾਵਨ ਚਰਨਾਂ ਦੇ ਵਿੱਚ ਸੁਭਾਇਮਾਨ ਗੁਰੂ ਪੀਰ ਸਤਿਸੰਗ ਜੀ ਜਨੋ, ਆਪਾਂ ਸਾਰਿਆਂ ਨੇ ਹੀ ਬਹੁਤ ਸ਼ਰਧਾ ਤੇ ਭਾਵਨਾ ਦੇ ਨਾਲ ਡਿਸਪਲਿਨ ਨੂੰ ਮੁੱਖ ਰੱਖਦਿਆਂ ਹੋਇਆਂ ਇਹ ਸਾਰੇ ਸਮਾਗਮਾਂ ਦੇ ਵਿੱਚ ਨਗਰ ਕੀਰਤਨ ਦੇ ਵਿੱਚ ਸਾਰਿਆਂ ਨੇ ਆਪਾਂ ਸਮੂਲਤ ਕਰਨੀ ਹੈ। ਸੋ ਸਾਰਿਆਂ ਦੇ ਚਰਨਾਂ 'ਚ ਬੇਨਤੀ ਹੈ ਕਿ ਸਤਿਗੁਰੂ ਜੀ ਦੇ ਅਦਬ ਅਤੇ ਸਤਿਕਾਰ ਨੂੰ ਭੈ ਨੂੰ ਮੁੱਖ ਰੱਖਦੇ ਹੋਏ ਆਪਾਂ ਸਤਿਗੁਰੂ ਜੀ ਦੀਆਂ ਅਸੀਸਾਂ ਨੂੰ ਪ੍ਰਾਪਤ ਕਰਨਾ ਹੈ। ਸੋ ਅਗਲਾ ਪ੍ਰੋਗਰਾਮ ਜੋ ਹੈ ਉਸ ਸਟੇਜ ਸੈਕਟਰੀ ਪਾਸੋਂ ਸਰਵਨ ਕਰੀਏ ਜੀ। ਉਪਰੰਤ ਆਪਾਂ ਗੁਰੂ ਚਰਨਾਂ ਵਿੱਚ ਅਰਦਾਸ ਬੇਨਤੀ ਕੀਤੀ ਹੈ। ਸੋ ਸਤਿਗੁਰੂ ਜੀ ਕਿਰਪਾ ਕਰਨ, ਸਾਰੇ ਹੀ ਕਾਰਜਾਂ ਦੇ ਵਿੱਚ ਸਤਿਗੁਰੂ ਜੀ ਸਹਾਈ ਹੋਣ ਜੀ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਜਿੰਨੀ ਦੇਰ ਤੱਕ ਤਿਆਰੀ ਹੋ ਰਹੀ ਹੈ ਉਨੀ ਦੇਰ ਤੱਕ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਮੈਂ ਖਾਸ ਕਰਕੇ ਬੀਬੀਆਂ ਦਾ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਲੰਗਰਾਂ ਦੀ ਸੇਵਾ ਲਗਾਤਾਰ 7 ਦਿਨ ਸਵੇਰੇ ਸ਼ਾਮ ਕੀਤੀ ਹੈ। ਪ੍ਰਭਾਤ ਫੇਰੀ ਜੋ ਪ੍ਰੋਗਰਾਮ ਸੀ ਉਹਦੇ ਵਿੱਚ ਹਮੇਸ਼ਾ 5 ਵਜੇ ਆ ਕੇ 8 ਵਜੇ ਜਾਂਦੇ ਸਨ। ਉਸ ਤੋਂ ਇਲਾਵਾ ਜੋ ਸੇਵਾਦਾਰ ਹਨ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਜਿਨ੍ਹਾਂ ਨੇ ਲੰਗਰ ਲਾਏ ਹਨ, ਘੱਟ ਤੋਂ ਘੱਟ ਵੀ ਮੇਰੇ ਖਿਆਲ 30 ਲੰਗਰਾਂ ਦੇ ਸਟਾਲ ਹਨ, ਉਹਨਾਂ ਵੀਰਾਂ ਦਾ ਵੀ ਬਹੁਤ ਬਹੁਤ ਧੰਨਵਾਦ। ਇਹ ਬਹੁਤ ਦੇਰ ਲੱਗਦੀ ਹੈ ਸਾਰੇ ਪ੍ਰੋਗਰਾਮ ਨੂੰ ਆਰਗੇਨਾਈਜ਼ ਕਰਨ ਵਾਸਤੇ। ਬਾਕੀ ਜਿਸ ਤਰ੍ਹਾਂ ਗਿਆਨੀ ਜੀ ਨੇ ਦੱਸਿਆ ਕਿ ਜਦੋਂ ਅਸੀਂ ਇੱਥੋਂ ਤੁਰਨਾ ਹੈ ਤੇ ਡਿਸਿਪਲਿਨ ਰੱਖਣਾ ਹੈ ਤੇ ਆਪਣਾ ਜਿਹੜਾ ਮਕਸਦ ਇਹੀ ਹੋਣਾ ਚਾਹੀਦਾ ਹੈ ਕਿ ਕਮਿਊਨਿਟੀ ਨੂੰ ਕਿਸ ਤਰ੍ਹਾਂ ਜੋੜਿਆ ਜਾਵੇ, ਕਿਸ ਤਰ੍ਹਾਂ ਜੋ ਸਿੱਖੀ ਹੈ ਉਸ ਨੂੰ ਪ੍ਰਫੁੱਲਤ ਕੀਤਾ ਜਾਵੇ। ਫਿਰ ਦੁਬਾਰਾ ਆਈਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਬੋਲਦੇ ਅਨੇਕਾਂ ਪ੍ਰਕਾਰ ਦੀਆਂ ਗਲਤੀਆਂ ਹੋਈਆਂ ਹੋਣਗੀਆਂ, ਟਾਈਮ ਵੱਧ ਘੱਟ ਇੱਧਰ ਉੱਧਰ ਹੋ ਗਿਆ ਹੋਵੇਗਾ ਤੇ ਜਾਣ ਤੋਂ ਮਾਫ ਕਰਨਾ। ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਜਪੋ ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਸਤਨਾਮ। ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਸਤਨਾਮ ਸਤਨਾਮ ਵਾਹਿਗੁਰੂ ਸਤਨਾਮ ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਸਤਨਾਮ ਸਤਨਾਮ ਵਾਹਿਗੁਰੂ ਸਤਨਾਮ ਸਤਨਾਮ ਵਾਹਿਗੁਰੂ ਸਤਨਾਮ ਸਤ ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਸਤਨਾਮ ਸਤਨਾਮ ਵਾਹਿਗੁਰੂ ਵਾਹਿਗੁਰੂ ਸਤਨਾਮ ਸਤਨਾਮ ਵਾਹਿਗੁਰੂ
ਖਰੀ ਉਡੀਣੀ ਖੰਨਿਓ ਤਿੱਖੀ ਬਹੁਤ ਪਈਣੀ बात हमारी खरी उडीनी खन्नियों तिक्की बहुत पीनी काली कोयल तो कित गुण काली काली कोयल तो कित गुण काली अपने प्रीतम के पाँव बिरह जानी अपने प्रीतम के पाँव बिरह जानी काली कोयल तो कित गुण काली काली कोयल तो कित गुण काली उस ऊपर है मार्ग मेरा शेख फरीदा पंथ समार सवेरा शेख फरीदा शेख